फिर कवन कवन गुण कह कह गावा। तू साहिब गुणी धना तुमरी ठाकुर ऊच भगवाना सतगुर बाणी पुरख पुरखोत्तम बाणी स्यो चित लावे सुनत मेरा मन द्रव्या मन पीना निज घर आवे गो कृपा करो मेरा गुण अवगण ना विचारो को माटी का क्या तोपे स्वामी मानस की गत वाहिगुरू साहिब जी तनासरी महला पंजवां घर अठवां दो पदे एक ओंकार सतगुर प्रसाद सिमरों सिमर सिमर सुख पावो सास सास समाले इह लोक परलोक संग सहाय जात कात मोहे रखवाले गुर का बचन बसे जाल नहीं डूबे तस्कर नहीं लेवे पार न साके जले रहा निर्तन तो ताना अंदुले तो टिक मात दूध जैसे बाले सागर में बोहित पायो हर नानक करी कृपा कृपाले
तन को तन अंदुले को टिक मात दूध जैसे बले सागर मह बोहित पायो हर नानक करी कृपा कृपाले परम सत्कार योग दीन दुनी दे मालक सतगुरु तन तन गुरु ग्रंथ साहिब सचे पातशाह महाराज जी दे सजे हुए पावन दरबार दियां हाजरियां भर रहे दूरों नेड़ों चल के आए गुरु प्यारे गुरु सवारे सतसंगी जनों अकाल पुरख वाहिगुरु जी ने अपार बख्शिश कृपा रहमत कीती है ई उद्यम बल बख्शिश कीता है जिस सदका अपनी महान विरासत नू याद करदिया होया सतगुरु धन धन गुरु ग्रंथ साहिब महाराज सचे पातशाह जी दी पावन बाणी दे उपदेश नू समझण लई विचारण लई अपने महान बुजुर्गां दे पाए हुए पूर्णियां नू समझण हित अज पहले दिन दे गुरमत समागम दियां आप सारियां संगतां हाजरियां भर रहे हो चल रहे समागम दे दौरान आप जी दे गुरु सवारियां पासों गुरमत विचारां इतिहास दे पक्ष तों कवितावां जो उन्हां ने गायन कीतियां हन आप जी ने बड़े ध्यान पूर्वक तिना पासों गुरमत विचारां श्रवण कीतियां ने आओ अगलेरा कुछ समा आपां सतगुरु गुरु ग्रंथ साहिब महाराज सचे पातशाह जी दी पावन बाणी दी विचार दे नाल अते अपने महान पुरखियां दे सिरजे होए इतिहास दियां बातां दे नाल जुड़न दा यतन करना है जिन्ना कु भी समा आपां गुरु दरबार विच बैठना है हर माई भाई ने यतन करना है कोशिश करनी है एकाग्रता गुरु ग्रंथ साहिब महाराज जी दा अदब सत्कार इसे तरह बनाई रखना है तां कि साडा आउणा यह सारी मेहनत यह सारी घालना सफल हो सके गुरु महाराज जी दा पावन उपदेश असी रल मिल के विचार सकीए समझ सकीए गुरमत विचारां दी आरंभता करन तों पहलां दशमेश पिता कलगीधर स्वामी गुरु गोबिंद सिंह साहिब महाराज जी दी बख्शिश कीती होई फतेह सारी ही संगत बुलंद आवाज विच सांझी करो आखो जी वाहिगुरु जी का खालसा वाहिगुरु जी की फतेह गुरु ग्रंथ साहिब महाराज जी दी पवित्र बाणी विच ऐसे अनेक ही प्रमाण मौजूद हन जिन्हां विच गुरु साहिब जी ने साडे मन दे हर तरह दे शंके दूर करदिया होया सानू भली भांत ये गल दस दिती है कि साडा गुरु कौन है भाव ज्यो ज्यो असीं गुरबाणी मान दी उंगल फड़ के तुरदे जांदे हां सफर तय हुंदा जांदा है सतगुरु साडे मन दियां उचाइयां निवाणा पद्धरियां करदिया होया सानू साडी मंजिल वाले पासे लै के तुरदे जांदे ने बड़े ऐसे शब्द हन अकाल पुरख दा नाम सिमरन की है अकाल पुरख दा नाम सिमरन किवें कीता जांदा है अकाल पुरख वाहिगुरु दा स्वरूप की है गुरु कौन है गुरु दी सेवा किवें कीती जांदी है सिख किस नूं आख्या जांदा है भगती किवें कीती जांदी है गुरमत विच तप की है गुरमत विच जप की है
सारियां गल्लां धन गुरु ग्रंथ साहिब महाराज की पावन बाणी नूं जे विचारण दा यतन करिए ते सतगुरु जी अपने आप ही इन्हां सारियां गल्लां दे उत्तर सानूं नाल दी नाल देण दा परोपकार साडे उपर करदे ते पर इह गल तद बनदी है जदों असीं सतगुरु जी दी पावन बाणी दे उत्ते अथाह विश्वास भरोसा रखदिआं होइआं बड़े प्रेम सहित गुरु की पावन बाणी का पाठ भी करिए ते बाणी का विचार भी करिए फिर अपने आप ये सारे शंके जिहड़े हन साडे मनां दे दूर हुंदिआं ते सानू असलीयत की सोझी कराउंदिआं सतगुरु की पावन बाणी सानू साडी मंजिल वाले पासे लैके तुरदी है। असीं अपने उस्ताद नूं पुछिआ करदे सां जपजी साहिब जी दीआं 38 पौड़ियां हन, 2 श्लोक हन, ये 38 पौड़ियां दा पाठ क्योंकि बाणी दे अर्थ करन वाले गुरमुखां ने लिखिआ कि बाणी सारी जिहड़ी है इक लड़ीवार विचार जिहड़ा सतगुरु इक पौड़ी तों दूजी, दूजी तों तीजी, तीजी तों चौथी, इस तरह अगे अगे इक विचार नूं तोर रहे हैं। असीं उन्हां नूं पुछणा जी चार पौड़ियां दे विच सुणे दा जिक्र आया, चार पौड़ियां च मन्ने दा जिक्र आया, 3 पौड़ियां च असंख इहदा जिक्र आया, कई दी कदी लगदा है कि उन्हां चार पौड़ियां च कुछ होर दस्सिआ, इन्हां चार पौड़ियां च कुछ होर दस्सिआ, इन्हां 3 पौड़ियां च कुछ होर दस्सिआ, गल सानूं रलदी जिही नहीं लगदी क्योंकि उदों असीं केवल उपरे उपरे शब्द वेखदे सां। उन्होंने कहना ज्यों ज्यों तुसीं बाणी नूं विचार सहित पढ़न दा यतन करोगे, सुभा बना लोगे, तुहानूं इवें लगेगा जिवें तुसीं इक पौड़ी दा पाठ करन तों बाद दूजी पौड़ी, तीजी पौड़ी, चौथी पौड़ी, जे तुहानूं सारी बाणी दा भाव समझ विच आउंदा गया तुसीं महसूस करोगे जिवें असीं कोई सफर कर रहे हैं। बंदा सफर करदा है, इक पैर पुटदा, इक लांघ पुटदा, दूजी पुटदा, तीजी पुटदा, चौथी पुटदा, ते बंदा हौली हौली जिथे उन्हें पहुंचना होवे उहदे नेड़े हुंदा जांदा। कहिंदे सन बाणी तां इक ऐसी चीज है ज्यों ज्यों तुसीं जपजी साहिब जी दी पावन बाणी दा पाठ करदे हो त्यों त्यों इवें है जिवें तुसीं पलांगां पुट पुट के होर अगे होण दी कोशिश, होर अगे होण दी कोशिश करदे हो, पर गुरु नानक महाराज जी ने जिहड़ी तुहानूं इक डोर इक तंद फड़ाई इस बाणी दी भी किम सचियारा होई है किम कूड़ा टुटा पाल हुकम रजाई चलना नानक लिखिआ नाल, इन्हां दो पंक्तियां दे इर्द गिर्द सारी बाणी घूमदी जा रही। उस वेले ओह ख्याल असीं सुणदे सां सानूं चेते है पर इन्हां विचार वाला सुभाअ नहीं सी, इस करके सोचना चलो खैर कदे ना कदे, पर बाणी दा पाठ करदिआं करदिआं ज्यों ज्यों दे अर्थ विचार सहित उस नूं समझण दा अभ्यास करन दा ज्यों ज्यों मौका बनदा गया सोचदे हां बिलकुल सही गल है जिहड़ा विचार उन्हां ने सानूं दस्सिआ कि सारी बाणी किस तरह आनंद ते मनुख दे जीवन दे अंदर सहज पैदा करदी है। वाकई उन्हां दा इह कथन जिहड़ा सी उह उन्हां दे तजर्बे दे उत्ते आधारित सी, जिस तरह वह बाणी नूं वेखदे सन उस तरह सानूं दसदे सन। तो कहण तो भाव है कि गुरबाणी नूं जे विचार सहित पढ़न दा यतन करिए, बड़े आराम नाल सुनण दी कोशिश करिए, उस विच समझण दा यतन करिए, तो साडी जितनी भी अग्ञानता है हौली हौली वह टुटदी जांदी है। गुरु महाराज की बाणी ही सानूं आप साडी मंजिल दे नेड़े लैके जांदी है, उस परम सच दे नाल जोड़न वास्ते, उस अकाल पुरख दे नाल जोड़न वास्ते। गुरबाणी तो वधिया वसीला ते साधन होर कोई मनुख पास नहीं है। इस संसार विच तुसी वेखो कोई रब नाल जुड़न वास्ते कन्ना दे विच उपदेश मंत्र लैण दी कोशिश करदा, फिर उहदा निरंतर अभ्यास करदा है, उहनूं कई किस्म दे झौड़े प्रतीत हुंदे हन, जैसा दसण वालिआं ने दस्सिआ उहो जिहे महसूस करन दी कोशिश करदा है। ਉਹਨੂੰ ਲੱਗਦਾ ਹੈ ਮੇਰੇ ਅੰਦਰ ਇਸ ਤਰ੍ਹਾਂ ਦਾ ਚਾਨਣ ਹੋ ਰਿਹਾ ਹੈ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ। ਦਰਅਸਲ ਕੀ ਹੈ? ਖਿਆਲੀ ਉਡਾਰੀਆਂ ਹਨ ਜਿਹੜੀਆਂ ਕਿਸੇ ਨੇ ਦੱਸ ਦਿੱਤੀਆਂ, ਉਹ ਖਿਆਲੀ ਉਡਾਰੀਆਂ ਅੰਦਰ ਤੁਰਦੀਆਂ ਜਾਂਦੀਆਂ ਨੇ। ਉਹਨਾਂ ਉਡਾਰੀਆਂ ਨੂੰ, ਉਹਨਾਂ ਖਿਆਲਾਂ ਨੂੰ ਹੀ ਬੰਦਾ ਸਮਝਦਾ ਵੀ ਮੈਂ ਮੰਜ਼ਿਲ ਤੇ ਪਹੁੰਚ ਗਿਆ, ਗੱਲ ਤੇ ਕੱਖ ਵੀ ਨਹੀਂ ਹੈ, ਖਿਆਲ ਨੇ। ਹੁਣ ਤਰ੍ਹਾਂ ਬਣੀ ਜਾਂਦਾ ਬੰਦਾ ਜਿਸ ਤਰ੍ਹਾਂ ਦੀਆਂ ਬੈਠੀਆਂ ਬੈਠੇ ਹੋਏ ਖਿਆਲ ਅੰਦਰ ਜਿਸ ਤਰ੍ਹਾਂ ਦੀਆਂ ਬਣਤਰਾਂ ਬਣਾਈ ਜਾਂਦਾ ਹੈ ਉਸ ਤਰ੍ਹਾਂ ਮਹਿਸੂਸ ਕਰੀ ਜਾਂਦਾ, ਪਰ ਸੱਚ ਦੂਰ ਹੈ। ਸੱਚ ਅਜੇ ਅਨੁਭਵ ਵਿੱਚ ਨਹੀਂ ਆਇਆ, ਸੱਚ ਅਜੇ ਪਕੜ ਵਿੱਚ ਨਹੀਂ ਆਇਆ, ਸੱਚ ਤੋਂ ਸੋਤ ਅਜੇ ਬੜੀ ਖਰੋਤੀ ਹੈ।
अजे मोह दीयां तंगां दे विच वज्जा होया है, अजे सुरत दे उत्ते विकारां दा पलीत पुणा हावी है, जानी के सुरत पलीत गंदी होई पई है, अजे तां बहुत कुछ करना बाकी सी। ना भरम टुटिया, ना वहम दूर होए, ना अंधविश्वास दूर होया, ना अपने आप दी मनुख नूं सोझी होई, ना होमै दा बंधन टुटिया, ना जीवन जुगत समझ विच आई, ना गुणा नाल प्रेम बणिया, ना परोपकारी बिरती पैदा होई। तो ऐसे मनुख भी ये कह रहे ने असी संसार दे अंदर जी रब दा नाम ले ले। गौर करो, जिन्हां दे मन अंदर ना परोपकारी सुभा पैदा होया है, ना मन दे बंधन टुटे ने, ना माया दे वेच उच्चा जीवन जुगत जीवन दी सोची आई है, ना उन्हां दे अंदर सेवा भाव पैदा होया है, ना उन्हां दे अंदर जेडे विकारां दी खड़ोत ओह टुट रही है, ना अंदर साफ हो रहा है, ना रब दे गुणा नाल प्रीत बन रही, ना रब दी मनुखता नाल प्यार बन रहा है। ओह भी बंदे दावा कर रहे ने सानू रब दा नाम मिल गया। क्यों? क्योंकि साडे धर्म ग्रंथ सतगुरु गुरु ग्रंथ साहिब महाराज दे सब तो श्रोमणी चीज केड़ी है? रब दा नाम। सब तो उत्तम नाम दा दर्जा ही है ना जी बाणी दे अंदर। इत्थे सतगुरां ने स्पष्ट कह दिता कि कहो नानक के तत विचारा बिन हर भजन नाहीं छुटकार। तत दा मतलब हुंदा निचोड़, निचोड़ कढ दिता है। ते निचोड़ यह है भी अकाल पुरख दे भजन, अकाल पुरख दी बंदगी, अकाल पुरख दे सिमरन, अकाल पुरख दे नाम, ओदी याद तो बिना छुटकारा नहीं होएगा। निचोड़ कर दिता, इतों तक कह दिता, तेरा एक नाम तारे संसार, मैं यह आस इहो आधार। सतगुरु सच्चे पातशाह ने इतों तक आख्या, एक ओट एको आधार, नानक मांगै नाम प्रभ सार। यानी कि सार दा अर्थ हुंदा श्रेष्ठ, निचोड़। तो जिहड़ी चीज श्रोमणी है उह नाम है बाणी दे अंदर। हुण चलाक लोकां नूं इस गल दा पता सी कि सिख गुरबाणी नूं पढ़ेगा नाम दी प्राप्ति वास्ते। ध्यान देना, बाणी नूं पढ़ना है सिख ने किस लई? नाम दी प्राप्ति लई। सिख ने बाणी नूं कमाउणा है किस लई? नाम वाला जीवन बनाउण लई। वेखो किन्ने सुखैन मार्ग, गुरबाणी साधन वसीला हो गई। गुरबाणी नूं सिख पढ़ेगा, गुरबाणी नूं सिख कमाएगा, इस करके क्योंकि सिख नूं गुरु ने मंजिल दित्ती भी तैनूं तां नाम मिलेगा। ते तू नामी पुरख कदों बनेगा? जदों तू बाणी दी उंगल फड़ के तुरेगा, बाणी के पल्ले लग जाएगा, लड़ लग जाएगा। पर जे सिख बाणी दे उत्ते ही इन्ना भरोसा रखण लग गया, फिर मेरे वर्गे बंदियां दी पूजा कौन करेगा जी? जे सिख बाणी चों सिखण लग पिया, फिर मेरे वर्गियां दे पैरी हाथ कौन लाउण आएगा? फिर मेरा रोटी पानी किवें चलेगा? फिर मैनू कोई रब दा एजेंट किवें मन्नेगा? फिर तां शरीर दी पूजा दा कोई विधि विधान ही नहीं रह जाणा, कोई लोड़ ही नहीं रह जाणी, क्योंकि सिख बाणी चों सिख रहा। किन्ना भी विद्वान, किन्ना भी ज्ञानी, किन्ना भी बाणी दा सोझीवान ते अभ्यासी गुरसिख होएगा, वो यही कहेगा जी बाणी पढ़ लो, बाणी चार लिखे। मैं जे तुहानू नहीं पता मैं दस देना, जिवें आपां सारे जुड़ बैठे विचार हो रही है। इहदे च कोई उच्चा नहीं, कोई नीवा नहीं, श्रोमणी रुतबा बाणी दा है। दसे कोई भी संगत चो कोई भी आके बाणी दी गल कर सकदा, पर रुतबा उच्चा किहदा रहेगा? शब्द दा रहेगा। ना किसे नूं किसे दे पैरी हाथ लाउणा पैणा है, ना गोडियां हाथ लाउणा पैणा है, ना पूजा करनी पैणी है, ना किसे नूं रब दा जंट मनना पैणा है। सौखा हो गया कि आपां सारे बराबर हो गए। पर इह गल उहनां लोकां नूं रास नहीं आएगी जिन्हां ने रब दे एजेंट बन के इस धरती दे उत्ते अपनी पूजा करवाउणी है, लोकां नूं स्वर्ग दीआं टिकटां देणीआं ने, नरकां तों बचाउण दे झांसे लारे लाउणे ने, जिन्हां ने लोकां नूं रब दी हर दात विचोले बन के अगे पहुंचाउण दा भरम पैदा करना है, उहनां लोकां वास्ते बड़ी औखी गल सी। उहनां ने सौखा राह कढ लिया कि इहदों पहलां कि सिख इस गल नूं समझ लवे ते सिख दी सुरत इस गल विच जुड़ जाए कि बाणी नूं पढ़ो, बाणी नूं कमाओ, फिर नाम ते नवी जीवन प्राप्त होएगा। उन्हां ने सीधा डायरेक्ट इह गल भरम पैदा कर दिता, साडे कोल आओ तुहानूं नाम दे देंगे, साडे कोल आओ तुहानूं नाम दे देंगे। किसी ने तीन शब्द चुन लै, किसी ने पंज शब्द चुन लै, किसी ने सत शब्द चुन लै, वह कन्नां दे विच
पांच छे शब्द कह के ते नाल ये गल कह दी भी किसी नूं अगे दसी ना, इहदा अभ्यास करिया कर। तेनू इस तरह महसूस होएगा, फिर इस तरह महसूस होएगा, फिर इस तरह महसूस होएगा। हुण जिस तरह किसी ने दस दिता बंदा लगा होया कि किसी नूं तां मैं दसणा नहीं, इस करके मैं खुद ही करां, ते जो कुछ खुद करदा है जिहो जिहो ख्याल उन्होंने कन्नां च पा दिते उहो जिहा अंदर सोचदा है। बुण तरह कल्ला बैठा बंदा बुणी जांदा है ते उहनूं लगदा है कि शायद कुछ ना कुछ हो रहा, नहीं तो यह तो भरम पक्का ही मुक्त ते तो हो ही जाएगा। गुरमुख तू बने जीवन च ना बने, भावे सारी जिंदगी मन मुखताई दे करमी करे, मुक्ति पक्की है। केड़ी मुक्ति? जिसनु गुरु ग्रंथ साहिब महाराज जी ने आख्या मरण मुक्त किन पाई, किसने लदी है, किसने प्राप्त कीती है वो मुक्ति, मरण तो बाद वाली मुक्ति। कौन आके दसेगा भाई मैनू मिल गई है, कौन आके दसेगा मैं मुक्ति लभ ली है, की प्रमाण होएगा उस गल का। बस कहण दी गल ही है ना भी एक ने कई दूजे ने मन ली। मुक्त होना की है? से मुक्त भए जिन हर त्याया जी, जिन्हां ने हरी अकाल पुरख नूं त्याया, उहदे गुणां नूं, उहदे नाम नूं, उहदे चिंतन नूं जीवन दा हिस्सा बणाया, उह मुक्त होना की है? भरम नहीं रहा जीवन अंदर, भुलेखे नहीं रहे जीवन अंदर, कूड़ गफलत नहीं रही जीवन दे अंदर, अज्ञानता नहीं रही सुरत दे अंदर, आत्म दी सोझी हो गई मनुख नूं, इह मुक्त हो जाणा। भरमां दे संगल टुट गए, भ्रम का संगल तोड़ निराला, हर अंतर हर रस पाया। सो मुक्ति ओ नहीं है, मरण तो बाद किन मुक्त होना? मुक्त तां मनुख ने अपने सुरत नूं करना है। गौर करना, एक उदाहरण दिंदा हां। ज्ञानी दित सिंह जी सिंह सभा लहर दे बानिया दे विचों सन, और बड़े श्रोमणी गुरसिख, सिख पंथ दे अंदर उन्हां दा बड़ा सत्कार है। उस सत्कार इस करके है कि वह आप भी गुरसिखी नूं कमाउण वाले सन, ते गुरसिखी नूं प्रचारण वास्ते भी उन्होंने अपना सारा जीवन तकरीबन लिख लाया। पहलो एक साधु होंदे सन, साधु दित्ता राम सी उन्हां दा नाम, ते उत्थे रहिंदिआं उन्हां ने विद्या पढ़ी। पुराने समय सन, उन्हां समयां दे अंदर डेरियां दे विच पढ़े लिखे लोग होंगे सन, क्योंकि साधु जेडे सन वो आप किसी तो पढ़ के आए, गां उन्होंने अपने सेवकां नूं पढ़ाया। उम्र लंघ जांदियां सन पढ़दियां होइआं, ते कुछ ना कुछ सिखदियां होइआं, सारी उम्र उस डेरेदार दीआं बुतियां करनियां पैंदियां सन, सेवा करनी पैंदी सी, दिन रात वगार कढ़नी पैंदी सी, सालां वधी उस जगह ते मेहनत करन तो बाद उस्ताद दी मर्जी है चार अखर सिखा दे तां ठीक है, नहीं ते गजा करा छड़े, इन्ना क काम हुंदा सी। क्योंकि उन्हां समयां च अज वर्गीआं संस्थावां उहदे विच नहीं सन आईआं। खैर, साधु दित्ता राम दे रूप दे विच इवें वख वख डेरियां दा भ्रमण करदिआं उन्हां ने पढ़ाई कीती, विद्या हासिल कीती, सिख मत दे ग्रंथ पढ़े, वेदांत दे ग्रंथ पढ़े, ब्राह्मणवाद दे ग्रंथ पढ़े, होर कई कुछ उन्होंने पढ़िया, सुनिया, समझिया ते सिखिया। जिस वेले गुरसिखी का पूर्ण प्रभाव उन्होंने मन उत्ते पिया, उन्होंने अमृतधारी हो के नाम धारण किया दित सिंह। दित सिंह उन्हां समयां दे विच पंजाब दे विच आरिया समाजी लहर का बड़ा जोर सी, साधु दयानंद आरिया समाज का मोटी सी, और संस्कृत का बड़ा वड्डा विद्वान मनिया जांदा सी, और आरिया समाजियां दे ग्रंथां दे विच सब तो मुढ़ला इन्हां दा ग्रंथ है सत्यार्थ प्रकाश, जिहड़ा साधु दयानंद ने लिखिया। उहदे विच पुराणा नूं नहीं मनदा, उस विच लिखिया है पुराण जिहड़े हन उह झूठ दा पलंदा हन, इन्हां च एवें मिथ्यासिक कहानियां ने, इन्हां दा कोई मतलब नहीं। इथों तक ब्राह्मणवादी मत दे अंदर जिहड़े देवी देवते इत्यादिक ने, अवतार ने, उन्हां नूं भी कोई मानता नहीं दित्ती। किनू मन्ने? वेदां, केवल वेदां नूं मन्ने। पहलों पहलों कुछ सिखां ने महसूस कीता कि पछमी प्रभाव तों बचण वास्ते सानू आरिया समाज दी लहर नाल जुड़ना चाहीदा। सो भले दी गल सी वी समाज पछमी प्रभाव तों बचे, पर हौली हौली ज्यों ज्यों कुछ सिखां ने उहनूं सपोर्ट भी कीती, ताकत भी दित्ती, उहदे प्रोग्राम भी करवाए, मायक सहायता भी कीती, कई कुछ कीता कि जिवें आपां समाज विच रहिंदे आपां नूं पता लगे फलाना बंदा थोड़ा चंगा काम करदा, भी चलो इहदी मदद करो।
विधवता का भूत इना को सवार होया दिमाग के उत्ते साधु दयानंद ने अपने वख्याना दे विच सिद्धम सिद्धा सिख धर्म के बानी सतगुरु गुरु नानक महाराज पातशाह जी के उत्ते उंगल चुकनी शुरू कर दी। इथों तक कोई शब्द वरतन लग पे कि गुरु नानक महाराज नूं तां संस्कृत ही नहीं सी आउंदी क्योंकि वह आप संस्कृत का विद्वान सी। वेखो गुरु ग्रंथ साहब दे विच आ शब्द जिहड़ा है इह संस्कृत है, महाराज ने इस तरह लिख दिता है, इस तरह दी उंगलां चुकदा। कई कुछ उहने बोलिया अबा तबा सिखां दे सरूप बारे भी, गुरु साहब जी दी शान दे खिलाफ भी। गुरु ग्रंथ साहब महाराज बाद वो जिन्हें सपोर्ट करने वाले गुरु सिख सानू पछा हो गया भी जिहड़ा साडे गुरु दा नहीं उह साडा की लगदा है। गौर करना सिख दे मन अंदर सब तो वध सत्कार जिस चीज का है वह गुरु का है। साढ़े सारे ही मित्र संसार अंदर कोई साडा वैरी नहीं है, पर जेड़ा साढ़े गुरु की मुखालफत करे, जेड़ा साढ़े गुरु की निंदा करे, जेड़ा साढ़े गुरु से उंगल चुके वो साडा कतई मित्र नहीं। हाँ साढ़े गुरु अगे कोई मत्था ना भी टेके असी तां भी उहदा सत्कार करांगे, पर घट्टो घट्ट निंदा ते ना करे, उंगल ते ना चुके। मान लो कोई मुसलमान वीर है, कोई हिंदू है, कोई बोधी है, कोई जैनी, वो अपने धर्म नूं मंनदा है, गुरसिक्खी नूं नहीं फॉलो करता, नहीं प्रवान करता, वो ना गुरु की बाणी पढ़ता है, ना गुरु ग्रंथ साहब नूं मत्था टेकदा है, उहदी मर्जी है। असीं उहनूं धक्का नहीं करांगे भी तूं जरूरी टेक, क्योंकि सिख धर्म धक्के दा धर्म नहीं है। पर ऐसा भी नहीं कि उस गुरु ग्रंथ साहब महाराज जां साडे गुरु साहिबान जां सिक्खी पक्खों किसी चीज नूं भी वह नकारे, उहदी निंदा करे, जां उहनूं माड़ा शब्द बोले। ऐसा आप शब्द बोलने वाला साडा मित्र नहीं, भावें साडे अपने घर विच ही क्यों ना हो, भावें सिख परिवार च ही जन्मिया होवे, जे उह भी अपनी रसना तों जां अपने किसी काम करके गुरु साहिबान की सिक्खी की मुखालफत करता है तदों उह भी साडा मित्र नहीं रहेगा। क्योंकि पहल कड़ी चीज नो है गुरसिखी दे अंदर गुरु नो गुरमुखोशे नो कहंदे जिहड़ा गुरु वल मुख करके तुरदा। खैर सिखां ने उहदा साथ छड्डना शुरू कर दिता, हुण उहदे चेलियां चाटियां ने उहनूं बड़ा चढ़ाया होया सी वी बड़ा वड्डा विद्वान, इहदे वर्गा ते विद्वान ही भारत विच कोई नहीं, ज्ञानी दित सिंह जी। हुण अनपढ़ां दे विच विद्वान बनना बड़ा सौखा हुंदा, सौखा हुंदा, विद्वानां दी सभा च विद्वता च मुकाउणी बड़ी औखी हुंदी। गौर करना जिस व्यक्ति नूं जिस चीज का ज्ञान नहीं है उहदे सामने जाके मैं आखां वी मैनूं तां फलानी चीज का बड़ा भेत है, बड़ा पता है, वह तो बेचारा मन ही जाएगा ना। पता तो उत्थे लगेगा जिथे दो ज्ञानी आ वो सामने बह जाण, उत्थे पता लगे वी किहदे कोल ज्यादा कुछ है, डींगा मारन वाले कोल ज्यादा है कि दूसरे बंदे कोल ज्यादा। आम भोले भाले लोगों नूं इह वरगला लेना, गल्लां कर लैणियां बड़ा सहल है, बड़ा सौखा है। जिवें तुसीं गुरु नानक साहब दी साखी सुणदे हो ना वी महाराज जिस वेले हरिद्वार गए सन उत्थे इक कलजुगी नाम दा पंडा अखां बंद करके कवे मैं हुण ब्रह्मपुरी पहुंच गया, मैं शिवपुरी पहुंच गया, मैं इंद्र लोक विच पहुंच गया, मेरी सुरत फलानी जगह चली गई। साडे वर्गे सामने बैठे सन हाथ जोड़ के, ओह बाबा जी नूं मत्थे टेकदे सन, ਉਹ ਸਾਧੂ ਦੇ ਪੈਰੀ ਪੈਂਦੇ ਸਨ, ਲੋਕ ਆਉਂਦੇ ਕੁਝ ਨਾ ਕੁਝ ਉਹਦੇ ਲੋਟੇ ਚ ਪਾਉਂਦੇ, ਕੋਈ ਭੇਟਾ ਚੜਾਉਂਦਾ ਉਹਦੇ ਸਾਹਮਣੇ ਬਹਿ ਜਾਂਦਾ। ਇਹ ਤਾਂ ਬੜੀ ਵੱਡੀ ਚੀਜ਼ ਹੈ, ਇਹ ਤਾਂ ਇੰਦਰਪੁਰੀ ਵੀ ਪਹੁੰਚ ਜਾਂਦਾ ਹੈ, ਸ਼ਿਵਪੁਰੀ ਵੀ ਪਹੁੰਚ ਜਾਂਦਾ ਹੈ, ਇਹ ਬ੍ਰਹਮ ਲੋਕ ਵੀ ਪਹੁੰਚ ਜਾਂਦਾ ਹੈ। ਅੱਖਾਂ ਬੰਦ ਕਰਦਾ ਤਰ੍ਹਾਂ ਤਰ੍ਹਾਂ ਦੇ ਉਹ ਵਿਖਾਵੇ ਕਰਦਾ ਤੇ ਲੋਕ ਮੰਨ ਰਹੇ ਸਨ, ਕਿਉਂਕਿ ਆਮ ਮਨੁੱਖ ਨੂੰ ਧਰਮ ਦੀ ਸੋਝੀ ਨਹੀਂ, ਆਤਮ ਤੇ ਪ੍ਰਮਾਤਮ ਦੀਆਂ ਗੱਲਾਂ ਦੇ ਭੇਤ ਉਹ ਨਹੀਂ ਜਾਣਦਾ, ਉਹਨੂੰ ਧਰਮ ਗ੍ਰੰਥਾਂ ਦਾ ਗਿਆਨ ਨਹੀਂ ਹੈ, ਉਸਨੇ ਇਸ ਫਲਸਫੇ ਨੂੰ ਨਹੀਂ ਵਿਚਾਰਿਆ ਹੈ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਭੇਤਾਂ ਦੇ ਜਾਣੂ ਹਨ। ਉਹਨਾਂ ਭਾਈ ਮਰਦਾਨਾ ਜੀ ਨੂੰ ਆਖਿਆ ਵੀ ਇਸ਼ਾਰਾ ਕੀਤਾ ਵੀ ਇਹਦਾ ਲੋਟਾ ਚੁੱਕ ਕੇ ਪਾ, ਸਾਰਾ ਕੁਝ ਇੰਨੇ ਔਖੇ ਸਬਰ ਤਾਂ ਲੋਟੇ ਵਾਸਤੇ ਹੋ ਰਹੇ, ਚਾਰ ਪੈਸੇ ਸਾਹਮਣੇ ਤੇ ਸਬਰ ਹੋ ਰਹੇ, ਆ ਚਾਰ ਪੈਸੇ ਪਾਸਿਓਂ ਚੁੱਕ ਦਿਓ, ਹੁਣੇ ਹੀ ਵੇਖੋ ਇਹਦੀ ਸੁੱਤ ਕਿਤੇ ਨਹੀਂ ਜਾਣੀ, ਸਾਰੀ ਮਿਹਨਤ ਇਹਦੇ ਵਾਸਤੇ ਕਰ ਰਿਹਾ ਬੰਦਾ, ਪੂਜਾ ਵਾਸਤੇ ਕਰ ਰਿਹਾ, ਸਤਿਕਾਰ ਵਾਸਤੇ ਕਰ ਰਿਹਾ, ਪੈਸੇ ਵਾਸਤੇ ਕਰ ਰਿਹਾ, ਇਹ ਸੰਸਾਰ ਦੇ ਅੰਦਰ ਆਪਣੀ ਹਉਮੈ ਵਾਸਤੇ ਕਰ, ਕੁਝ ਕਾਰਨ ਹੁੰਦੇ ਨੇ ਜਿਹਨਾਂ ਵਾਸਤੇ ਬੰਦਾ ਪਖੰਡ ਤੇ ਕਰਮ ਕਾਂਡ ਕਰਦਾ ਹੈ। ਚੁੱਕ ਦਿੱਤਾ ਲੋਟਾ ਭਾਈ ਸਾਹਿਬ ਜੀ ਨੇ ਇਸ਼ਾਰੇ ਨੂੰ ਸਮਝ ਕੇ, ਹੁਣ ਅੱਖਾਂ ਖੋਲੀਆਂ, ਉਹ ਜਿਹੜੇ ਸਾਹਮਣੇ ਸ਼ਰਧਾਲੂ ਸਨ ਉਹਨਾਂ ਨੂੰ ਵੀ ਇਸ਼ਾਰਾ ਕਰ ਦਿੱਤਾ ਮਹਾਰਾਜ ਨੇ ਵੀ ਚੁੱਪ ਰਹਿਣਾ, ਬੋਲਣਾ ਨਹੀਂ। ਹੁਣ ਸਾਧੂ ਦੇ ਤੇ ਸਾਡੇ ਦਰਮਿਆਨ ਗੱਲਬਾਤ ਹੋਏਗੀ,
ਤੁਸੀਂ ਬੈਠੇ ਰਹੋ ਰਾਮ ਰਾਮ। ਉਹ ਲੋਟਾ ਨਾ ਵੇਖਿਆ, ਆਵਾ ਤਵਾ ਬੋਲਣਾ ਸ਼ੁਰੂ ਕਰ ਦਿੱਤਾ, ਅੱਖਾਂ ਲਾਲ ਹੋ ਗਈਆਂ, ਭਵਾਂ ਚੜ ਗਈ, ਜਾਣੀ ਕਿ ਗੁੱਸਾ ਆਇਆ ਵੀ ਹੁਣ ਸਾਧੂ ਨੂੰ ਵੀ ਕੋਈ ਮਸ਼ਕਰੀ ਕਰੇਗਾ, ਮਖੌਲ ਕੀਤਾ ਜਾ ਰਿਹਾ ਸਾਧੂ ਦੇ ਨਾਲ, ਹਮ ਤੋ ਬਸਮ ਕਰ ਦੇਣਗੇ, ਨਰਕ ਕੋ ਜਾਏਗੇ ਉਹ ਲੋਕ ਜੋ ਸਾਧੂ ਕੋ ਐਸਾ ਮਜ਼ਾਕ ਕਰਤੇ ਹੈ, ਮਖੌਲ ਕਰਤੇ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਬੜੇ ਸਹਿਜ ਸੁਭਾਅ ਆਖਿਆ, ਸਾਧੂ ਜੀ ਕਿੱਡਾ ਤੋਖਾ ਕੰਮ ਹੈ, ਐਡੀ ਦੂਰ ਬ੍ਰਹਮ ਲੋਕ, ਐਡੀ ਦੂਰ ਤੁਹਾਡੇ ਦੱਸਣ ਮੁਤਾਬਕ ਇੰਦਰਪੁਰੀ ਸ਼ਿਵਪੁਰੀ, ਕਿੱਥੋਂ ਦੇ ਤੁਸੀਂ ਚੱਕਰ ਕੱਟਦੇ ਹੋ, ਅੱਖਾਂ ਬੰਦ ਕਰਕੇ ਤੁਸੀਂ ਆਪਣੇ ਸੁਰਤ ਦੂਰ ਦਰੇਡੇ ਲਿਜਾ ਕੇ ਲੋਕਾਂ ਨੂੰ ਉਹਨਾਂ ਦੇ ਭਵਿੱਖ ਦੱਸਦੇ ਹੋ, ਜਿਹੜਾ ਅਜੇ ਨਹੀਂ ਵਾਪਰਿਆ ਉਹ ਵੀ ਤੁਹਾਨੂੰ ਪਤਾ ਹੈ, ਇਹ ਤਾਂ ਵਾਪਰ ਗਈ ਇਹ ਗੱਲ, ਲੋਟਾ ਚੁੱਕਿਆ ਕਿਸੇ ਨੇ, ਵੱਧ ਤੋਂ ਵੱਧ ਕਿੱਥੇ ਹੋਏਗਾ, ਜਿਹੜਾ ਅਜੇ ਵਾਪਰਨ ਵਾਲਾ ਤੁਹਾਨੂੰ ਉਹਦਾ ਪਤਾ ਵੀ ਭਵਿੱਖ ਚ ਕੀ ਹੋਣਾ, ਭਵਿੱਖ ਦੱਸਦੇ ਹੋ ਨਾ ਲੋਕਾਂ ਦਾ, ਆ ਜਿਹੜਾ ਵਾਪਰ ਗਿਆ ਇਹਦਾ ਹੀ ਦੱਸ ਦਿਓ, ਕਿੱਡੀ ਧੋਖੀ ਗੱਲ, ਕਿੱਡਾ ਧੋਖਾ ਕੰਮ ਹੈ। ਹੁਣ ਪਾਜ ਖੁੱਲ ਗਿਆ, ਝੂਠ ਉੱਗੜ ਕੇ ਸਾਹਮਣੇ ਆ ਗਿਆ, ਮਨੁੱਖ ਦੇ ਅੰਦਰ ਤਾਂ ਕੱਖ ਵੀ ਨਹੀਂ, ਹੁਣ ਪਤਾ ਕੁਝ ਹੋਵੇ ਤਾਂ ਦੱਸੇ। ਬਸ ਅਗਿਆਨੀ ਬੰਦੇ ਵਾਸਤੇ ਹਰ ਚੀਜ਼ ਵੱਡੀ ਹੁੰਦੀ ਹੈ, ਨਿਕਾ ਜਿਹਾ ਵੀ ਭਰਮ, ਜਿਹਨੂੰ ਪਹਿਲਾਂ ਹੀ ਭਰਮ ਪਏ ਨੇ ਉਹਦੇ ਸਾਹਮਣੇ ਦੋ ਚਾਰ ਭਰਮ ਹੋਰ ਖੜੇ ਕਰ ਦਿਓ, ਉਹਨੇ ਭਰਮਾਂ ਨੂੰ ਹੀ ਮੰਨਣਾ, ਧਿਆਨ ਦਿਓ। ਲੋਕ ਕਹਿੰਦੇ ਨੇ ਕਿ ਕੋਈ ਗੱਲ ਹੈ, ਉਹਨੇ ਸਾਨੂੰ ਜਿਹੜੀ ਗੱਲ ਆਖੀ ਉਹ ਸਹੀ ਸੀ, ਉਹ ਪਹਿਲਾਂ ਹੀ ਸੈਂਕੜੇ ਭਰਮ ਨੇ, ਦੋ ਹੋਰ ਪਾ ਦਿਓ ਉਹਨਾਂ ਨੂੰ ਵੀ ਮੰਨ ਲਏਗਾ, ਸਮਝਣਾ ਇਸ ਗੱਲ ਦਾ। ਜਿਹੜਾ ਬੰਦਾ ਪਹਿਲਾਂ ਹੀ ਵਹਿਮ ਵਹਿੰਦੀ ਹੈ ਉਹਨੂੰ ਦੋ ਵਹਿਮ ਹੋਰ ਪਾ ਦਿਓ ਕਿ ਕੀ ਫਰਕ ਪੈਂਦਾ, ਮੰਨ ਲਏਗਾ ਉਹਨਾਂ ਨੂੰ, ਜਿਹਨੇ ਪਹਿਲੋਂ ਗੱਲ ਮੰਨ ਲਈ ਉਹਨੇ ਆ ਵੀ ਮੰਨ ਲੈਣੀ, ਜਿਹਨੇ ਇਹ ਮੰਨ ਲਿਆ ਨਾ ਵੀ ਇਸ ਬੰਦੇ ਦੇ ਕੋਲ ਕੁਝ ਹੈ, ਬਿਨਾਂ ਕੁਝ ਪਰਖੇ ਬਿਨਾਂ ਕੁਝ ਜਾਣੇ, ਉਹ ਉਹਦੀ ਹਰ ਗੱਲ ਵੀ ਸੱਚ ਕਰਕੇ ਮੰਨ ਲਏਗਾ। ਜਿਹੜਾ ਇੰਨੀ ਦੂਰੋਂ ਸਫ਼ਰ ਕਰਕੇ 40 ਕਿਲੋਮੀਟਰ ਆ ਗਿਆ, ਮੰਨਦਾ ਤੇ ਆਇਆ ਤੇ ਉਹਦੀ ਹਰ ਗੱਲ ਨਹੀਂ ਮੰਨੇਗਾ, ਮੰਨ ਲਏਗਾ, ਉਹ ਪਹਿਲਾਂ ਹੀ ਵਹਿਮੀ ਹੈ। ਵਹਿਮੀ ਬੰਦੇ ਨੂੰ ਇੱਕ ਹੋਰ ਵਹਿਮ ਮਨਾਉਣਾ ਔਖੀ ਗੱਲ ਨਹੀਂ, ਪਹਿਲਾਂ ਹੀ ਭਰਮੀ ਹੈ, ਭਰਮੇ ਹੋਏ ਬੰਦੇ ਨੂੰ ਹੋਰ ਭਰਮਾਂ ਵਿੱਚ ਪਾਉਣਾ ਔਖੀ ਖੇਡ ਨਹੀਂ, ਸੌਖਾ ਕੰਮ ਹੈ। ਬਸ ਇਹ ਇਸ ਨੁਕਤੇ ਨੂੰ ਸਮਝ ਲੈਣਾ, ਇਸ ਨੁਕਤੇ ਨੂੰ ਸਮਝਣਾ, ਵਹਿਮੀ ਹੋਰ ਵਹਿਮ ਨੂੰ ਛੇਤੀ ਮੰਨ ਲੈਂਦਾ ਹੈ, ਭਰਮਿਆ ਹੋਇਆ ਹੋਰ ਭਰਮ ਨੂੰ ਛੇਤੀ ਮੰਨ ਲੈਂਦਾ ਹੈ। ਇਸ ਕਰਕੇ ਅਸੀਂ ਆਖਦੇ ਹਾਂ ਮੈਨੂੰ ਨੇ ਜਿਹੜੀ ਗੱਲ ਆਖੀ ਨਾ ਉਹ ਤਾਂ ਬਿਲਕੁਲ ਹੀ ਸਹੀ ਸੀ, ਸਹੀ ਤੇ ਲੱਗਣੀ ਹੈ, ਬੰਦੇ ਦੇ ਅੰਦਰ ਵਹਿਮ ਹੈ ਭਰਮ ਹੈ, ਨਾ ਕੋਈ ਪ੍ਰਸ਼ਨ ਕੀਤਾ ਨਾ ਮਨ ਅੰਦਰ ਕੋਈ ਖਿਆਲ ਰੱਖਿਆ ਵੀ ਮੈਂ ਵਿਚਾਰਾਂ ਵੀ ਇਹ ਗੱਲ ਸਹੀ ਹੈ ਕਿ ਨਹੀਂ, ਮੰਨ ਲਈ ਬਸ, ਸਤ ਕਰਕੇ ਮੰਨ ਲਿਆ। ਗਰੀਬ ਨਵਾਜ਼ ਪਾਤਸ਼ਾਹ ਮਹਾਰਾਜ ਨੇ ਦਰਅਸਲ ਉਹਦਾ ਤੇ ਪਖੰਡ ਜਗ ਜਾਹਰ ਕਰਨਾ ਹੀ ਸੀ, ਜਿਹੜੇ ਸਾਹਮਣੇ ਬੈਠੇ ਸਨ ਉਹਨਾਂ ਨੂੰ ਦੱਸਣਾ ਸੀ, ਉਹ ਰੱਬ ਦੇ ਬੰਦੇ ਹੋ, ਜਿਹੜਾ ਆਪਣਾ ਲੋਟਾ ਵੀ ਨਹੀਂ ਵੇਖ ਸਕਦਾ, ਇਹ ਸ਼ਿਵਪੁਰੀ ਬ੍ਰਹਮਪੁਰੀ ਤੇ ਇੰਦਰਪੁਰੀ ਦੀ ਯਾਤਰਾ ਕਰਨ ਦਾ ਢੋਂਗ ਰਚਦਾ, ਇਹਦੇ ਕੋਲ ਕੱਖ ਨਹੀਂ, ਐਵੇਂ ਭੁਲੇਖਿਆਂ ਵਿੱਚ ਨਾ ਫਸ ਜਾਓ, ਬਾਹਰ ਨਿਕਲੋ ਘਰ ਵਿੱਚੋਂ, ਬਾਹਰ ਨਿਕਲੋ ਭੁਲੇਖੇ ਵਿੱਚੋਂ, ਪਰ ਹੁੰਦਾ ਕਠਿਨ ਹੈ, ਹੁੰਦਾ ਔਖਾ ਹੈ। ਹੁਣ ਜਿਹਨਾਂ ਨੂੰ ਕੁਝ ਨਹੀਂ ਸੀ ਗਿਆਨ ਉਹਨਾਂ ਦੇ ਸਾਹਮਣੇ ਬੈਠਾ ਉਹ ਪ੍ਰਪੰਚ ਰਚ ਰਿਹਾ ਸੀ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਰਗੇ ਮਹਾਨ ਗਿਆਨੀ, ਜਿਹਨਾਂ ਨੂੰ ਆਤਮ ਪਰਮਾਤਮਾ ਦੀ ਸੋਝੀ ਹੈ, ਜਿਹਨਾਂ ਨੂੰ ਧਰਮ ਦਾ ਸੂਖਮ ਤੱਤ ਗਿਆਨ ਹੈ, ਜਿਹਨਾਂ ਦੇ ਕੋਲ ਸੋਝੀ ਹੈ, ਜਿਹੜੇ ਲੋਕਾਂ ਨੂੰ ਪਰਾਏ ਪਏ ਹੋਏ ਨੂੰ ਰਾਏ ਪਾਉਣ ਵਾਲੇ ਹਨ, ਉਹਨਾਂ ਦੇ ਸਾਹਮਣੇ ਆ ਕੇ ਫਲੋਪ ਹੋ ਗਿਆ ਨਾ ਬੰਦਾ, ਬਾਜ ਉਗੜ ਗਿਆ, ਪੱਲੇ ਕੱਖ ਨਹੀਂ, ਅਸੀਂ ਐਵੇਂ ਭੁਲੇਖੇ ਖੜੇ ਕਰ ਰਿਹਾ, ਝੂਠ ਬੋਲ ਰਿਹਾ, ਪਖੰਡ ਕਰ ਰਿਹਾ, ਪ੍ਰਪੰਚ ਕਰ ਕਰਕੇ ਵਿਖਾ ਰਿਹਾ, ਭੀਖ ਦੇ ਵੱਸ ਕਰਕੇ ਲੋਕਾਂ ਨੂੰ। ਇਸੇ ਤਰ੍ਹਾਂ ਜਿਸ ਵੀ ਮਨੁੱਖ ਦੇ ਕੋਲ ਗਿਆਨ ਹੋਵੇ, ਅਗਰ ਉਸ ਕੋਲ ਜਾ ਕੇ ਬੰਦਾ ਇਹ ਗੱਲ ਦਾਵਾ ਕਰੇ ਵੀ ਮੈਨੂੰ ਵੀ ਇਹ ਗੱਲ ਆਉਂਦਾ, ਉਹ ਤਾਂ ਝੱਟ ਪੁੱਛ ਲੈਣੇ, ਕੀ ਪਤਾ ਤੈਨੂੰ ਇਹਦੇ ਬਾਰੇ ਦੱਸ, ਇਹਦੇ ਬਾਰੇ ਦੱਸ, ਫਿਰ ਪਤਾ ਲੱਗਦਾ। ਪਰ ਜਿਹਨੂੰ ਪਤਾ ਹੀ ਕੱਖ ਨੀ, ਉਹਦੇ ਸਾਹਮਣੇ ਜਾ ਕੇ ਬੰਦਾ ਮਹਾਂ ਗਿਆਨੀ ਬਣਿਆ ਰਵੇ, ਸੌਵਰ ਬਣਿਆ ਰਵੇ, ਉਹਦਾ ਪਤਾ ਹੀ ਕੱਖ ਨੀ, ਉਹ ਤਾਂ ਅਣਜਾਣ ਹੈ ਵਿਚਾਰਾ, ਸੋਝੀ ਤੋਂ ਬਿਨਾਂ ਹੈ। ਤੋ ਜਿਹਨੂੰ ਪਹਿਲਾਂ ਹੀ ਕੱਖ ਨਹੀਂ ਪਤਾ, ਉਸ ਨੂੰ ਬੰਦਾ ਆ ਕੇ ਮੈਂ ਤੇਰੇ ਨਾਲੋਂ ਜ਼ਿਆਦਾ ਵੱਡਾ ਗਿਆਨੀ ਆ, ਉਹ ਤਾਂ ਮੰਨ ਹੀ ਲਏਗਾ, ਉਹ ਤਾਂ ਮੰਨ ਹੀ ਲੈਣਾ। ਤੋ ਭੋਲੇ ਭਾਲੇ ਲੋਕਾਂ ਨੂੰ ਇਵੇਂ ਸੰਸਾਰ ਦੇ ਚਾਦਰ ਚਲਾਕ ਲੋਕ ਵਰਗ ਲਾ ਲੈਂਦੇ ਨੇ, ਮਗਰ ਲਾ ਲੈਂਦੇ ਨੇ, ਲੋਕਾਂ ਨੂੰ ਵੇਖੋ ਸਾਡੇ ਮਗਰ ਕਿੰਨੀ ਸੰਗਤ, ਇਹ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ, ਤਾਂ ਭੋਲੇ ਨੇ ਕੁਝ ਅਗਿਆਨੀ ਨੇ, ਤੁਸੀਂ ਉਹਨਾਂ ਨੂੰ ਮਗਰ ਲਾ ਕੇ ਦੱਸੋ ਜਿਹਨਾਂ ਨੂੰ ਪਤਾ ਹੈ ਧਰਮ ਬਾਬਤ, ਜਿਹਨਾਂ ਨੂੰ ਸੋਝੀ ਹੈ ਇਸ ਵਿਸ਼ੇ ਬਾਬਤ, ਉਹਨਾਂ ਨੂੰ ਸਮਝਾ ਕੇ ਦੱਸੋ, ਜਿਹਨਾਂ ਨੂੰ ਨਹੀਂ ਪਤਾ ਉਹ ਤਾਂ ਵਿਚਾਰੇ ਮਗਰ ਲੱਗਣ ਗਈ ਨਾ ਭੁਲੇਖੇ ਵਾਸਤੇ, ਵੀ ਖੋਰੇ ਇਹ ਸਾਨੂੰ ਕੁਝ ਦੱਸ ਹੀ ਦੇਵੇ, ਸਾਡਾ ਭਲਾ ਕਰ ਹੀ ਦੇਵੇ, ਉਹਨਾਂ ਤਾਂ ਵਿਚਾਰਿਆ ਭਰੋਸਾ ਕਰ ਹੀ ਲੈਣਾ। ਤੋ ਇਸ ਤਰ੍ਹਾਂ ਕੁਝ
साधु दयालैंड लोगों च भरम भुले के खड़े कर रहा है। खैर जिहड़ी मैं गल करनी है, तीन कु वार ज्ञानी दित सिंह होना ने उहदे नाल चर्चा की, तिन्ने वार उहनूं उत्तर कोई नहीं आया। और एक बार तो चर्चा ही इस विषय के उत्ते हुई भी, उन्हें आख्या जी मरण तो बाद वेदां दे मुताबक मुक्ति मिल जाती है जे बंदा आ काम करे तां। यानी कि उन्हें जिहड़ा वख्यान कीता सी उह सारे दा सारा मुक्ति बारे कीता। ज्ञानी जी उठ के खलो गए, क्योंकि उन्हें मगरों आख्या जी किसी ने मेरे इस विषय नाल संबंधित सवाल करना है तो उठ के कर सकदा, मेरे नाल चर्चा करे, मैं उत्तर दियांगा। ज्ञानी जी उठ के खलो गए, आख्या जी साधु जी तुसा आखे किसी ने भी सवाल करना तो कर लवे, कहिंदा हां आखे ठीक है जी, फिर मैं सवाल करदा तुसी उत्तर दिओ। मुक्ति किहनूं चाहीदी है भला, ते केड़ी चीज तो चाहीदी होंदी है? साधु दी बिरादरी अड़ गई है नीक गल, भेती बंदे ने भेत पा लिया। इन्ना लम्मा चौड़ा वख्यान दिता है, सूखम जी गल पुछदा मुक्ति किहनूं चाहीदी है ते केड़ी चीज तो चाहीदी है। हुण अपणियां टपड़ियां मारे साधु भी कदे आके शरीर नूं मुक्ति चाहीदी है, कदे आके आत्मा नूं चाहीदी, गल किसे रोक ना आवे। की आखां हुण, सीधा जिहा सवाल है, सीधा जिहा उत्तर चाहीदा सी, पर नहीं सी ओढ़दा। जे उह आखदा सी वी शरीर तों मुक्ति चाहीदी है ते ज्ञानी जी नवां उजर खड़ा करदे, कहिंदे जी साधु जी उहदे वास्ते ते तुहाडा दस्सिया वरी यज्ञ करन दी लोड़ ही नहीं, तां पापी नूं वी मिल जाणी है, धर्मी नूं वी मिल जाणी है, आ इन्ने लंबे चौड़े धर्म कर्म करन दी की जरूरत है। ਤੁਸੀਂ ਕਿਹਨੂੰ ਹਵਨ ਕਰਿਆ ਕਰੋ, ਯੱਗ ਕਰਿਆ ਕਰੋ, ਵੇਦ ਪਾਠ ਕਰਿਆ ਕਰੋ, ਉਹ ਤਾਂ ਕਰਨ ਦੀ ਲੋੜ ਹੀ, ਜਿਹੜਾ ਨਹੀਂ ਕਰਦਾ ਉਹਦਾ ਵੀ ਸਰੀਰ ਮੁਕਤ ਹੋ ਹੀ ਜਾਣਾ ਹੈ, ਖਤਮ ਹੋ ਹੀ ਜਾਣਾ ਹੈ, ਉਹਨੂੰ ਵੀ ਮਿਲ ਹੀ ਜਾਣੀ ਹੈ। ਫਿਰ ਤੁਹਾਡੇ ਤੁਹਾਡੀ ਨਾ ਤੁਹਾਡੀ ਲੋੜ ਹੈ ਨਾ ਵੇਦਾਂ ਦੀ ਲੋੜ ਹੈ। ਫਿਰ ਉਹ ਆਖੇ ਜੀ ਆਤਮਾ ਨੂੰ ਚਾਹੀਦੀ ਹੈ, ਕਿਹਦੇ ਤੋਂ ਚਾਹੀਦੀ ਹੈ ਆਤਮਾ ਨੂੰ ਮੁਕਤੀ? ਸਰੀਰ ਤੋਂ, ਉਹ ਵੀ ਮਿਲ ਜਾਣੀ ਹੈ, ਮੌਤ ਮੁਕਤ ਕਰਦਾ ਹੈ ਕਿ ਆਤਮਾ ਨੂੰ ਸਰੀਰ ਤੋਂ? ਭਾਵ ਇਸ ਵੀ ਉਲਝਣ ਬੜੀ ਵੱਡੀ ਪੈ ਗਈ, ਕਿਸੇ ਪਾਸੇ ਰਸਤਾ ਵਿਖਾਈ ਨਹੀਂ ਸੀ ਦੇ ਰਿਹਾ। ਤਾਂ ਗਿਆਨੀ ਜੀ ਦੇ ਇਹਨੇ ਹਿਸਾਬ ਲਾ ਲਿਆ ਕਿ ਸਾਧੂ ਹੁਣ ਬੁਰੀ ਤਰ੍ਹਾਂ ਆਪਣੇ ਹੀ ਗਿਆਨ ਚ ਫਸ ਗਿਆ, ਆਪਣੀ ਹੀ ਗੱਲਾਂ ਚ ਉਲਝ ਗਿਆ। ਮੱਕੜੀ ਜਿਹੜੀ ਹੈ ਨਾ, ਮੱਕੜੀ ਤੁਸੀਂ ਵੇਖੋ ਕੰਧਾਂ ਦੇ ਨਾਲ ਜਾਲੇ ਵਿੱਚ ਫਸੀ ਹੁੰਦੀ ਹੈ। ਕਈ ਵਾਰ ਆਪਾਂ ਘਰ ਦੀਆਂ ਛੱਤਾਂ ਸਾਫ ਕਰਦੇ ਹਾਂ, ਜਾਲਾ ਲਾਉਂਦੇ ਹਾਂ, ਉਹ ਜਾਲਾ ਕਦੇ ਬਾਹਰੋਂ ਨਹੀਂ ਆਉਂਦਾ, ਉਹ ਉਹਦੇ ਆਪਣੇ ਅੰਦਰੋਂ ਹੀ ਉਹ ਪਦਾਰਥ ਨਿਕਲਦਾ ਤੇ ਉਹਦੀਆਂ ਤਾਰਾਂ ਦੇ ਨਾਲ ਜਾਲਾ ਬੁਣਦੀ ਬੁਣਦੀ, ਉਹ ਜਿੰਨਾ ਵੱਡਾ ਜਾਲਾ ਹੁੰਦਾ ਉਹ ਆਪ ਹੀ ਉਹਦੇ ਵਿੱਚ ਫਸ ਜਾਂਦਾ। ਯਾਨੀ ਕਿ ਉਹ ਜਾਲ ਉਹਨੇ ਆਪ ਹੀ ਬੁਣਿਆ ਹੋਇਆ ਜਿਹਦੇ ਵਿੱਚ ਉਹ ਫਸ ਗਈ ਹੈ। ਠੀਕ ਇਸੇ ਢੰਗ ਨਾਲ ਮਨੁੱਖ ਆਪ ਹੀ ਜਾਲ ਬੁਣ ਲੈਂਦਾ ਹੈ। ਕੋਈ ਬੰਦਾ ਇਸ ਸੰਸਾਰ ਵਿੱਚ ਫੋਕੀਆਂ ਚਤੁਰਾਈਆਂ ਦੇ ਜਾਲ ਇੰਨੇ ਬੁਣੀ ਜਾਂਦਾ ਹੈ ਵੀ ਬਾਅਦ ਚ ਫਸਦਾ ਵੀ ਆਪ ਹੀ ਹੈ। ਗੁਨਾਹਗਾਰ ਹੈ, ਇੰਨੇ ਗੁਨਾਹ ਕਰੀ ਜਾਂਦਾ ਵੀ ਆਪ ਹੀ ਉਹਦੇ ਚ ਫਸ ਜਾਂਦਾ। ਮਰਦਾ ਵੀ ਗੁਨਾਹਗਾਰ ਹੋ ਗਈ ਹੈ ਤੇ ਗੁਨਾਹ ਦਾ ਕਰਕੇ ਮਰਦਾ। ਕੋਈ ਇਸ ਸੰਸਾਰ ਚ ਵਹਿਮਾਂ ਦੇ ਏਡੇ ਵੱਡੇ ਜਾਲ ਬੁਣ ਲੈਂਦਾ ਵੀ ਵਹਿਮਾਂ ਦੇ ਵਿੱਚ ਹੀ ਸਾਰੀ ਉਮਰ ਫਸ ਫਸ ਕੇ ਖਤਮ ਹੁੰਦਾ ਰਹਿੰਦਾ। ਉਹਨੂੰ ਬਾਹਰ ਦੀ ਸੋਝੀ ਕੱਖ ਨੀ, ਵੀ ਇਦੋਂ ਬਾਹਰ ਵੀ ਬੜਾ ਕੁੱਝ ਪਿਆ, ਵਹਿਮਾਂ ਚ ਪਿਆ ਬੰਦਾ, ਭਰਮਾਂ ਚ ਪਿਆ ਬੰਦਾ, ਅੰਧ ਵਿਸ਼ਵਾਸ ਵਿੱਚ ਫਸਿਆ ਬੰਦਾ, ਉਸ ਮੱਕੜੀ ਵਰਗਾ ਉਹਦੇ ਵਿੱਚ ਫਸ ਫਸ ਕੇ ਆਪ ਹੀ ਖਤਮ ਹੋ ਜਾਂਦਾ। ਕਿਸੇ ਨੂੰ ਤਾਂ ਉਹਨੇ ਕੀ ਕੁਝ ਦੇਣਾ? ਵਿਕਾਰੀ ਬੰਦੇ ਦਾ ਹੀ ਤੁਸੀਂ ਲੈ ਲਓ, ਜਿਹੜਾ ਬੰਦਾ ਨਸ਼ਾ ਕਰਦਾ ਹੈ, ਹੁਣ ਥੋੜਾ ਜਿਹਾ ਕੀਤਾ ਫਿਰ ਬਹੁਤਾ ਫਿਰ ਬਹੁਤਾ ਫਿਰ ਬਹੁਤਾ ਕਰਦਿਆਂ ਕਰਦਿਆਂ ਨਸ਼ਾ ਹੀ ਇੰਨਾ ਕਰਨ ਲੱਗ ਜਾਂਦਾ ਹੈ, ਫਿਰ ਨਸ਼ੇ ਤੋਂ ਬਿਨਾਂ ਰਹਿਣਾ ਔਖਾ ਹੋ ਜਾਂਦਾ। ਯਾਨੀ ਕਿ ਫਸ ਗਿਆ, ਫਸ ਗਿਆ। ਹੁਣ ਬੰਦਾ ਆਖਦਾ ਨਸ਼ਾ ਕਰ, ਨਹੀਂ ਹੁਣ ਤਾਂ ਨਸ਼ਾ ਇਹਨੂੰ ਕਰਦਾ, ਇਹਦੀ ਕੀ ਜ਼ਰੂਰਤ ਹੈ ਨਸ਼ਾ ਕਰ? ਹੁਣ ਇਹ ਅਪਾਹਜ ਹੈ, ਅਪਾਹਜ ਹੈ। ਹੁਣ ਇਹ ਨਸ਼ੇ ਤੋਂ ਬਿਨਾਂ, ਰੋਟੀ ਤੋਂ ਬਿਨਾਂ ਰਹਿ ਲਏਗਾ? ਨਸ਼ੇ ਤੋਂ ਬਿਨਾਂ ਨਹੀਂ ਰਹੇਗਾ, ਨਿਰਭਰ ਹੋ ਗਿਆ ਨਾ, ਅਪਾਹਜ ਹੋ ਗਿਆ, ਹੁਣ ਫਸ ਗਿਆ, ਹੁਣ ਛੁੱਟਣਾ ਔਖਾ ਹੋ ਗਿਆ। ਇਹ ਤਾਂ ਕੋਈ ਤਕੜਾ ਮਨ ਰੱਖੇ, ਸਿਦਕ ਰੱਖੇ, ਜਿਹਨੂੰ ਮਾਹੌਲ ਚੰਗਾ ਮਿਲ ਜਾਏ ਤੇ ਬੰਦੇ ਦੇ ਅੰਦਰ ਵੀ ਕੁਝ ਭਾਵਨਾ ਹੋਵੇ ਵੀ ਮੈਂ ਮੁਕਤ ਹੋ ਜਾਵਾਂਗਾ। ਮੈਂ ਇੱਕ ਸੱਜਣ ਨੂੰ ਪੁੱਛਿਆ, ਸਰਕਾਰ ਨਸ਼ਾ ਛਡਾਊ ਕੇਂਦਰ ਖੋਲ ਰਹੀ ਹੈ, ਚਲਾਕੀ ਖੂਬ ਹੈ, ਤੁਸੀਂ ਨਸ਼ੇ ਲਾਈ ਚਲੋ ਤੇ ਬਾਅਦ ਚ ਲੋਕਾਂ ਦੇ ਪੈਸੇ ਨਾਲ ਨਸ਼ਾ ਛਡਾਊ ਕੇਂਦਰ ਖੋਲੀ ਚਲੋ, ਕੀ ਮਾੜਾ? ਚਲੋ ਦੇਈ ਵੀ ਚਲੋ, ਤੇ ਨਾਲ ਦੀ ਨਾਲ ਲੋਕ ਖੁਸ਼ ਹੁੰਦੇ ਨੇ ਸਾਡੇ ਲਾਗੇ ਨਸ਼ਾ ਛਡਾਊ ਕੇਂਦਰ ਖੁੱਲ ਗਿਆ। ਮੈਂ ਆਖਦਾ ਇਹ ਤਾਂ ਕਲੰਕ ਹੈ, ਜਿਹੜਾ ਜਿਹਦੇ ਇਲਾਕੇ ਚ ਖੁੱਲ ਜਾਏ ਨਾ ਕਲੰਕ ਹੈ, ਸਮਝ ਲਓ ਵੀ ਇਸ ਇਲਾਕੇ ਚ ਅਮਲੀ ਰਹਿੰਦੇ ਨੇ, ਖੁਸ਼ ਹੋਣ ਦੀ ਲੋੜ ਨਹੀਂ। ਤੁਹਾਨੂੰ ਇਹਦੀ ਵੀ ਲੋੜ ਪੈਣੀ ਸੀ? ਨਹੀਂ, ਇਹਦੀ ਲੋੜ ਨਹੀਂ ਸੀ ਤੁਹਾਨੂੰ।
ਤੁਹਾਨੂੰ ਲੋੜ ਸੀ ਇਸ ਜਗ੍ਹਾ ਦੇ ਉੱਤੇ ਖੇਡ ਸਟੇਡੀਅਮ ਦੀ, ਤੁਹਾਨੂੰ ਲੋੜ ਸੀ ਮਾਰਸ਼ਲ ਆਰਟ ਸਿੱਖਣ ਦੀ, ਤੁਹਾਨੂੰ ਲੋੜ ਸੀ ਕਾਰਖਾਨਿਆਂ ਤੇ ਫੈਕਟਰੀਆਂ ਦੀ, ਤੁਹਾਨੂੰ ਲੋੜ ਸੀ ਚੰਗੀਆਂ ਮੰਡੀਆਂ ਦੀ ਜਿੱਥੇ ਤੁਸੀਂ ਜਿਣਸਾਂ ਵੇਚ ਸਕੋ, ਤੁਹਾਨੂੰ ਲੋੜ ਸੀ ਚੰਗੇ ਖੇਤੀ ਸੈਕਟਰ ਦੀ। ਇਹ ਲੋੜ ਥੋੜੀ ਸੀ ਤੁਹਾਨੂੰ ਵੀ ਤੁਹਾਨੂੰ ਪਹਿਲਾਂ ਸਰਕਾਰ ਚਿੱਟਾ ਪਿਆਈ ਜਾਏ ਤੇ ਮਗਰੋਂ ਨਸ਼ਾ ਛਡਾਊ ਕੇਂਦਰ ਖੋਲ ਦੇਵੇ। ਵੇਖੋ ਅਸੀਂ ਕਿੰਨਾ ਗੱਲਾਂ ਤੇ ਖੁਸ਼ ਹੋ ਰਹੇ, ਕਿਉਂਕਿ ਸਾਡੀ ਸੁਰਤ ਇੰਨੀ ਨਹੀਂ, ਅਸੀਂ ਸਮਝ ਨਹੀਂ ਪਾ ਰਹੇ ਵੀ ਗੱਲ ਅਸਲ ਵਿੱਚ ਭੇਤ ਕੀ ਹੈ। ਜਿੱਥੇ ਨਸ਼ਾ ਛਡਾਊ ਕੇਂਦਰ ਖੁੱਲ ਰਿਹਾ ਹੈ, ਸਮਝੋ ਇਸ ਇਹ ਇਲਾਕਾ ਗੜਬੜ ਵਾਲਾ ਹੈ। ਤੇ ਫਿਰ ਕਿਹੜਾ ਘਰੋਂ ਕਿਸੇ ਨੇ ਖੋਲਣਾ, ਤੁਹਾਡੇ ਪੈਸੇ ਨਾਲ ਹੀ ਖੋਲਣਾ। ਮੈਂ ਉਹਨੂੰ ਖੈਰ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇੰਨੇ ਲੋਕ ਆਉਂਦੇ ਨੇ, ਲਾਈਨਾਂ ਲੱਗੀਆਂ ਨੇ, ਜਿਹੜੇ ਵੱਡੇ ਨਸ਼ਾ ਛਡਾਊ ਕੇਂਦਰ ਵੱਡੇ ਵੱਡੇ ਸ਼ਹਿਰਾਂ 'ਚ, ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਦਵਾਈਆਂ ਲੈਣ ਵਾਲਿਆਂ ਦੀਆਂ। ਮੈਂ ਕਿਹਾ ਵੀ ਇੰਨੇ ਲੋਕ ਬੰਦੇ ਨਸ਼ਾ ਛੱਡ ਜਾਂਦੇ ਨੇ ਜਿੰਨੇ ਇੱਥੇ ਇਕੱਠੇ ਹੁੰਦੇ ਹੋ, ਇਹਦਾ ਨਾਮ ਨਹੀਂ ਛੱਡਦੇ। ਕਈਆਂ ਨੂੰ ਤਾਂ ਇਹਨਾਂ ਗੋਲੀਆਂ ਦਾ ਹੀ ਨਸ਼ਾ ਲੱਗ ਗਿਆ ਜਿਹੜੀਆਂ ਇੱਥੇ ਮਿਲਦੀਆਂ ਨੇ। ਮੈਂ ਕਿਹਾ ਕਮਾਲ ਦੀ ਗੱਲ, ਗੋਲੀਆਂ ਮਿਲਦੀਆਂ ਨੇ ਨਸ਼ਾ ਛੱਡਣ ਵਾਸਤੇ, ਤੇ ਉਹਦਾ ਹੀ ਨਸ਼ਾ ਕਰੀ ਜਾਂਦੇ ਨੇ ਲੋਕ। ਕਹਿੰਦਾ ਜੀ ਫਸ ਗਏ ਨੇ, ਹੁਣ ਤਾਂ ਗੋਲੀ ਮਿਲਣੀ ਚਾਹੀਦੀ, ਭਾਵੇਂ ਮਿੱਟੀ ਦੀ ਬਣਾ ਕੇ ਦੇ ਦਿਓ ਵੀ ਖਾ ਜਾਣਗੇ। ਹੁਣ ਕੇਵਲ ਤੇ ਕੇਵਲ ਡਰੱਗ ਚਾਹੀਦਾ, ਕਿਸੇ ਵੀ ਕਿਸਮ ਦਾ ਹੋਵੇ, ਕਿਸੇ ਵੀ ਕਿਸਮ ਦਾ। ਤੇ ਕੁਝ ਸ਼ਰਾਰਤੀ ਉੱਥੇ ਵੀ ਨਸ਼ੇ ਵੇਚੀ ਜਾਣ, ਉਹਨੂੰ ਪਤਾ ਇੱਥੇ ਜ਼ਿਆਦਾ ਇਕੱਠੇ ਹੁੰਦੇ ਨੇ, ਇੱਥੇ ਨਸ਼ੇਤੀ ਲੈ ਲੈਣ, ਉਤਰਾ ਕੱਲਾ ਕੱਲਾ ਗਾਹਕ ਲੱਭਣਾ ਪੈਂਦਾ। ਗੌਰ ਕਰਨਾ ਇਹਨਾਂ ਗੱਲਾਂ ਵੱਲ। ਖੈਰ ਮੈਂ ਉਹਨੂੰ ਪੁੱਛਿਆ ਵੀ ਫਿਰ ਇੰਨੇ ਬੰਦੇ ਜੇ ਨਸ਼ਾ ਨਹੀਂ ਛੱਡ ਪਾਉਂਦੇ ਤੇ ਕਿਹੜੇ ਛੱਡਦੇ ਨੇ। ਕਹਿਣ ਲੱਗਿਆ ਵੀ ਜਿਹਨਾਂ ਬੰਦਿਆਂ ਦਾ ਇਲਾਜ ਵੀ ਚੰਗਾ ਹੋਵੇ ਤੇ ਜਿਹਨਾਂ ਬੰਦਿਆਂ ਦੇ ਮਨ 'ਚ ਗੱਲ ਹੋਵੇ ਵੀ ਅਸੀਂ ਬਾਹਰ ਨਿਕਲਣਾ, ਅਸੀਂ ਛੱਡਣੇ ਨੇ, ਉਹ ਬੰਦੇ ਨਿਕਲਦੇ ਨੇ, ਦੂਜੇ ਨੇ। ਜਿਹਨਾਂ ਦਾ ਮਨ ਹੀ ਨਹੀਂ ਨਾ ਰਾਜੀ, ਉਹਨਾਂ ਨੂੰ ਜਿੰਨੀ ਮਰਜ਼ੀ ਦਵਾਈ ਦੇਈ ਚੱਲੋ, ਜਿੰਨਾ ਮਰਜ਼ੀ ਇਲਾਜ ਕਰੀ ਚੱਲੋ, ਜਿੰਨਾ ਮਰਜ਼ੀ ਪਰਹੇਜ ਕਰਾਈ ਚੱਲੋ, ਜਿੰਨਾ ਚਿਰ ਡੰਡਾ ਸਿਰ ਤੇ ਮਾੜਾ ਮੋਟਾ ਹੋ, ਨਹੀਂ ਤਾਂ ਕਹਿੰਦਾ ਨੇ ਭੁੱਖਾ ਹੈ। ਤੁਸੀਂ ਕਿਸੇ ਦੀ ਰਾਖੀ ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ। ਕਿਸੇ ਹੱਦ ਤੱਕ ਹੀ ਅਸੀਂ ਕਿਸੇ ਦਾ ਧਿਆਨ ਰੱਖ ਸਕਦੇ, ਉਦੋਂ ਵੱਧ ਨਹੀਂ ਕਰ ਸਕਦੇ। ਬਹੁਤ ਔਖਾ ਕੰਮ ਹੈ, ਹਰ ਬੰਦਾ ਆਪਣਾ ਜ਼ਿੰਮੇਵਾਰ ਖੁਦ ਹੈ। ਦੂਜਾ ਸਾਨੂੰ ਕੇਵਲ ਉਨੀ ਕੁ ਸਹਾਇਤਾ ਕਰ ਸਕਦਾ ਜਿੰਨੀ ਉਹਦੇ ਵੱਸ ਵਿੱਚ ਹੈ, ਉਦੋਂ ਵੱਧ ਕੋਈ ਸਹਾਇਤਾ ਨਹੀਂ ਕਰ ਸਕਦਾ। ਅੱਗੇ ਤਾਂ ਬੰਦੇ ਨੇ ਆਪਣਾ ਪੈਣਾ ਆਪ ਤੈਅ ਕਰਨਾ ਹੈ, ਪਰ ਜਿਹਦਾ ਮਨ ਰਾਜੀ ਹੈ, ਜਿਹਦਾ ਮਨ ਤਕੜਾ, ਸਿਦਕ ਰੱਖੇ, ਜਿਹੜਾ ਬੰਦਾ ਸੋਚੇ ਵੀ ਹਾਂ ਇਹ ਬਿਮਾਰੀ ਤਿਆਗਣੀ ਹੈ ਤੇ ਇਲਾਜ ਚੰਗਾ ਮਿਲੇ, ਮਾਹੌਲ ਚੰਗਾ ਮਿਲੇ, ਉਹ ਬਚ ਜਾਂਦਾ। ਥੋੜਾ ਬੰਦੇ ਤੇ ਆਪਣੇ 'ਚ ਵੀ ਤੇ ਗੱਲ ਆਉਂਦੀ ਹੈ ਨਾ, ਕੱਲੀ ਦਵਾਈ ਕੀ ਕਰੇਗੀ ਜੇ ਮੈਂ ਰਾਜੀ ਨਹੀਂ ਹੋਣਾ ਚਾਹੁੰਦਾ, ਕੱਲਾ ਚੰਗਾ ਮਾਹੌਲ ਕੀ ਕਰੇਗਾ ਜੇ ਮੇਰਾ ਮਨ ਹੀ ਰਾਜੀ ਨਹੀਂ ਹੈ। ਉਹਨੇ ਜਦੋਂ ਇਹ ਨੁਕਤਾ ਦੱਸਿਆ, ਮੈਂ ਸੋਚ ਰਿਹਾ ਸੀ ਕਿੱਡੀ ਵੱਡੀ ਗੱਲ ਸਤਿਗੁਰਾਂ ਨੇ ਬਾਣੀ ਦੇ ਵਿੱਚ ਆਖੀ, ਮਨ ਜੀਤਦਾ ਜਗ ਜੀਤਦਾ। ਮਨ ਨੂੰ ਬੰਦਾ ਤਕੜਾ ਕਰ ਲਿਆ, ਸਮਝੋ ਹਰ ਚੀਜ਼ ਤੁਹਾਡੇ ਕੰਟਰੋਲ 'ਚ ਆ ਗਿਆ, ਮਨ ਤੋਂ ਬਿਨਾਂ ਕੋਈ ਗੱਲ ਨਹੀਂ। ਡਾਕਟਰ ਵੀ ਸਾਨੂੰ ਬਿਮਾਰਾਂ ਨੂੰ ਦਵਾਈ ਦੇਣ ਤੋਂ ਬਾਅਦ ਪਤਾ ਕੀ ਆਖਦਾ ਹੈ, ਕੀ ਆਖਦਾ, ਚੰਗੇ ਖਿਆਲ ਮਨ 'ਚ ਲਿਆਓ, ਮਾੜਾ ਨਾ ਸੋਚੋ, ਆਪਣੇ ਮਨ ਅੰਦਰ ਢੰਗੀ ਗੱਲਾਂ ਨਾਲ ਲਿਆਓ, ਛੇਤੀ ਠੀਕ ਹੋ ਜਾਓਗੇ। ਇਸ ਤਰ੍ਹਾਂ ਹੀ ਹੁੰਦਾ ਹੈ, ਯਾਨੀ ਕਿ ਬਹੁਤੀਆਂ ਸਾਡੀਆਂ ਬਿਮਾਰੀਆਂ ਦਾ ਹੱਲ ਸਾਡੇ ਅੰਦਰ ਲੁਕਿਆ ਹੁੰਦਾ ਹੈ। ਅਸੀਂ ਜਿਸ ਸਿਕੰਜੇ ਵਿੱਚ ਫਸ ਜਾਂਦੇ, ਉਹਦੇ ਚੋਂ ਨਿਕਲਣ ਦਾ ਢੰਗ, ਜਿੱਥੇ ਸਾਨੂੰ ਚੰਗਾ ਉਸਤਾਦ ਮਿਲੇ, ਚੰਗਾ ਮਾਹੌਲ ਮਿਲੇ, ਚੰਗੀ ਦਵਾਈ ਮਿਲੇ, ਉੱਥੇ ਸਾਡਾ ਆਪਣਾ ਮਨ ਵੀ ਤਕੜਾ ਹੋ, ਤਾਂ ਹੀ ਨਿਕਲਿਆ ਜਾ ਸਕਦਾ, ਨਹੀਂ ਤੇ ਬੜਾ ਔਖਾ ਕੰਮ ਹੈ, ਬੜਾ ਘੱਟ। ਭਾਵੇਂ ਵਹਿਮ ਦੀ ਗੱਲ ਹੀ ਲੈ ਲਓ, ਭਰਮ ਦੀ ਗੱਲ ਲੈ ਲਓ, ਨਸ਼ੇ ਦੀ ਗੱਲ, ਕਿਸੇ ਵੀ ਚੀਜ਼ 'ਚ ਬੰਦਾ ਪੈ ਜਾਂਦਾ, ਜਿਸ ਵੇਲੇ ਉਹਦੇ 'ਚੋਂ ਕਿਸੇ ਤਰੀਕੇ ਨਾਲ ਹੀ ਨਿਕਲਿਆ ਜਾ ਸਕਦਾ, ਧੱਕੇ ਨਾਲ ਨਹੀਂ। ਤੁਸੀਂ ਵਹਿਮੀ ਬੰਦੇ ਨੂੰ ਲੱਖ ਸਮਝਾਓ, ਬੰਦੇ ਵਹਿਮ ਹੈ, ਵਹਿਮ ਹੈ, ਵਹਿਮ ਹੈ, ਛੱਡਦੇ ਛੱਡਦੇ 100 ਦੇ ਵਿੱਚੋਂ 2-4 ਬੰਦਿਆਂ ਦੇ ਖਾਨੇ ਗੱਲ ਹੋਈ ਗੱਲ ਤਾਂ ਵਾਕਈ। ਇੱਕ ਤਾਂ ਉਹਨਾਂ 'ਚੋਂ ਹੁੰਦੇ ਨੇ 100 'ਚ ਕੁਝ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕਦੇ ਪਹਿਲਾਂ ਕਿਸੇ ਨੇ ਚੰਗੀ ਗੱਲ ਦੱਸੀ ਨਹੀਂ, ਉਹਨਾਂ ਨੇ ਸੁਣ ਲਈ ਤੇ ਉਹਨਾਂ ਨੂੰ ਸਮਝ ਆ ਗਿਆ। ਕੁਝ ਹੁੰਦੇ ਨੇ ਜਿਹੜੇ ਤਿਆਰ ਹੀ ਨਹੀਂ ਹੁੰਦੇ ਬਿਲਕੁਲ ਨਿਕਲਣ ਵਾਸਤੇ, ਉਹਨਾਂ ਨੇ ਪੱਕੀ ਠਾਣੀ ਵੀ ਨਹੀਂ ਜੋ ਕੁਝ ਹੈ ਕੋਈ, ਉਹਨਾਂ ਨੂੰ ਭਾਵੇਂ ਜਿੱਡਾ ਮਰਜ਼ੀ ਗਿਆਨੀ ਲਿਆ ਕੇ ਉਹਨਾਂ ਦੇ ਸਾਹਮਣੇ ਖੜਾ ਕਰ ਦਿਓ, ਕੱਖ ਨਹੀਂ ਕਰ ਸਕਦਾ ਉਹਨਾਂ ਨੂੰ, ਕੱਖ ਵੀ ਨਹੀਂ। ਕਿਉਂ? ਬਾਣੀ 'ਚ ਇਸ ਦਾ ਉੱਤਰ ਆ ਰਿਹਾ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਚੂਕ ਦਾ ਮਤਲਬ ਕੀ ਕੀ ਹੈ? ਕਾਣ, ਗਲਤੀ, ਭੁੱਲ, ਮਿਸਟੇਕ, ਜਿਹੜੇ ਅੰਦਰੋਂ ਹੀ ਭੁੱਲੇ ਹੋਏ ਹਨ, ਸਮਝਣਾ ਹੀ ਨਹੀਂ ਚਾਹੁੰਦੇ, ਜਾਣਨਾ ਹੀ ਨਹੀਂ ਚਾਹੁੰਦੇ, ਸਿੱਖਣਾ ਹੀ ਨਹੀਂ ਚਾਹੁੰਦੇ, ਕੋਈ ਹੱਲ ਹੀ ਨਹੀਂ ਕੱਢਣਾ ਚਾਹੁੰਦੇ ਕਿਸੇ ਗੱਲ ਦਾ, ਜਿੱਥੇ ਖਲੋਤੇ ਨੇ ਬਸ ਖਲੋਤੇ ਨੇ, ਉਹ ਚਾਹੁੰਦੇ ਨੇ ਇੱਥੇ ਹੀ ਸਾਰਾ ਕੁਝ। ਇੱਕ ਖੂਹ ਦੇ ਡੱਡੂ ਨੇ
ਜਿਵੇਂ ਖੂਹ ਨੂੰ ਸਾਰੀ ਦੁਨੀਆ, ਜਿਵੇਂ ਭਗਤ ਰਵਿਦਾਸ ਜੀ ਨੇ ਆਖਿਆ ਨਾ ਵੀ ਖੂਬ ਭਰਿਓ ਜੈਸੇ ਦਾਦਰਾ ਕਰ ਦੇਸ਼ ਵਿਦੇਸ਼ ਨਾ ਬੂਝ। ਵੀ ਖੂਹ ਦੇ ਵਿੱਚ ਜਿਹੜਾ ਡੱਡੂ ਹੈ ਨਾ, ਉਹ ਆਖਦਾ ਵੀ ਆਹ ਜਿਹੜਾ ਜਿੰਨਾ ਕੁ ਗੋਲ ਚੱਕਰ ਬਸ ਇਹੋ ਹੀ ਸਾਰੀ ਦੁਨੀਆ। ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਇਹ ਖੂਹ ਤਾਂ ਕੱਖ ਵੀ ਨਹੀਂ, ਇਹਦੋਂ ਬਾਹਰ ਨਿਕਲ ਕੇ ਤੇ ਵੇਖ ਕਿੱਡਾ ਵੱਡਾ ਸੰਸਾਰ, ਕਿੱਡੀ ਵੱਡੀ ਦੁਨੀਆ। ਪਰ ਨਹੀਂ, ਕਿਉਂਕਿ ਉਹ ਰਹਿੰਦਾ ਖੂਹ ਚ, ਇਸ ਕਰਕੇ ਖੂਹ ਹੀ ਉਹਦੇ ਵਾਸਤੇ ਸਾਰਾ ਕੁਝ ਹੈ। ਉਹਦੇ ਲਈ ਧਰਤੀ ਵੀ ਉੱਡੀ ਹੈ, ਉਹਦੇ ਲਈ ਬ੍ਰਹਿਮੰਡ ਵੀ ਉੱਡਾ ਹੈ, ਉਹਦੇ ਲਈ ਸੰਸਾਰ ਵੀ ਉੱਡਾ ਹੈ। ਇਸ ਵਾਸਤੇ ਐਸੇ ਮੇਰਾ ਮਨ ਵੇਖਿਆ ਕਿ ਮੋਹ ਅਸ਼ਾਰਾ ਪਾਰ ਨਾ ਸੂਝ। ਭਗਤ ਜੀ ਨੇ ਵੇਖੋ ਕਿੱਡੀ ਕੀਮਤੀ ਗੱਲ ਆਖੀ, ਕਹਿੰਦੇ ਜਿਨ੍ਹਾਂ ਦਾ ਮਨ ਇਸੇ ਤਰ੍ਹਾਂ ਜ਼ਹਿਰ ਵਿੱਚ ਫਸਿਆ, ਵਿਕਾਰ ਵਿੱਚ ਫਸਿਆ, ਬੁਰੀ ਆਦਤ ਵਿੱਚ ਫਸਿਆ, ਅਗਿਆਨਤਾ, ਵਹਿਮ ਭਰਮ, ਜਾਣੀ ਕਿ ਕਿਸੇ ਵੀ ਵਸਤੂ ਵਿੱਚ ਫਸਿਆ ਹੋਇਆ, ਉਹਨਾਂ ਨੂੰ ਬਾਹਰ ਦੀ ਸੋਝੀ ਨਹੀਂ ਹੋਈ। ਉਹ ਸਮਝਦੇ ਨੇ ਇਹੋ ਹੀ ਸਾਰਾ ਕੁਝ, ਇੱਥੇ ਹੀ ਸਾਰੀ ਦੁਨੀਆ, ਸਾਰਾ ਕੰਟਰੋਲ ਇਹਦੇ ਕੋਲ ਹੈ, ਇੱਥੇ ਹੀ ਸਾਨੂੰ ਸਭ ਕੁਝ ਮਿਲੇਗਾ। ਸਾਰੀ ਉਮਰ ਉੱਥੇ ਹੀ ਖਪਦੇ ਰਹਿੰਦੇ ਸੀ, ਬਾਹਰ ਨਹੀਂ ਨਿਕਲਣਾ ਚਾਹੁੰਦੇ। ਗੁਰੂ ਨੂੰ ਪਤਾ ਹੀ ਕੱਖ ਨਹੀਂ ਵੀ ਬਾਹਰ ਕੀ ਕੁਝ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ, ਭਰਮ ਕਾ ਸੰਗਲ ਤੋੜ ਨਿਰਾਲਾ, ਜਿਨ੍ਹਾਂ ਦੇ ਭਰਮ ਦੇ ਇਹ ਸੰਗਲ ਤੋੜ ਕੇ ਜਿਨ੍ਹਾਂ ਨੂੰ ਮੁਕਤ ਕਰ ਦਿੰਦਾ ਹੈ, ਹਰ ਅੰਤਰ ਹਰ ਰਸ ਪਾਇਆ, ਉਹਨਾਂ ਨੇ ਆਪਣੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ, ਪਛਾਣ ਲਿਆ, ਉਹਦੀ ਸੋਝੀ ਪ੍ਰਾਪਤ ਕਰ ਲਈ, ਉਹਨਾਂ ਨੂੰ ਸਮਝ ਆ ਗਈ ਉਹ ਰੱਬ ਤੇ ਮੇਰੇ ਅੰਦਰ ਵੀ ਹੈ, ਉਹ ਗੁਣ ਤਾਂ ਰੱਬ ਨੇ ਮੇਰੇ ਅੰਦਰ ਵੀ ਪਾਏ ਨੇ, ਮੈਂ ਵਰਤ ਕੇ ਤੇ ਵੇਖਾਂ। ਰੱਬ ਨੇ ਮੇਰੇ ਅੰਦਰ ਵੀ ਬਹੁਤ ਕੁਝ ਪਾਇਆ, ਮੈਂ ਉਹਨੂੰ ਵਰਤ ਕੇ ਵੇਖਾਂ। ਜਿਵੇਂ ਮੈਂ ਇੱਕ ਉਦਾਹਰਣ ਦਿੰਦਾ, ਵੇਖੋ ਸਿੱਖ ਇਤਿਹਾਸ ਵਿੱਚ ਸਾਨੂੰ ਬੜਾ ਕੁਝ ਪੜ੍ਹਨ ਵਾਸਤੇ ਮਿਲਦਾ। ਸਾਡੀ ਕਮਜ਼ੋਰੀ ਕਹਿ ਲਓ ਕਿ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਨ ਤੋਂ ਨਾਬਰ, ਇਨਕਾਰੀ ਨਹੀਂ ਪੜ੍ਹਦੇ, ਜਾਂ ਧਿਆਨ ਨਹੀਂ ਦਿੰਦੇ, ਜਾਂ ਵੈਸੇ ਹੀ ਸਾਨੂੰ ਲਗਾਵ, ਸ਼ੌਂਕ, ਚਾਅ ਨਹੀਂ ਹੈ। ਅੱਜ ਐਸਾ ਵਕਤ ਹੈ ਜਿਸ ਵੇਲੇ ਦੁਨੀਆ ਮੀਡੀਏ ਦੇ ਹਰ ਖੇਤਰ ਦਾ ਦੀ ਵਰਤੋਂ ਕਰਕੇ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰ ਰਹੀ ਹੈ। ਅਸੀਂ ਆਪਣੇ ਇਸ ਧਰਤੀ ਤੇ ਰਹਿਣ ਵਾਲੇ, ਇਸ ਧਰਤੀ ਦੇ ਮਹਾਨ ਪੁਰਖਾਂ ਨੂੰ, ਜਿਨ੍ਹਾਂ ਨੇ ਸਾਨੂੰ ਉਜਾਇਆ, ਪੈਦਾ ਕੀਤਾ, ਸਾਨੂੰ ਸਿੱਖੀ ਦਾ ਵਿਰਸਾ ਦਿੱਤਾ, ਸਾਡਾ ਐਡਾ ਵੱਡਾ ਇਤਿਹਾਸ ਪੈਦਾ, ਉਹਨਾਂ ਨੂੰ ਭੁੱਲਦੇ ਜਾ ਰਹੇ, ਕਿੰਨੀ ਅਜੀਬ ਗੱਲ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਸੱਜਣ ਕੋਲ ਜਾਂਦੇ ਨੇ, ਜਿਹਨੂੰ ਆਪਾਂ ਇਤਿਹਾਸ ਵਿੱਚ ਠੱਗ ਕਰਕੇ ਪੜ੍ਹਦੇ ਹਾਂ ਵੀ ਸੱਜਣ ਠੱਗ। ਠੱਗ ਕਿਉਂ ਸੀ? ਠੱਗ ਹੁੰਦਾ ਮਤਲਬ ਹੁੰਦਾ ਠੱਗੀ ਮਾਰਦਾ, ਜਾਲਸਾਜ਼ੀਆਂ ਕਰਦਾ, ਫਰੇਬ ਕਰਕੇ ਆਪਣੇ ਜਾਲ ਚ ਫਸਾ ਕੇ, ਗੱਲਾਂ ਚ ਉਲਝਾ ਕੇ, ਵਰਗਲਾ ਕੇ ਕਿਸੇ ਨੂੰ ਉਹਦਾ ਸਾਰਾ ਕੁਝ ਲੁੱਟ ਲੈਣਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਠੱਗ। ਉਹ ਦਿਨ ਦੇ ਚਾਨਣੇ ਚ ਹੀ ਸਾਰਾ ਕੁਝ ਲੁੱਟ ਲਏ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਇਤਿਹਾਸ ਵਿੱਚ ਲਿਖਿਆ, ਤੁਲੰਬਾ ਪਿੰਡ ਸੀ ਪਾਕਿਸਤਾਨ ਦੇ ਵਿੱਚ ਪੈਂਦਾ, ਉਹਨੇ ਪਾਸੇ ਮੰਦਿਰ ਮਸਜਿਦ ਬਣਾਏ ਨੇ, ਸਰਾਂ ਬਣਾਈ ਹੈ, ਜਾਨੀ ਕਿ ਵਿਖਾਵਾ ਪੂਰਾ ਪੱਕਾ ਕੀਤਾ। ਕੋਈ ਇਹ ਨਾ ਕਹਿ ਸਕੇ ਵੀ ਇਹ ਤਾਂ ਬੰਦਾ ਜੀ ਚੋਰ ਹੈ, ਠੱਗ ਹੈ, ਲਾਲਚੀ ਹੈ, ਬਦਕਾਰ ਹੈ ਨਾ। ਜਿਹੜਾ ਵੀ ਆਖੇਗਾ, ਜੇ ਇੱਕ ਬੰਦਾ ਆਖੇਗਾ ਨਾ ਇਹ ਤਾਂ ਠੱਗ ਹੈ, ਚਾਰ ਉਸ ਬੰਦੇ ਦੀ ਹਾਮੀ ਭਰਨ ਵਾਲੇ ਹੋਣ। ਗੱਲ ਹੈ, ਮੰਦਿਰ ਬਣਾਇਆ ਅਗਲੇ ਨੇ, ਮਸਜਿਦ ਬਣਾਈ, ਐਵੇਂ ਥੋੜਾ ਗੱਲ ਹੈ। ਤੂੰ ਚੰਗੇ ਭਲੇ ਬੰਦੇ ਨੂੰ ਠੱਗ ਆਖਦਾ, ਕੋਈ ਮੰਨੇਗਾ ਥੋੜੀ? ਯਾਨੀ ਕਿ ਮੰਦਿਰ ਮਸਜਿਦ ਬਣਾ ਕੇ, ਸਰਾਂ ਬਣਾ ਕੇ, ਆਏ ਗਏ ਦੀ ਸੇਵਾ ਵੀ ਨਾਲ ਕਰੀ ਜਾਣੀ ਹੈ, ਪਰ ਇਹ ਸਾਰਾ ਪੜਦਾ ਹੈ। ਇਹ ਪੜਦਾ ਕਿਸ ਵਾਸਤੇ? ਤਾਂ ਕਿ ਮੇਰਾ ਅੰਦਰ ਦਾ ਗੋਰਖ ਧੰਦਾ ਜਿਹੜਾ ਹੈ ਉਹ ਸੌਖਾ ਚੱਲ ਸਕੇ, ਸੁੱਖ। ਵੈਸੇ ਇੱਕ ਬੇਨਤੀ ਕਰਾਂ, ਸੰਸਾਰ ਵਿੱਚ ਹਰ ਗੁਨਾਹ ਨੂੰ ਲੁਕਾਉਣ ਵਾਸਤੇ ਸਾਰੇ ਪੜਦੇ ਨਿੱਕੇ ਰਹਿ ਜਾਂਦੇ ਹਨ। ਇਸ ਵਾਸਤੇ ਜਿਹੜੇ ਇੰਟਰਨੈਸ਼ਨਲ ਕਿਸਮ ਦੇ ਠੱਗ ਹੁੰਦੇ ਨੇ, ਉਹਨਾਂ ਨੇ ਸਭ ਤੋਂ ਮੋਟਾ ਪੜਦਾ ਲੱਭਿਆ, ਉਹ ਹੈ ਧਰਮ ਦਾ। ਠੱਗੀ ਮਾਰਨੀ ਹੈ ਧਰਮ ਦੇ ਨਾਮ ਤੇ ਮਾਰੋ, ਸ਼ੱਕ ਵੀ ਨਹੀਂ ਹੋਏਗਾ। ਜੇ ਦੋਵਾਂ ਚੋਂ ਨੂੰ ਸ਼ੱਕ ਹੋ ਗਿਆ, ਚਾਰ ਬੰਦੇ ਰੌਲਾ ਪਾਉਣ ਵਾਲੇ ਹੋਣਗੇ, ਵੀ ਤੁਹਾਡੇ ਹੱਕ ਚ ਡੰਗਾ ਫੜ ਕੇ ਚਲਾਉਣ ਵਾਲੇ ਹੋਣਗੇ, ਤੂੰ ਕਹਿ ਕੇ ਵੇਖ ਧਾਰਮਿਕ ਬੰਦੇ ਮਹਾਂਪੁਰਖ ਨੂੰ ਠੱਗ ਆਖਦੇ, ਤੇਰੀਆਂ ਲੱਤਾਂ ਨਹੀਂ ਤੋੜ ਦਿਆਂਗੇ ਅਸੀਂ, ਤੁਹਾਨੂੰ ਲੋੜ ਹੀ ਨਹੀਂ ਕੁਝ ਕਹਿਣ ਦੀ। ਲੋਕ ਆਪੇ ਹੀ ਲੜਨਗੇ ਤੁਹਾਡੇ ਲਈ, ਨਾਲੇ ਤੁਹਾਡੀ ਪੂਜਾ ਕਰਨਗੇ। ਜੇ ਕੋਈ ਤੁਹਾਨੂੰ ਮਾੜਾ ਵੀ ਆਖੇਗਾ, ਠੱਗ ਵੀ ਹੈ, ਜੇ ਕਿਸੇ ਨੂੰ ਸੱਚ ਸਮਝ ਆ ਗਿਆ ਨਾ ਵੀ ਬੰਦਾ ਤੇ ਮਾੜਾ ਹੈ, ਉਹਨੂੰ ਸੰਭਾਲਣ ਵਾਲੇ ਵੀ ਲੋਕ ਹੀ ਹੋਣਗੇ, ਤੁਹਾਨੂੰ ਤਾਂ ਕਰਨ ਦੀ ਲੋੜ ਹੀ ਨਹੀਂ, ਕੋਈ ਨੁਕਸਾਨ ਨਹੀਂ। ਇਸ ਵਾਸਤੇ ਮੋਟਾ ਪੜਦਾ ਲੱਭ ਲਿਆ, ਇਹ ਧਰਮ ਦਾ ਪੜਦਾ ਪਾ ਲਓ, ਸੌਖਾ ਕੰਮ ਹੈ। ਚੋਰੀ ਕਰਨੀ ਹੈ ਧਰਮ ਦੇ ਨਾਂ ਤੇ ਕਰ ਲਓ, ਠੱਗੀ ਮਾਰਨੀ ਹੈ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਮਾਰ ਲਓ, ਬੇਈਮਾਨੀ ਕਰਨੀ ਹੈ ਰੱਬ ਤੇ ਧਰਮ ਦੇ ਨਾਂ ਤੇ, ਇਹ ਕੰਮ ਚੰਗਾ ਚੱਲ ਸਕਦਾ। ਲੋਕ ਬੜੇ ਚਲਾਕ ਹਨ। ਇਸ ਵਾਰ ਤੁਸੀਂ ਇਤਿਹਾਸ ਪੜ੍ਹ ਕੇ ਵੇਖਣਾ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਬਹੁਤ ਲੰਬੇ ਸਫ਼ਰ ਕਰਦੇ, ਤਕਰੀਬਨ 8 ਸਾਲ ਜਾਂ ਥੋੜਾ ਬਹੁਤ ਇਸ ਤੋਂ ਵੱਧ ਘੱਟ ਸਮਾਂ ਹੋ ਸਕਦਾ।
पहली प्रचार फेरी जिसनों तुसी उदासी कहने हो, पहली उदासी प्रचार फेरी ते गुरु नानक साहब ने इन्ना लंबा समा लाया और इन्ने लंबे समय विच इन्ने वक्त विच गुरु नानक साहब सचे पातशाह सब तो वध पता कित्थे गए, तीर्थां ते। मन विच ख्याल आया जदों पातशाह जी दा इतिहास पढ़िया कि गुरु नानक क्यों गए ने, भला बुराइयां नूं राह पाउण वास्ते गए ने, जिहड़े भुले भटके उहनां नूं सीधे राह पाउण गए ने, अग्ञानता च डुबे होए नूं ज्ञान देण गए ने, जिन्हां कोल धर्म नहीं उहनां नूं धर्म देण गए ने, यानी कि भला करन गए ने गुरु नानक साहब। ते मन च ख्याल आया कि गुरु साहब उहनां पिंडां च जांदे जिथों कोई तीर्थां दे नहीं सी जांदा, जिथे कोई मंदरां मस्जिदां च नहीं सी जांदा, जिथे कोई दान नहीं सी करदा, जिथे कोई तीर्थ इशनान नहीं सी हो रहा, जिथे कोई वेद पाठी नहीं सी, महाराज तीर्थां ते चले गए, उत्थे तां पहले ही लोक बड़े चंगे शरीफ पाउंदे ने, तीर्थां ते आए उत्थे ते पहले ही बड़ा कुछ, नामन को तीर्थ कने मन बौरा पूजन को बो देव, उत्थे ते देवते भी ने पूजन वास्ते, नहाउण वास्ते तीर्थ दा पाणी है, पूजा पाठ करन वास्ते पंडित जी बैठे ने, उत्थे जाके समझाउण दी की लोड़ है, समझाउण दी लोड़ तां उत्थे जाके है जिस जगह दे उत्ते इह काम नहीं हो रहा है। पर गुरु महाराज तीर्थां ते गए, क्यों? साधुआं कोल गए, क्यों? पंडतां पुजारियां प्रोहतां काजियां फकीरां जोगियां जंगमां सन्यासियां उदासियां सरेवड़ियां कोल गए, क्यों? क्योंकि महाराज नूं पता सी इन्हां 100 बंदियां दे विचों मसां ही 2 बंदे धर्मी ने, 98 तां एवें पड़दा ही पाई बैठे ने, जे इह बंदे बण गए ना समझो सारी दुनिया बंदियां बण गई, जे सुधर गए समझो सब कुछ सुधर गया, क्यों? क्योंकि एक आप ही नहीं पुराए पाए हुए, इन्हां वल वेख के पता नहीं किन्ने होर उजड़ रहे ने, भुलेखे दे विच फसे होए ने, भी कोरे धर्मी ने, धर्म दा पहरावा ते धर्म कर्म करन वाले लोकां विच गुरु नानक महाराज इस करके गए क्योंकि धर्मी सन, ते धर्मी हिरदे नूं इस गल दा रंज होया कि धर्म दे नाम दे उत्ते इन्ना कुछ हो रहा है, गलत हो रहा है, इहनूं रोकणा चाहीदा। धर्मी बंदे नूं इस गल दा दुख आएगा ना कि धर्म दे नाम ते माड़ी गल होगी। वेखो ध्यान देना, जिहड़ा बंदा गुरु ग्रंथ साहिब दी बाणी नूं पढ़दा है ते गुरु ग्रंथ साहिब ते श्रद्धा रखदा है, गुरु बचना ते भरोसा रखदा है, भावें थोड़ी कमाई करदा ज्यादा करदा वखरी गल, जदों ओह गुरु ग्रंथ साहिब जी दे नाम दे उत्ते पखंड हुंदा वेखे उहनूं दुख होएगा ना कि गुरु ग्रंथ साहिब इस वास्ते थोड़ी भी गुरु ग्रंथ साहिब दे नाम ते वेखो दुनिया जिन्हें बाणी नहीं पढ़ता, जिन्हों गुरु साहब का कोई बचन चेते नहीं, जिहड़ा सिखी तो बिल्कुल ही अभ्यास प्रैक्टिस नहीं करता, उन्हें कोई फर्क नहीं पैंदा, वह कहिंदे मड़ी ते लै चलो महाराज उत्थे खंड पाठ करा देने, आपां कबर ते लै चलो गुरु ग्रंथ साहब उत्थे खंड पाठ करा देने, पर जिन्हों पता है थोड़ा बहुत भी कि गुरु ग्रंथ साहब महाराज की ने, गुरबाणी की कहिंदी है, गुरु साहबां दा इतिहास उन्हें थोड़ा बहुत जिथों भी सुने, जानी कि उहदे अंदर कोई गल है उहनूं दुख होएगा, सिख होके की करते नहीं करना चाहिए, वो खलो जाएगा डट भी जाएगा जिन्नी क बंदे की हिम्मत हो, फर्क है। गुरु नानक पातशाह धर्मी ने, संपूर्ण धर्मी, इस करके उन्होंने मन को अफसोस होया कि धर्म एड्डी पवित्र चीज है, धर्म के नाम से लोग ठगिया मारते हैं, रोकना चाहिए जिन्हें रोके जा सकन, धर्म के नाते बेईमानी करते हैं, भाई रोको जिन्ना क रोकया जा सकता, धर्म बड़ी कीमती चीज है, इन्हों समझाओ भी धर्म व्यापार करने लई नहीं, धर्म ठगी मारन लई नहीं, धर्म बेईमानी करन लई नहीं, धर्म धोखा करन लई नहीं, धर्म विखावा ते पखंड करन लई नहीं, धर्म दूजियां नूं प्रभावित करन लई नहीं, धर्म तां चंगे बन लई है, धर्म तां भला करन लई है, जे किसे नूं इह गल समझ आ गई उहदा भला हो जाएगा, नहीं तां लोक भुलेखे च पए रहणगे धर्म दे नाम दे उत्ते, सच समझाउणा सी धर्म दा सच, गुरु पातशाह महाराज समझाउण दूर दराज तक गए और उन्होंने थावां ते जाके समझाया, यानी कि मैं बेनती कर रहा धर्म के परदे दे हेठ कई बार मेरे वर्गे गुनाहगार ठग बेईमान अपना धंधा चलाउंदे ने, इस करके भी किसी नूं शक ना हो। मैं औरंगजेब का जीवन काल तुसीं पढ़ के वेखो, मैं इतिहास विचों जिन्ना कु पढ़ सकिया, मैनूं पढ़न वास्ते मिलिया कि उह 5 नमाज़ां रोज़ पढ़िया करदा सी, एक मुसलमान वास्ते शरा दे विच एक कानून है भी एक मुसलमान 5 नमाज, वैसे 6 नमाजा ने पर 5 लाजम ने, कि 5 चो काई नहीं होनी, जिहड़ा 6 पढ़ सकदा है उहनूं वाधू पुन भी मिल सकदा है, नहीं भी पढ़दा तां चलो कोई गल नहीं, पर 5 नमाजा बहुत जरूरी ने,
पंजे दियां पंजे पढ़दा सी। कुछ स्टोरियां ने लिखा है वह तस्वीर तस्वीर कहिंदे ने माड़ा माड़ा भी फेरदा तस्वीर भी कोल रखदा सी। इस्लाम वालिया को एक कैलेंडर है उन्होंने कहिंदे ने हिजरी कैलेंडर। हिजरी कैलेंडर दे विच एक महीना आउंदा है रमजान। रमजान के महीने के जेडे शराई मुसलमान ने वह रोजे रखते हैं। रोजे यानी कि वरत रखना उसका समा भी इन्ने टाइम तो लैके सवेर तो शाम की नमाज अदा करने तो बाद फिर खाना खा सकते हैं नहीं तो कुछ नहीं। वह रोजे भी रखता स रमजान का सारा महीना रोजे चलते वह रोजे भी रखता सी। मस्जिद वास्ते बड़ा पैसा दिता उन्हें काजिया बड़ा पैसा दिता भी इस्लाम का प्रचार करो कुरान का प्रचार करो। मदरसों बड़ा दान दिता मदरसे जानी कि वह थावान जिथे काजी इस्लाम की पढ़ाई कराते सन। हुण तुसीं जे उहदा आ सारा कुछ पढ़ो तो लगता भी बंदा तो बड़ा धर्मी जिहड़ा पंज नमाज़ां पढ़ता हो जिहड़ा तस्बीह फेरता हो जिहड़ा रोजे रखता हो जिहड़ा नमाज़ां पढ़ने वालियां नूं पैसा दिंदा होवे नमाजा पढ़ाउण वालियां नूं पैसा दिंदा होवे जिहड़ा मदरसियां नूं सहायता देवे मस्जिदां बनवाए वह पापी थोड़ा हो सकदे उह तां धर्मी होएगा ना जी। ये काम निके थोड़ा जिहा धार्मिक काम ने ना। पर क्यों धार्मिक सी उहदे अंदर धर्म है नहीं उहने अपने ही बाप नूं अड्डियां रगड़ रगड़ के मरन उत्ते मजबूर किया आगरे के किले विच उसनूं बंद रखा बंद रखा। मैनूं किला वेखण दा मौका मिलिया दिल्ली में एक लाल किला है एक लाल किला आगरे दे विच है उहनूं रेड फोर्ट भी कहिंदे ने अंग्रेजी दे विच। और उत्थे जिहड़ा गाइड है ना गाइड जिहड़ा तुहानूं किला विखाउंदा दसदा है इहो कोठड़ी है जिथे शाहजहान कैद रहा। शाहजहान भारत का बादशाह औरंगजेब का बाप उस किले च कैद किने कीता उहदे पुत्र औरंगजेब ने अपने भरावां नूं कतल कीता अपने पुत्रां नूं पता नहीं किन्ने ही कतल कीते। इतों तक सरमद वर्गे सूफी फकीर जिहड़े कि मुसलमान नहीं सन उन्हां नूं भी कतल कीता क्योंकि वह सच बोलते सन। ते गुरु तेग बहादुर पातशाह महाराज का इतिहास तो आप सारे बाखूबी जानते हैं कि हजूर दे नाल तीन गुरसिख कैद किए गए सन गिरफ्तार किए और दिल्ली का चांदनी चौंक इस गल का गवाह है। औरंगजेब ने कितना जुल्म किया किवें गुरु महाराज की अखा सामने तीन सिखां नूं तसीए दे के शहीद किया ते किवें गुरु तेग बहादुर पातशाह महाराज का सीस धर तों जुदा होया। फिर गुरु गोबिंद सिंह साहब का इतिहास पढ़ो सारे परिवार की शहादत जान तो प्यारे सिखां दीआं कुरबानियां महाराज ने 14 जंगा लड़नियां आनंदपुर साहब तबाह होना यह सारा इतिहास साडियां अखां सामने घूम जांदा है। जिम्मेवार कौन है देश का बादशाह ही होएगा ना जिम्मेवार उहदे दस्तखां तो बिना उहदी आग्या तो बिना तां कुछ नहीं सी हो सकदा। दरबार साहब से 1984 के तोपां ते टैंकां नाल हमला हो गया तो फौज जिहड़ी है फौज किहदे कंट्रोल च होंदी है जी राष्ट्रपति के कंट्रोल च। हुण असीं आके नहीं जी राष्ट्रपति ते सिख सी राष्ट्रपति ते धर्मी बड़ा सी खाक धर्मी सी उहदे साइडां तों बिना हमला किवें हो गया जे हो गया सी तां रौला क्यों ना पाया बोलिया उह क्यों ना। गल की है जी असीं जिन्ना मर्जी किसी नूं क्लीन चिट देई जाईए पर उहदे अधिकार जिहड़े ने उह बोलदे ने उहदे तों बिना नहीं होया कुछ उहदे हुकम नाल होया उहदे कर्म नाल होया। असीं उहनां किवें देश दी प्रधानमंत्री ने तां तक भी नहीं कीता उह तां बड़ी चंगी सी किवें हो गया जी मीटिंगां उहदे दफ्तरां च होईआं फौज दे मुखियां नाल उहदीआं गल्लां होईआं। हमला करन वास्ते जे समें दी सरकार दोषी नहीं ते कौण दोषी है फौज अपने आप ही सारा काम करी जांदी इहदा मतलब कोई कंट्रोल ही नहीं है देश दे हाथ नाल। हुण जे को कल नूं आके भी नहीं जी औरंगजेब नूं तां पता नहीं सी इस गल दा दिल्ली दे विच चांदनी चौंक च धन गुरु तेग बहादुर पातशाह ते तीन सिख शहीद कीते जा रहे ने एड्डी वड्डी घटना हो रही है ते जिथे चौंक विच महाराज दी शहीदी होई तो लाल किला किन्नी क दूर है कदे जाके वेखणा उहनूं इहनां भी ना पता लग्गा फिर उह सरकार कादी होदी बादशाह कादा है उह जो दे कहने मुताबिक सारा कुछ नहीं हो रहा तो फिर उसकी हस्ती की है। वो जिम्मेवार है हर एक घटना का हर शहादत हर कतल
हर ऐसी विपदा जिन्नी भी मुल्क विच होई सब उहदे हुक्म नाल होई। ते जे तुसी आ पढ़ो कि नमाजा पढ़ता है, रोजे रखता है, ये करता है, वो करता है धर्म के नाते, फिर तुसी आखो बंदा बड़ा धार्मिक है, पर ये काम उन्हें कर किवें लए? इहदा उत्तर बाणी दे विच है। गुरु ने बाणी दे विच आख्या बंदा जो कुछ बाहरों है जरूरी नहीं अंदरों भी हो। जो कुछ अंदर है बंदा अपने पाप नूं ढकण वास्ते कई बार धर्म का विखावा पखंड इहोजीआं चीज़ां बड़ियां करदा है। तो सब पखंड है, नमाजा, रोजे, तस्बी, माला, दान, यह सब कुछ विखावा है कि लोगों का ध्यान मेरी गुनाहगार जिंदगी वाले पासे ना जाए, पाप वाले पासे ना जाए। लोग मेरे चंगे चंगे कामों नूं वेख के अंदाजा लाउण बंदा बड़ा चंगा, बड़ा वधिया बंदा। ध्यान दिओ इन्हां गल्लां वल्ले, इह सोचण ते समझण वालियां गल्लां ने जिहड़ियां साडी बुद्धि नूं उच्चियां करदियां ने। असीं जो अखां नाल वेखदे आ उहनूं वेख के भरम जांदे आ वी कोरिया होई सारा कुछ है। एक भी लीडर जिहड़ा है ना, उह जदों किसे धर्म स्थान ते मत्था टेक जाए आपां लगदे किड्डा वड्डा धार्मिक बंदा है, एड्डी दूरों चल के आया। असीं आखदे बड़ा धार्मिक बंदा है, उह ते साडे बाबे नूं मनदा है, साडे गुरद्वारे वी आया, साडे मंदर आया, साडी मस्जिद। नहीं गुरु प्यारे, ਇਹ ਉਹਨੇ ਕਦੂ ਚ ਤੀਰ ਨਹੀਂ ਮਾਰਿਆ, ਤੁਹਾਨੂੰ ਪ੍ਰਭਾਵਿਤ ਕਰਨ ਆਇਆ ਸੀ। ਉਹਦਾ ਕੰਮ ਕਿਵੇਂ ਚੱਲਣਾ? ਵੋਟਾਂ ਨਾਲ। ਤੇ ਵੋਟਾਂ ਕਿੱਥੇ ਸਭ ਤੋਂ ਵੱਧ ਮਿਲ ਸਕਦੀਆਂ ਨੇ? ਧਾਰਮਿਕ ਜਗ੍ਹਾ ਤੇ ਮਿਲ ਸਕਦੀਆਂ ਨਾ। ਤੁਸੀਂ ਹੁਣ ਵੇਖੋ ਕਿੰਨੀ ਮਿਹਨਤ ਨਾਲ ਵੀਰਾਂ ਭੈਣਾਂ ਨੇ, ਪ੍ਰਬੰਧਕਾਂ ਨੇ ਤੁਹਾਡੇ ਤੱਕ ਸੁਨੇਹੇ ਲਾਏ ਕਿ ਗੁਰਮਤਿ ਸਮਾਗਮ ਹੋਏਗਾ। ਹੁਣ ਜਿੰਨਾ ਇਕੱਠ ਤੁਹਾਡਾ, ਹੁਣ ਇੱਥੇ ਰਾਜਨੀਤਿਕ ਬੰਦਾ ਆ ਜਾਵੇ ਉਹਦਾ ਕੰਮ ਸੌਖਾ ਹੋ ਗਿਆ। ਕੰਮ ਤੁਸੀਂ ਕੀਤਾ ਹੈ, ਸੰਗਤ ਤੁਸੀਂ ਇਕੱਠੀ ਕੀਤੀ ਹੈ। ਇਕੱਠੀ ਕਾਹਦੇ ਲਈ ਕੀਤੀ ਹੈ? ਵੀ ਆਪਾਂ ਭਾਈ ਗੁਰਮਤਿ ਦਾ ਪ੍ਰਚਾਰ ਹੋਣਾ, ਗੁਰਬਾਣੀ ਦੀ ਵਿਚਾਰ ਹੋਣੀ, ਆਪਾਂ ਸੁਣੀਏ ਤੇ ਸਮਝੀਏ। ਤੇ ਉਸ ਤਰ੍ਹਾਂ ਇਕੱਲੇ ਇਕੱਲੇ ਨੂੰ ਜਾ ਕੇ ਕਹਿਣਾ ਔਖਾ ਹੈ ਵੀ ਮੈਨੂੰ ਵੋਟ ਪਾਓ। ਇੱਥੇ ਆ ਕੇ ਜਿਹੜਾ ਮੱਥਾ ਟੇਕ ਜਾਏ, 100-200 ਤਾਂ ਖਿੱਚ ਕੇ ਉਹਨੇ ਲੈ ਹੀ ਜਾਣਾ। ਤੰਗ ਹੈ ਤਰੀਕਾ। ਅਸੀਂ ਇਸ ਕਰਕੇ ਬੇਨਤੀ ਕਰਿਆ ਕਰਦੇ ਹਾਂ, ਡੇਰੇ ਜਿਹੜੇ ਹਨ ਉਹ ਰਾਜਨੀਤਿਕ ਲੋਕਾਂ ਦੀ ਬੀ ਗਲਾਸ ਹੈ, ਯਾਨੀ ਕਿ ਵੋਟਾਂ ਇਕੱਠੀਆਂ ਕਰਕੇ ਉਹਨਾਂ ਦੇ ਖਾਤੇ ਚ ਪਵਾਉਣ ਦਾ ਢੰਗ ਹੈ। ਹੋਰ ਕੀ ਹੈ? ਇਹ ਤੇ ਧਰਮ ਦਾ ਪ੍ਰਚਾਰ ਹੀ ਕਰਨਾ। ਗੁਰਦੁਆਰੇ ਵੇਖੋ ਕਿੱਡੇ ਸੁੰਦਰ ਬਣੇ, ਇੱਥੇ ਨਹੀਂ ਹੁੰਦਾ। ਸਰੀਰ ਨੂੰ ਮੱਥੇ ਟੇਕਣਾ ਕਿਹੜੀ ਸਿੱਖੀ ਹੈ? ਕਿਸੇ ਦੇ ਸਾਧ ਦੇ ਪੈਰ ਧੋ ਕੇ ਪੀਣੇ ਕਿਹੜੀ ਗੁਰਸਿੱਖ? ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ? ਕਿੱਥੇ ਲਿਖਿਆ ਸਿੱਖ ਮਰਿਆਦਾ 'ਚ? ਆਪਣੇ ਨਾਮ ਨਾਲ ਵੱਡੇ ਵੱਡੇ ਵਿਸ਼ੇਸ਼ਣ ਲਵਾ ਕੇ ਆਪਣੀ ਪੂਜਾ ਕਰਾਉਣੀ ਕਿਹੜੀ ਗੁਰਸਿੱਖੀ ਆਖਦੀ ਹੈ? ਕੋਈ ਹੈ ਸਿੱਖੀ ਦਾ ਸੋਲ ਐਸਾ? ਜੁੱਤੀਆਂ ਨੂੰ ਮੱਥੇ ਟਿਕਾਉਣੇ, ਚੋੜਿਆਂ ਨੂੰ ਕੂੰਡੀਆਂ ਨੂੰ ਮੱਥੇ ਟਿਕਾਉਣੇ, ਕੀ ਇਹ ਗੁਰਸਿੱਖੀ ਦੇ ਵਿੱਚ ਵਾਜਬ ਹੈ? ਨਹੀਂ, ਇਹ ਕੁਤਾਹੀ ਹੈ। ਇਹ ਸਿੱਖੀ ਤੋਂ ਭੱਜਣ ਵਾਲੀ ਗੱਲ, ਸਿੱਖੀ ਨੂੰ ਬਦਾਵਾ ਦੇਣ ਵਾਲੀ ਗੱਲ, ਪਰ ਸਾਰਾ ਕੁਝ ਹੋ ਰਿਹਾ ਧਰਮ ਦੇ ਨਾਂ ਤੇ ਹੋ ਰਿਹਾ। ਸਮਝ ਜਾਣਾ ਚਾਹੀਦਾ ਹੈ ਕਿ ਇਹ ਜੋ ਕੁਝ ਸਾਨੂੰ ਵਿਖਾਈ ਦੇ ਰਿਹਾ ਇਹ ਧਰਮ ਨਹੀਂ। ਧਰਮ ਦੇ ਨਾਂ ਤੇ ਬੜਾ ਕੁਝ ਕੀਤਾ ਜਾ ਰਿਹਾ ਹੈ ਲੋਕਾਂ ਦੇ ਅੰਦਰ, ਭਰਮ, ਵਹਿਮ, ਅੰਧਵਿਸ਼ਵਾਸ ਬੜਾ ਕੁਝ ਫੈਲਾਇਆ ਜਾ ਰਿਹਾ। ਹੁਣ ਇੱਕ ਨੁਕਤਾ ਸਮਝਣਾ, ਸੱਜਣ ਕੋਲ ਗੁਰੂ ਨਾਨਕ ਮਹਾਰਾਜ ਕਹਿੰਦੇ ਵੀ ਸਾਰਾ ਕੁਝ, ਪਾਤਸ਼ਾਹ ਨੇ ਉਹ ਜਿਹਾ ਸ਼ਬਦ ਗਾਇਆ, ਸੂਈ ਰਾਗ ਦਾ ਸ਼ਬਦ ਹੈ, ਉਜਲ ਕਹਿਣਾ ਚਿਲਕਣਾ ਘੋਟਣ ਕਾਲੜੀ ਮਸ ਸੋਤਿਆਂ ਜੂਠਾ ਉਤਰੈ ਜੇ ਸੌ ਧੋਵਾਂ ਤੇ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀ ਹੈ ਤਿੱਥੇ ਖੜੇ ਦੱਸਾਂ। ਸ਼ਬਦ ਦੇ ਬੋਲ ਵੀ ਬੜੇ ਕੀਮਤੀ ਹਨ, ਸਾਰੇ ਦਾ ਸਾਰਾ ਸ਼ਬਦ। ਸ਼ਬਦ ਮਹਾਰਾਜ ਨੇ ਗਾਇਆ, ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਸ਼ਬਦ ਦੇ ਬੋਲ ਸੱਜਣ ਦੇ ਕੰਨੀ ਪਏ, ਮਨ ਅੰਦਰ ਗੁਬਾਰ ਜਿਹਾ ਉੱਠਿਆ। ਮਹਾਰਾਜ ਨੇ ਜਿਵੇਂ ਮੈਨੂੰ ਸ਼ੀਸ਼ਾ ਵਿਖਾ ਦਿੱਤਾ ਹੋ, ਸ਼ੀਸ਼ਾ ਮੈਂ ਕੀ ਹਾਂ, ਸੋਝੀ ਹੋਈ ਹੋਈ। ਗੁਰੂ ਨਾਨਕ ਮਹਾਰਾਜ ਦੇ ਕੋਲ ਆਇਆ, ਮਹਾਰਾਜ ਮੇਰੇ ਗੁਨਾਹ ਮਾਫ਼ ਹੋ ਸਕਦੇ ਨੇ? ਹਜ਼ੂਰ ਨੇ ਆਖਿਆ ਹਾਂ, ਗੁਨਾਹ ਇੱਕ ਤਰੀਕੇ ਹੀ ਮਾਫ਼ ਹੋ ਸਕਦੇ ਨੇ, ਜੇ ਬੰਦਾ ਨੇਕੀ ਕਰਨ ਵਾਲੇ ਪਾਸੇ ਤੁਰ ਪਵੇ, ਅੱਗੇ ਤੋਂ ਉਹਨਾਂ ਕਰਮਾਂ ਤੋਂ ਤੌਬਾ ਕਰ ਲਵੇ। ਖਿਮਾ ਕਰਨਾ, ਅਸੀਂ ਪਤਾ ਕੀ ਕਰਦੇ ਹਾਂ, ਆਉਂਦੇ ਹਾਂ ਆਪਣੇ ਕੀਤੇ ਗੁਨਾਹਾਂ ਦੀ ਮੁਆਫ਼ੀ ਮੰਗਦੇ ਹਾਂ, ਫਿਰ ਜਾ ਕੇ ਨਵੇਂ ਕਰਨ ਲੱਗ ਪੈਂਦੇ ਹਾਂ, ਮਹਾਰਾਜ ਨੂੰ ਮਾਫ਼ ਤੇ ਕਰ ਹੀ ਦੇਣਾ। ਇਹਨੂੰ ਢੀਠਤਾ ਹੀ ਕਹਿੰਦੇ ਨੇ, ਢੀਠ ਹੋ ਜਾਓ, ਮੰਨਣਾ ਇਹਨੇ ਨਹੀਂ ਹੈ, ਆ ਕੇ ਕਹਿ ਲੈਣੇ ਮਹਾਰਾਜ ਮਾਫ਼ ਕਰ ਦਿਓ, ਮਾਫ਼ ਕਰ ਦਿਓ, ਮਾਫ਼ ਕਰ ਦਿਓ, ਕਹੀ ਜਾਣਾ ਹੈ। ਇਹਨੇ ਵੀ ਗੁਰੂ ਮਾਫ਼ ਨਹੀਂ, ਗੁਰੂ ਮਾਫ਼ ਕਰ ਰਿਹਾ ਪਰ ਮਹਾਰਾਜ ਇਹ ਵੀ ਤੇ ਕਹਿ ਰਹੇ ਭਲਿਆ ਕੰਮ ਕਰਨੇ ਛੱਡ ਦੇ,
छड़ना कुछ कुछ नहीं, मनना भी कुछ नहीं, बस कह जाए मारे माफ कर दो, माफ कर दो, आवी गल माफ कर दो, आवी गल माफ कर दो। गुरु वेखो सानू समझा भी तो रहे ना, बदलन वास्ते भी तो हुक्म कर रहे हैं ना कि बंदिया आ काम ना कर, आ कर। ठीक है जे तेरे गुनाह माफ हो जाएंगे, पर जे तू बार बार एको काम करने ना हटे तो फिर कोई माफ नहीं होने, फिर तो तू पखंड करना है गुरु को आके महाराज माफ कर दो, ये झुकी जाना है न्यू ही जाना है महाराज आ गलती हो गई। पर बंदा अपने जे गलती पता लग गया भी यह गलती है तो छड़न की कोशिश कर, पर नहीं वो छड़ना कुछ नहीं। असि सोचते हैं बस कल मथे रगड़ लैण के नाल सारा कुछ हो जाए, गुरु की गल एक भी ना मननी पवे, किवें गल बनेगी, किवें बनेगी गल। कल्ली अपनी जबान तो यह गल कह देना भी मारे गुनाह माफ कर दो, पाप माफ, गलती हो गई क्षमा कर दो, इन्हें नाल गल बन जाए नहीं बनेगी। बाणी का हुक्म पढ़ो, पिछले औगण बख्श लए प्रभ आगे मार्ग पावे, पिछले औगण बख्श ले, बख्श जानी के छड़ देते, चल मैं उन्हां दा जिक्र नहीं कर, आपां सब छड़ दे, लिस्ट पढ़ दे, पर शर्त है ना आगे मार्ग पावे, गां सीधा होके चल। ਇਹ ਨਾ ਕਿ ਪਿਛਲੇ ਔਗਣ ਨੂੰ ਮੁਆਫ ਕਰਾਉਂਦਾ ਜਾਏ ਤੇ ਗਾਂਹ ਆ ਕੇ ਉਹ ਵੀ ਕਰਦਾ ਜਾਏ, ਤੇ ਛੱਡਣਾ ਕੁਝ ਨਹੀਂ, ਮੰਨਣਾ ਕੁਝ ਨਹੀਂ, ਮਰਜ਼ੀ ਆਪਣੀ ਕਰਨੀ ਹੈ। ਪਰ ਮਹਾਰਾਜ ਜਿੰਨੇ ਮੈਂ ਕਰੀ ਜਾਵਾਂ ਨਾ ਪਾਪ, ਤੁਸੀਂ ਪਿਛਲੇ ਸਾਰੇ ਪਾੜਦੇ ਜਾਇਆ ਕਰੋ, ਮੈਂ ਨਵੇਂ ਕਰੀ ਜਾਣਾ, ਤੇ ਤੁਸੀਂ ਵੀ ਰੁੱਝੇ ਰਹੋਗੇ, ਮੈਂ ਵੀ ਰੁੱਝਿਆ ਰਹਾਂਗਾ। ਬੰਦਾ ਇਸ ਤਰ੍ਹਾਂ ਦਾ ਕੰਮ ਚਾਹੁੰਦਾ ਰੈਡੀਮੇਡ, ਕਿ ਮੇਰੇ ਕਹਿਣ ਨਾਲ ਹੀ ਸਾਰਾ ਕੁਝ ਹੋ ਜਾਏ, ਮੈਂ ਪੈਸੇ ਦਾਨ ਕਰਦਿਆਂ ਮਹਾਰਾਜ ਮੈਨੂੰ ਗੁਰਮੁਖ ਹੋਣ ਦਾ ਸਰਟੀਫਿਕੇਟ ਦੇ ਦੇਣ, ਫਲਾਨਾ ਮੈਨੂੰ ਸਰੋਪਾ ਦੇ ਦੇਵੇ ਤੇ ਮੈਂ ਗੁਰਮੁਖ ਬਣ ਜਾ। ਲੋਕ ਇਸ ਤਰ੍ਹਾਂ ਦਾ ਰੈਡੀਮੇਡ ਬਦਲਣਾ ਨਹੀਂ ਚਾਹੁੰਦੇ, ਮੈਂ ਬੇਈਮਾਨੀ ਕਰਦਾ ਤੇ ਕਰਦਾ ਹੀ ਰਵਾਂ, ਝੂਠ ਬੋਲਦਾ ਬੋਲਦਾ ਹੀ ਰਵਾਂ, ਧੱਕਾ ਕਰਦਾ ਕਰਦਾ ਹੀ ਰਵਾਂ, ਜ਼ੁਲਮ ਕਰਦਾ ਤੇ ਕਰੀ ਚੱਲਾਂ, ਮੈਨੂੰ ਆਪਣਾ ਆਪ ਸੁਧਾਰਨਾ ਨਾ ਪਵੇ। ਜਦੋਂ ਕਿ ਧਰਮ ਇੱਥੇ ਕੀ ਕਹਿੰਦਾ, ਜਨ ਨਾਨਕ ਬਿਨ ਆਪਾ ਜੀਨੇ ਮਿਟੈ ਨਾ ਕਾਹੀ। ਇੱਥੇ ਗੁਰੂ ਆਖਦਾ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁੱਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ, ਆਪੇ ਨੂੰ ਸਵਾਰ। ਭਗਤ ਰਵਿਦਾਸ ਜੀ ਕਾਂਸ਼ੀ ਦੇ ਨਜ਼ਦੀਕ ਉਹਨਾਂ ਦਾ ਪਿੰਡ ਪੈਂਦਾ ਸੀ, ਜਿੱਥੇ ਉਹ ਜੁੱਤੀਆਂ ਗੰਢਣ ਦੀ ਕਿਰਤ ਕਰਦੇ ਸਨ। ਇਹ ਕਿਰਤ ਹੈ ਪੇਟ ਪਾਲਣ ਵਾਸਤੇ, ਜੀਵਨ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ। ਇੱਕ ਸੱਜਣ ਜ਼ਿਮੀਂਦਾਰ ਉਹਨਾਂ ਨੂੰ ਰੋਜ਼ ਦੁੱਧ ਪਾਉਣ ਉਹਨਾਂ ਦੇ ਘਰ ਆਇਆ ਕਰਦਾ ਸੀ। ਉਹਨੇ ਕਹਿ ਛੱਡਣਾ, ਭਗਤ ਜੀ ਤੁਸੀਂ ਤੇ ਰੱਬ ਨਾਲ ਜੁੜੇ ਹੋਏ ਹੋ, ਬੜੇ ਉੱਚੀ ਅਵਸਥਾ ਵਾਲੇ ਹੋ, ਸਾਨੂੰ ਵੀ ਕਿਤੇ ਰੱਬ ਦੇ ਨਾਮ ਦੀ ਦਾਤ ਦੇ ਦਿਓ। ਹੁਣ ਉਹਨੇ ਇਸ ਤਰ੍ਹਾਂ ਗੱਲ ਕਰ ਲਈ ਜਿਵੇਂ ਕਿਸੇ ਨੂੰ ਮਾਹੌਲ ਕਰੀ, ਜਿਵੇਂ ਅਸੀਂ ਕਿਸੇ ਨੂੰ ਕਹਿੰਦੇ ਉਹ ਬਾਬੇ ਸਾਡੇ ਹੱਕ ਚ ਵੀ ਅਰਦਾਸ ਕਰ ਦਿਓ। ਕਈ ਵਾਰ ਅਸੀਂ ਇਸ ਤਰ੍ਹਾਂ ਚਲਾਵੀ ਜੀ ਗੱਲ ਕਰਦੇ, ਉਹ ਤਾਂ ਕਰਦਾ ਹੈਗਾ ਤੂੰ ਮੰਨਣ ਲਈ ਰਾਜੀ, ਉਹ ਤਾਂ ਕਰ ਹੀ ਜਾਏਗਾ, ਉਹਨੂੰ ਤਾਂ ਕਹਿਣਾ ਹੀ ਕਹਿਣਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਉਹਦਾ ਫਰਜ਼ ਹੈ, ਉਹਦਾ ਧਰਮ ਹੈ। ਉਹਨੇ ਇਸ ਤਰ੍ਹਾਂ ਕਹਿ ਛੱਡਣਾ, ਭਗਤ ਜੀ ਨੇ ਕਈ ਵਾਰ ਉਹਨੂੰ ਟੋਕਣਾ ਵੀ ਇਹ ਗੱਲਾਂ ਐਵੇਂ ਮੇਰੇ ਕਹਿਣ ਨਾਲ ਤੂੰ ਧਰਮ ਦੀ ਥੋੜ੍ਹਾ ਹੋ ਜਾਏਗਾ, ਥੋੜ੍ਹੀ ਬਹੁਤ ਤੂੰ ਵੀ ਤੇ ਮਿਹਨਤ ਕਰਨਾ, ਜਿੱਥੇ ਮੇਰੀ ਲੋੜ ਹੈ ਮੈਂ ਪੂਰੀ ਕਰ ਦਿਆਂਗਾ, ਜਿੱਥੇ ਤੇਰੀ ਲੋੜ ਹੈ ਤੈਨੂੰ ਹੀ ਕਰਨਾ ਪੈਣਾ, ਮੇਰੇ ਹੱਥ ਤੇ ਸਾਰਾ ਕੁਝ ਨਹੀਂ ਹੋਣਾ। ਪਰ ਜਾਂਦੇ ਜਾਂਦਿਆਂ ਭਗਤ ਜੀ ਕਿਤੇ ਸਾਡੇ ਵੀ ਝੋਲੀ ਚ ਖੈਰ ਪਾ ਦਿਓ, ਬਹਿਣਾ ਨਹੀਂ, ਸੁਣਨਾ ਕੁਝ ਨਹੀਂ, ਮੰਨਣਾ ਕੁਝ ਨਹੀਂ, ਬਸ ਕਿਵੇਂ ਖੈਰ ਪੈ। ਇੱਕ ਤਰ੍ਹਾਂ ਦਾ ਵੈਰ, ਇੱਕ ਤਰ੍ਹਾਂ ਬਣੀ ਹੋਈ ਗੱਲ ਉਸੇ ਤਰ੍ਹਾਂ ਹੀ ਕਹਿ ਦੇਣੀ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਇੱਕ ਦੂਜੇ। ਇੱਕ ਦੇ ਨਾਲ ਭਗਤ ਜੀ ਨੇ, ਭਗਤ ਜੀ ਜਾਣਦੇ ਸਨ ਕਿ ਇਹਨੇ ਟਾਲਣਾ ਤੇ ਹੈ ਨਹੀਂ, ਅੱਜ ਫੇਰ ਆਖੇਗਾ। ਉਹ ਜਿਹੜੇ ਭਾਂਡੇ ਚ ਮਿੱਟੀ ਦਾ ਭਾਂਡਾ ਹੁੰਦਾ ਜਿਹਦੇ ਚ ਚਮੜਾ ਭਿਉਂ ਕੇ ਰੱਖਦੇ ਨੇ, ਉਹਦੇ ਚ ਬੋਲ ਲੱਗ ਪੈਂਦੀ ਹੈ, ਪਾਣੀ ਗੰਦਾ ਹੁੰਦਾ, ਉਹ ਖਾਲੀ ਕਰਕੇ ਨਾ ਡੋਲ ਕੇ ਪਾਣੀ ਉਹ ਅੱਗੇ ਕਰਦਾ ਪੇਟ ਪਾ ਦਿੰਦਾ। ਉਹ ਜ਼ਿਮੀਦਾਰ ਕਹਿਣ ਲੱਗਿਆ ਜੀ ਭਗਤ ਜੀ ਇਹਦੇ ਚ ਦੁੱਧ ਨਹੀਂ ਪੈਣਾ। ਕਹਿੰਦੇ ਕਿਉਂ ਨਹੀਂ ਪਾ ਦੇ, ਖਾਲੀ ਰੱਖਿਆ। ਕਹਿੰਦਾ ਜੀ ਨਹੀਂ ਪੈਣਾ ਇਹਦੇ ਵਿੱਚ, ਤੁਹਾਨੂੰ ਆਪਣੇ ਕਿੱਤੇ ਦਾ ਪਤਾ, ਮੈਨੂੰ ਆਪਣੇ ਕਿੱਤੇ ਦਾ ਪਤਾ। ਦੁੱਧ ਤੇ ਇਹੋ ਜਿਹੀ ਚੀਜ਼ ਹੈ, ਗੰਦੀ ਵਾਸ਼ਨਾ ਆਉਂਦੀ ਹੋਵੇ ਭਾਂਡੇ ਦੇ ਵਿੱਚ ਤਾਂ ਵੀ ਖਰਾਬ ਹੋ ਜਾਂਦਾ, ਭਾਂਡਾ ਭਾਵੇਂ ਸਾਫ਼ ਕੀਤਾ ਹੋਵੇ। ਤੇ ਆਹ ਤਾਂ ਇੰਨਾ ਪਲੀਤ ਭਾਂਡਾ ਹੈ,
ਇਹਦੇ ਚੋਂ ਚਮੜੇ ਦੀ ਗੋਰ ਆਉਂਦੀ ਹੈ, ਇਹਦੇ ਚ ਤੁਸੀਂ ਚਮੜਾ ਭਿਉਂ ਕੇ ਰੱਖਦੇ ਹੋ, ਗੰਦਾ ਪਾਣੀ ਹੁਣੇ ਤੁਸੀਂ ਮੇਰੇ ਸਾਹਮਣੇ ਡੋਲਿਆ, ਇਹਦੇ ਚ ਦੁੱਧ ਕਿਵੇਂ ਲੈ ਜਾਏਗਾ? ਕੋਈ ਚੰਗਾ ਭਾਂਡਾ ਲਿਆਓ। ਭਗਤ ਜੀ ਕਹਿਣ ਲੱਗੇ, ਪਤਾ ਤੇ ਮੈਨੂੰ ਵੀ ਹੈ ਵੀ ਇਹਦੇ ਵਿੱਚ ਦੁੱਧ ਨਹੀਂ ਪੈ ਸਕਦਾ, ਪਰ ਇਹ ਰੋਜ਼ ਜਿਹੜਾ ਤੂੰ ਆ ਕੇ ਮੈਨੂੰ ਸਵਾਲ ਕਰਦੇ ਨਾ, ਰੋਜ਼ ਮੇਰੇ ਸਾਹਮਣੇ ਭੁਲੇਖਾ ਖੜਾ ਕਰਦੇ ਨੇ, ਉਹਦਾ ਉੱਤਰ ਤੈਨੂੰ ਦਿੰਦਾ। ਕਹਿਣ ਲੱਗਿਆ ਜੀ ਕੀ? ਕਹਿਣ ਲੱਗੇ ਰੋਜ਼ ਮੰਗਦਾ ਭਗਤ ਜੀ ਕਿਤੇ ਸਾਨੂੰ ਵੀ ਰੱਬ ਦਾ ਨਾਮ ਦੇ ਦਿਓ, ਭਗਤ ਜੀ ਕਿਤੇ ਸਾਡੀ ਝੋਲੀ ਵੀ ਖੈਰ ਪਾ ਦਿਓ। ਰੋਜ਼ ਇਤਨਾ ਕਹਿੰਦੇ ਤੇ ਤੁਰ ਜਾਂਦੇ, ਨਾ ਕੁਛ ਸੁਣਨਾ, ਨਾ ਮੰਨਣਾ, ਨਾ ਕਮਾਉਣਾ। ਇਹ ਤਾਂ ਇਸ ਕਰਕੇ ਭਾਂਡਾ ਤੇਰੇ ਅੱਗੇ ਕੀਤਾ ਵੀ ਜਿਵੇਂ ਤੈਨੂੰ ਪਤਾ ਹੈਗਾ ਵੀ ਇਹ ਦੁੱਧ ਇਸ ਭਾਂਡੇ 'ਚ ਨਹੀਂ ਰਹਿ ਸਕਦਾ, ਉਸੇ ਤਰ੍ਹਾਂ ਮੈਨੂੰ ਵੀ ਪਤਾ ਹੈ ਹਿਰਦੇ ਦਾ ਭਾਂਡਾ ਖਾਲੀ ਕੀਤੇ ਬਿਨਾਂ ਤੇ ਸਾਫ਼ ਕੀਤੇ ਬਿਨਾਂ ਰੱਬ ਦਾ ਨਾਮ ਵਿੱਚ ਨਹੀਂ ਸਮਾਉਂਦਾ, ਗੱਲਾਂ ਜਿੰਨੀਆਂ ਨੂੰ ਮਰਜ਼ੀ ਕਰੀ ਜਾਵੇ। ਭਾਂਡਾ ਸਾਫ਼ ਕਰਨਾ ਪੈਂਦਾ ਤੇ ਖਾਲੀ ਕਰਨਾ ਪੈਂਦਾ, ਦੋ ਸ਼ਰਤਾਂ ਨੇ। ਇਹ ਥੋੜ੍ਹੀ ਵੀ ਕੰਨਾਂ 'ਚ ਚਾਰ ਸ਼ਬਦ ਠੋਸ ਦਿੱਤੇ ਵੀ ਲਓ ਜੀ ਇਹਨੂੰ ਨਾਮ ਮਿਲ ਗਿਆ। ਕਿਵੇਂ ਮਿਲ ਗਿਆ ਵੀ? ਕਿਵੇਂ ਮਿਲ ਗਿਆ? ਕੋਈ ਸੇਲ ਲੱਗੀ ਹੈ ਨਾਮ ਦੀ ਸੰਸਾਰ ਵਿੱਚ? ਨਹੀਂ ਮਿਲ ਸਕਦਾ। ਜਿੰਨੇ ਮਰਜ਼ੀ ਚਾਰ ਤੱਕ ਹੀ ਅੱਠ ਸ਼ਬਦ ਲੈ ਲਓ, 40 ਸ਼ਬਦ ਲੈ ਲਓ, ਕੋਈ ਫਰਕ ਨਹੀਂ ਪੈਂਦਾ। ਇਕੱਲੇ ਕੰਨਾਂ ਦੇ ਵਿੱਚ ਗੁਪਤ ਰੂਪ ਵਿੱਚ ਚਾਰ ਸ਼ਬਦ ਅਖਵਾ ਲੈਣ ਨਾਲ ਕੋਈ ਨਾਮੀ ਨਹੀਂ ਹੁੰਦਾ। ਜਿਹੜੇ ਨਾਮੀ ਹੁੰਦੇ ਨੇ ਉਹਨਾਂ ਦੇ ਜੀਵਨ ਦੀਆਂ ਨਿਸ਼ਾਨੀਆਂ ਗੁਰੂ ਗ੍ਰੰਥ ਸਾਹਿਬ ਨੇ ਬਿਆਨ ਕੀਤੀਆਂ ਨੇ ਕਿ ਉਹ ਨਾਮੀ ਪੁਰਖ ਕੈਸੇ ਹੁੰਦੇ ਨੇ, ਉਹਨਾਂ ਦਾ ਜੀਵਨ ਕੈਸਾ ਹੈ। ਕੀ ਸਾਡੀ ਆਤਮਾ ਮਾਇਆ ਦੇ ਬੰਧਨ ਤੋਂ ਮੁਕਤ ਹੋ ਕੇ ਹੌਲੀ ਹੌਲੀ ਪਰਮਾਤਮਾ ਵੱਲ ਤੁਰਦੀ ਹੈ, ਅਭੇਦ ਹੋਣ ਦਾ ਯਤਨ ਕਰਦੀ? ਕੀ ਸਾਡੇ ਮਨ ਤੋਂ ਆਪਣਾ ਦੀ ਮੈਲ ਹੌਲੀ ਹੌਲੀ ਲਹਿ ਰਹੀ ਹੈ? ਕੀ ਸਾਡੀਆਂ ਮੰਦੀਆਂ ਵਾਸ਼ਨਾਵਾਂ ਤੇ ਆਦਤਾਂ ਛੁੱਟ ਰਹੀਆਂ ਨੇ? ਕੀ ਵਿਕਾਰੀ ਸੁਭਾਅ ਸਾਡੇ ਅੰਦਰੋਂ ਹੌਲੀ ਹੌਲੀ ਖਤਮ ਹੋ ਰਿਹਾ ਹੈ? ਕੀ ਮਾੜੇ ਖਿਆਲ ਸਾਡੇ ਅੰਦਰੋਂ ਵਿਸ ਰਹੇ ਨੇ? ਕੀ ਲੋਕ ਭਲਾਈ ਲਈ ਸਾਡੇ ਅੰਦਰੋਂ ਉਤਸ਼ਾਹ ਪੈਦਾ ਹੋ ਰਿਹਾ ਹੈ? ਕੀ ਸੇਵਾ ਵਾਲੇ ਪਾਸੇ ਸਾਡਾ ਚਿੱਤ ਕਰਦਾ ਹੈ? ਕੀ ਸਵਾਰਥ ਤੋਂ ਉੱਪਰ ਉੱਠ ਕੇ ਪਰਉਪਕਾਰੀ ਬਣਨ ਦਾ ਸੁਭਾਅ ਪੈਦਾ ਹੋ ਰਿਹਾ ਹੈ? ਲਗਨ ਲੱਗ ਰਹੀ ਹੈ ਇਸ ਪਾਸੇ? ਕੀ ਸੱਤ ਸੰਗਤ ਵਿੱਚ ਬੈਠਣ ਦਾ ਸੁਭਾਅ ਬਣ ਰਿਹਾ ਹੈ? ਬੜੀਆਂ ਗੱਲਾਂ ਨੇ ਜਿਹੜੀਆਂ ਨਿਸ਼ਾਨੀਆਂ ਨੇ, ਬੰਦਾ ਨਾਮ ਵਾਲੇ ਪਾਸੇ ਤੁਰ ਕੇ। ਐਵੇਂ ਥੋੜ੍ਹੀ ਹੈ ਕਿ ਜਿਵੇਂ ਫੋਨ ਵਾਈਬ੍ਰੇਸ਼ਨ 'ਤੇ ਲੱਗਾ ਹੋਵੇ, ਬੰਦਾ ਮੂੰਹ ਦੇ ਉੱਤੇ ਖੇਸ ਲੈ ਕੇ ਅਤੇ ਇਸ ਤਰ੍ਹਾਂ ਢਿੱਲੀ ਤੁਰਿਆ ਜਾਏ ਕਿ ਮੈਂ ਤਾਂ ਨਾਮ ਜਪ ਰਿਹਾ। ਇਸ ਤਰ੍ਹਾਂ ਗੱਲਾਂ ਨਹੀਂ ਬਣਦੀਆਂ। ਗੁਰਬਾਣੀ ਨੇ ਐਡਾ ਵੱਡਾ ਭੰਡਾਰ ਜਿਹੜਾ ਦਿੱਤਾ, ਉਹਦੇ ਵਿੱਚ ਨਿਸ਼ਾਨੀਆਂ ਨੇ, ਬਾਕਾਇਦਾ ਨਿਸ਼ਾਨੀਆਂ ਨੇ। ਉਹ ਵੱਖਰੀ ਗੱਲ ਹੈ ਵੀ ਅਸੀਂ ਕਿਸੇ ਵਿਅਕਤੀ ਦੀ ਗੱਲ ਨੂੰ ਮਾਨਤਾ ਜ਼ਿਆਦਾ ਦਿੱਤੀ ਹੈ, ਗੁਰਬਾਣੀ ਦੀ ਗੱਲ ਨੂੰ ਅਸੀਂ ਮਾਨਤਾ ਘੱਟ ਦਿੱਤੀ ਹੈ। ਧਿਆਨ ਦੇਣ ਯੋਗ ਹੈ ਇਹ ਵਾਰ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਗਾਇਆ, ਉਸਨੇ ਸੁਣ ਲਿਆ ਕਿ ਮਹਾਰਾਜ ਮੇਰੇ ਗੁਨਾਹ ਕਿਵੇਂ ਮਾਫ਼ ਹੋਣਗੇ। ਸਵਾਦ ਤਦੋਂ ਹੀ ਆਉਂਦਾ ਜਦੋਂ ਆਪਣਾ ਮਨ ਕਰੇ ਆਪਣੇ ਔਗਣ ਦੀ ਮਾਫ਼ੀ ਮੰਗ ਲਈਏ, ਦੂਜੇ ਦੇ ਆਖਿਆ ਕੌਣ ਮਾਫ਼ੀ ਮੰਗਦਾ? ਮੌਕੇ ਤੇ ਫੜਿਆ ਗਿਆ ਚੋਰੀ ਕਰਦਾ, ਚੋਰ ਵੀ ਆਖਦਾ ਤੁਹਾਨੂੰ ਭੁਲੇਖਾ ਪਿਆ, ਮੈਂ ਤਾਂ ਸਿੱਧੇ ਘਰ ਗਿਆ ਸੀ ਪੈਸੇ ਚੁੱਕ ਕੇ। ਮੰਨਦਾ ਹੈ? ਕਿਸੇ ਦੇ ਮਨਾਇਆ ਕੋਈ ਨਹੀਂ ਮੰਨਦਾ। ਸੁਧਰਦਾ ਬੰਦਾ ਉਦੋਂ ਹੀ ਜਦੋਂ ਅੰਦਰੋਂ ਆਵਾਜ਼ ਆਏ ਮੈਂ ਆਪਣੇ ਪਾਪ ਦੀ ਮਾਫ਼ੀ ਮੰਗ ਲਾ, ਉਦੋਂ ਹੀ ਬੰਦਾ ਸੁਧਰਦਾ, ਨਹੀਂ ਤੇ ਨਹੀਂ ਸੁਧਰਦਾ। ਕਿਸੇ ਦੇ ਮਨਾਇਆ ਕੋਈ ਨਹੀਂ ਮੰਨਦਾ, ਨਾ ਕਿਸੇ ਦੇ ਹਟਾਇਆ ਕੋਈ ਹਟਦਾ। ਗੁਰੂ ਤਾਂ ਕੇਵਲ ਸਾਡੇ ਅੰਦਰ ਇਹ ਗਿਆਨ ਦੀ ਦਾਤ ਪਾ ਕੇ ਸਾਡੇ ਅੰਦਰ ਆਤਮ ਨੂੰ ਜਗਾਉਣਾ ਚਾਹੁੰਦਾ ਵੀ ਬੰਦਿਆ ਤੂੰ ਅੰਦਰੋਂ ਜਾ ਕੇ ਤਾਂ ਗੱਲ ਬਣਦੀ ਹੈ, ਉਸ ਤਰ੍ਹਾਂ ਨਹੀਂ ਬਣਨੀ। ਤੂੰ ਅੰਦਰੋਂ ਸੁਚੇਤ ਹੋਵੇ ਤਾਂ ਕਹਾਣੀ ਸਿਰੇ ਚੜ੍ਹਨੀ ਹੈ, ਨਹੀਂ ਤੇ ਨਹੀਂ ਚੜ੍ਹਦੀ, ਨਹੀਂ ਤੇ ਨਹੀਂ ਗੱਲ ਬਣੇ। ਆਪਣੇ ਆਪ ਨੂੰ ਗੁਰੂ ਦਾ ਸ਼ਬਦ ਸੁਣਾਉਣ ਦੀ ਕੋਸ਼ਿਸ਼ ਕਰ, ਆਪਣੇ ਮਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਬਾਣੀ ਦੇ ਰਾਹੀਂ, ਫਿਰ ਫਰਕ ਪਵੇਗਾ, ਫਿਰ ਫਰਕ ਪਏਗਾ। ਦੇਖੋ ਨਾ ਅਸੀਂ ਪਾਠ ਗੁਰੂ ਪਾਤਸ਼ਾਹ ਦੀ ਬਾਣੀ ਦਾ ਕਰਵਾਉਂਦੇ ਹਾਂ ਤੇ ਸਪੀਕਰ ਦਾ ਮੂੰਹ ਗੁਆਂਢੀਆਂ ਦੇ ਘਰ ਨੂੰ ਕਰਦੇ ਨੇ ਵੀ ਸਾਰਾ ਖੰਡ ਪਾਠੇ ਹੋਏ ਸੁਣ, ਸਾਡੇ ਪਰਿਵਾਰ ਅਸੀਂ ਤੇ ਰਖਾਇਆ ਸੁਣ ਲੋਕੀ ਇਤਰੇ ਹੁੰਦਾ ਹੈ। ਗੁਆਂਢੀ ਔਕੇ ਸੌਕੇ ਫਿਰ ਤਿੰਨ ਦਿਨ ਕੱਢਦੇ ਨੇ ਵੀ ਆਪਣਾ ਕੀ ਹੈ, ਕੋਈ ਨਹੀਂ ਜਦੋਂ ਅਸੀਂ ਰਖਾਇਆ ਤੁਹਾਨੂੰ ਦੱਸਾਂਗੇ, ਇਤਰੇ ਹੀ ਨਾ ਜੀ। ਕੌਣ ਕੋਲ ਪਵੇ ਕੌਣ ਸੁਣੇ, ਹਰ ਇੱਕ ਨੂੰ ਲੱਗਦਾ ਹੈ ਵੀ ਬੋਝ ਹੈ, ਧਿਆਨ ਦੇਣਾ, ਹਰ ਇੱਕ ਨੂੰ ਲੱਗਦਾ ਹੈ। ਮੈਂ ਚਾਹ ਪਾਣੀ ਬਣਾ ਦਿਆਂਗਾ, ਆਉਣ ਵਾਲੇ ਨੂੰ ਫੜਾ ਦਿਆਂਗਾ, ਦਰੀਆਂ ਲੈ ਆਵਾਂ, ਭਾਂਡੇ ਲੈ ਆਵਾਂ, ਚੱਲਦਾ ਫਿਰਦਾ ਗਾ, ਅੰਦਰ ਕੌਣ ਬੈਠੇ, ਇੱਡੀ ਵੱਡੀ ਸਜ਼ਾ ਕੌਣ ਹੋ ਗਈ? ਹਿੰਮਤ ਕਰੂ, ਮਨ ਮਨ ਇਹੋ ਹੀ ਕਹਿੰਦਾ, ਇਹ ਤਾਂ ਔਖਾ ਕੰਮ ਹੈ, ਇੱਡਾ ਲੰਮਾ ਸਮਾਂ ਕੌਣ ਸਜ਼ਾ ਪਾ, ਸਾਰੀ ਰਾਤ ਕੌਣ ਬੈਠਾ ਰਹੇ? ਨਾ ਨਾ, ਇਹ ਕੰਮ ਨਹੀਂ ਸੌਖਾ ਹੋਣਾ। ਕਿਉਂ ਕਰਦਾ? ਕਾਰਨ ਕੀ ਹੈ? ਲਗਨ ਲਈ ਨਹੀਂ ਹੈ ਮਨ, ਲਗਨ ਨਹੀਂ ਹੈ।
इस करके सानू लगता है सारे काम सौखे आ काम नहीं हो सकता है, बड़ा औखा है। क्यों करिए? पर सोचण दी बात है, गुरबाणी तां रूह दी खुराक धक्के नाल ना किसे नूं दित्ती जा सकदी है ते ना खाधी ही जाणी है। जे मैं भी आखां ना मैं धक्के नाल खा लवां, नहीं खाधी जाणी। जे तुसीं आखो भी धक्के नाल दे दईए नूं खुराक, तां भी नहीं लई जाणी। इह तां रूह दी खुराक है, इह जिन्ना तुहाडा मन करदा ना उस ढंग नाल ही ग्रहण कीती जा सकदी। ये तो मौज की बात है, ये तो आनंद मानन की चीज है। इहदा जिस तरह आनंद मनुख का मन खुशी नाल कबूल कर सकता है, धक्के नाल नहीं कर सकता। तो असीं धक्कियां दे कर्म करते हैं, बंधेज बनाए ने असीं। तो बंधेज जिहड़े ने फिर साढ़े सूत नहीं आउंदी कहानी, उल्ट जाता है मन, असीं फिर आखते हैं चलो। हुण ध्यान देना, गुरु नानक पातशाह महाराज ने जिहड़ा उस जगह से उपदेश दिता, मन राजी हो गया कि महाराज मेरे गुनाह माफ कर दे। हजूर ने आखिया माफ हो जाएंगे जे अगे तो तौबा कर रहे, चंगे कर्म करेगा मंदे लेख बदल जाने, जिहड़ियां लकीरां तू वाहियां ने आप ही मिटनियां पैणगियां, जिहड़े पाप कर्म तू कीते ने तैनू आप तब्दील करने पैणगे। झूठ बोलिया तो सच बोल दे, लुटे तो वंडना शुरू कर दे, सौखा ढंग है। इवें कर्म बदल जाता है, कर्म बदल गया इंसान बदल गया। गरीब नवाज के इस उपदेश में उसने मनिया कि कमाना शुरू किया, तो भाई सजण हो गए। भाई सजण जिहड़ी बेनती मैं कर रहा कि गुरु नानक महाराज ने उन्हें कुताबा दिता, कोई तवीत दिता, कोई उसको पानी मंत्र के फूका मार के दिता कि इसको पीन नाल तेरा मन बदल जाएगा। शब्द दिता, शब्द सुनाया, बाणी का असर मन उत्ते सुरत उत्ते होया, ते मंदे अमल करने वाला नेक गुरमुख हो गया। यह है गुरमुख, यह है गुरसिक्खी। तरीका भी यह होर कोई ढंग नहीं, होर कोई तरीका नहीं। भाव है कि बाहरों कुछ भी नहीं पाया उसने अंदर, सारिया खूबियां रब ने उस मनुख अंदर पाइया ने, गुरु ने उन्होंने जगाया है, उस सुते हुए जगा दिता, सुचेत कर दिता। बाणी का वाक पढ़ो, बाहर ढूंढन ते छूट परे, गुर घर की माहे दिखाया, अनुभव अचरज रूप प्रभ देखिया, मेरा मन छोट न कत हूं जाया था। सतगुरु ने ऐसे किया, बाहर ढूंढत बहुत दुख पावै, घर अमृत घर माही। ढूंढ रहा है, बाहर लग रहा है, कोई भी मिट्टी की ढेरी बना के उत्ते हरिया कपड़ा पा दे, तू आंदा तेन कोई कह दे इतों मिल सकता, तू चलिया जा, तू नहीं पुछदा, तू नहीं खोजदा, तू नहीं विचारदा, तू चले जा, क्योंकि तू बाहर ढूंढदा, तेन भुलेखा सब कुछ बाहर है, सारा कुछ उत्थे फलाना उत्थे। मैं कई बार हैरान हूं, जेडे दूजे पिंड वाले और साडे पिंड आ रहे हैं, ऐस पिंड वाले दूजे पिंड जा रहे हैं, वह पिंड वाले गांह किसी होर पिंड जा रहे हैं, क्योंकि उन्होंने लगता भी उत्थे कुछ है। ਸਾਨੂੰ ਆਪਣੇ ਪਿੰਡੋਂ ਨਹੀਂ ਲੱਭਦਾ, ਉਹਨਾਂ ਨੂੰ ਆਪਣੇ ਪਿੰਡੋਂ ਨਹੀਂ ਲੱਭਦਾ, ਜਿਨ੍ਹਾਂ ਦੇ ਅਸੀਂ ਜਾਂਦੇ ਉਹਨਾਂ ਨੂੰ ਆਪਦੇ ਪਿੰਡੋਂ ਨਹੀਂ ਲੱਭਦਾ। ਸਭ ਇਹੋ ਭੁਲੇਖਾ ਹੈ, ਕੋਈ 50 ਕਿਲੋਮੀਟਰ ਪੂਰਬ ਵੱਲ ਜਾ ਰਿਹਾ, ਕੋਈ ਪੱਛਮ ਵੱਲ, ਕੋਈ ਉੱਤਰ ਵੱਲ, ਕੋਈ ਦੱਖਣ ਵੱਲ, ਇੰਨੀ ਕਹਾਣੀ ਹੈ। ਸਾਨੂੰ ਲੱਗਦਾ ਉੱਥੇ ਕੁਝ ਜ਼ਿਆਦਾ ਹੈ, ਇੱਥੇ ਕੁਝ ਨਹੀਂ ਹੈ, ਆਪਣੇ ਘਰ ਕੁਝ ਨਹੀਂ, ਆਪਣੇ ਪਿੰਡ ਕੁਝ ਨਹੀਂ, ਆਪਣੇ ਇਲਾਕੇ 'ਚ ਕੁਝ ਨਹੀਂ। ਉਹ ਇਲਾਕਾ ਬਦਲ ਕੇ ਜਾਂਦੇ ਹਾਂ ਅਸੀਂ। ਮੈਂ ਅੱਗੇ ਵੀ ਜ਼ਿਕਰ ਕੀਤਾ ਸੰਗਤ ਵਿੱਚ, ਦੇਹਰਾਦੂਨ ਗੁਰਮਤ ਵਿਚਾਰ ਕਰਨ ਵਾਸਤੇ ਸਬੱਬ ਬਣਿਆ, ਕਾਫੀ ਸਾਲ ਪਹਿਲਾਂ ਦੀ ਗੱਲ ਹੈ। ਉੱਥੇ ਜਿਸ ਭਾਈ ਸਾਹਿਬ ਦੇ ਘਰ ਅਸੀਂ ਰੁਕੇ ਸਾਂ, ਮੈਂ ਉਹਨਾਂ ਨੂੰ 3-4 ਸੱਜਣ ਬੈਠੇ ਸਨ, ਉਹਨਾਂ ਮੈਂ ਸੁਭਾਵਕ ਹੀ ਪੁੱਛਿਆ, ਮੈਂ ਕਿਹਾ ਇੱਥੇ ਬਾਬਾ ਰਾਮ ਰਾਏ ਦਾ ਜਿਹੜਾ ਡੇਰਾ ਹੈ। ਕਹਿਣ ਲੱਗੇ ਜੀ ਉਹਦੀ ਬੜੀ ਜ਼ਮੀਨ ਜਾਇਦਾਦ ਹੈ, ਸਕੂਲ, ਹਸਪਤਾਲ, ਦੁਕਾਨਾਂ, ਬਾਜ਼ਾਰ, ਮਾਰਕੀਟ ਉਹਦੇ ਨਾਮ 'ਤੇ ਹੈ, ਉਹ ਡੇਰੇ ਦੇ ਨਾਮ 'ਤੇ, ਉਹ ਬੜਾ ਮਾਇਆਧਾਰੀ ਡੇਰਾ ਹੈ, ਯਾਨੀ ਕਿ ਬਹੁਤ ਜਾਇਦਾਦ ਤੇ ਜ਼ਮੀਨ ਪ੍ਰਾਪਰਟੀ ਹੈ ਉਸਦੀ। ਮੈਂ ਕਿਹਾ ਵੀਰ ਇੱਥੋਂ ਦੇ ਜਿਹੜੇ ਸਿੱਖ ਰਹਿੰਦੇ ਨੇ ਦੇਹਰਾਦੂਨ ਦੇ, ਕਿੰਨੇ ਕੁ ਜਾਂਦੇ ਨੇ ਉੱਥੇ? ਉਹ ਹੱਸ ਪਏ, ਕਹਿਣ ਲੱਗੇ ਜੀ 100 ਦੇ ਪਿੱਛੇ 5 ਗਏ, ਗਿਣ ਲਓ 5%। ਮੈਂ ਕਿਹਾ ਫਿਰ ਕਿਵੇਂ ਕੰਮ ਚੱਲਦਾ? ਕਹਿੰਦਾ ਜੀ ਪੰਜਾਬ ਤੋਂ ਟਰੱਕ ਆਉਂਦੇ ਨੇ ਹੋਲੇ ਮਹੱਲੇ ਦੇ ਪੰਜਾਬ, ਗੌਰ ਕਰਿਓ ਤੁਸੀਂ, ਪੰਜਾਬ ਤੋਂ ਟਰੱਕ ਆਉਂਦੇ। ਮੇਰਾ ਅਗਲਾ ਸਵਾਲ ਪੁੱਛਣ ਨੂੰ ਰੂਹ ਹੀ ਨਹੀਂ ਕੀ, ਮੈਨੂੰ ਇਵੇਂ ਲੱਗਿਆ ਜਿਵੇਂ ਇਸ ਬੰਦੇ ਨੇ ਮੈਨੂੰ ਵਿਹਣਾ ਮਾਰਿਆ ਹੋਵੇ।
ਅਸੀਂ ਤੇ ਰੋਜ਼ ਕੋਲ ਰਹਿੰਦੇ ਹਾਂ, ਸਾਡੇ ਤਾਂ 100 ਚੋਂ ਘੱਟ ਕੇ 5 ਜਾਂਦੇ ਨੇ, ਟਰੱਕ ਤਾਂ ਤੁਹਾਡੇ ਹੀ ਆਉਂਦੇ ਨੇ। ਤੁਸੀਂ ਵਿਭਾਗ ਸਿੰਘ ਦੇ ਕੁਛ ਲੋਕ ਵੀ ਕਹਿਣਗੇ ਪੰਜਾਬ ਤੋਂ ਟਰੱਕ ਆਉਂਦੇ ਨੇ, ਹੋਲੇ ਮਹੱਲਾ ਮਨਾਉਣ ਆਉਂਦੇ ਨੇ, ਕਿਤੇ ਵੀ ਚਲੇ ਜਾਓ, ਯਾਨੀ ਕਿ ਤੁਸੀਂ ਅਸੀਂ ਜਾ ਰਹੇ। ਸਾਨੂੰ ਲੱਗਦਾ ਇੱਥੇ ਉਹ ਸੁੱਖ ਨਹੀਂ, ਇੱਥੇ ਉਹ ਸ਼ਾਂਤੀ ਨਹੀਂ, ਇੱਥੇ ਉਹ ਟਿਕਾ ਨਹੀਂ, ਇੱਥੇ ਉਹ ਰੱਬ ਨਹੀਂ ਜਿਹੜਾ ਰੱਬ ਉੱਥੇ ਬੈਠਾ। ਹਰ ਬੰਦਾ ਇਹ ਭੁਲੇਖੇ ਵਿੱਚ ਹੈ ਵੀ ਰੱਬ ਤਾਂ ਉੱਥੇ ਬੈਠਾ ਸੁੱਖ ਸ਼ਾਂਤੀ ਦੇਣ ਵਾਲਾ, ਸਾਰੀਆਂ ਕਰਾਮਾਤਾਂ, ਸਾਰੀਆਂ ਤਾਕਤਾਂ, ਸਾਰੀਆਂ ਬਰਕਤਾਂ ਤੇ ਬਖਸ਼ਿਸ਼ਾਂ ਫਲਾਨੀ ਜਗ੍ਹਾ ਦੇ ਉੱਤੇ ਨੇ, ਇੱਥੇ ਕੱਖ ਨਹੀਂ ਤਾਂ ਖਾਲੀ ਪਿਆ ਮੈਦਾਨ। ਇਹ ਭਰਮ ਬਣਿਆ ਹੋਇਆ। ਗੁਰੂ ਮਹਾਰਾਜ ਕਹਿੰਦੇ ਨੇ ਨਹੀਂ ਬੰਦੇ ਤੇਰੇ ਭੁਲੇਖੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋੜ ਨਾ ਆਵਈ ਅਗੰਤ ਭਰੇ ਭੰਡਾਰ। ਦੇਣ ਵਾਲਾ ਦਾਤਾਰ ਤਾਂ ਉਹ ਇੱਕ ਹੀ ਹੈ। ਤੂੰ ਐਵੇਂ ਕ੍ਰੈਡਿਟ ਦੂਜਿਆਂ ਨੂੰ ਦੇਈ ਜਾਂਦਾ, ਐਵੇਂ ਸਰਟੀਫਿਕੇਟ ਦਾਤਿਆਂ ਦੇ ਦੂਜੇ, ਤੇਰਾ ਭੁਲੇਖਾ ਹੈ। ਦਾਤ ਉਹਦੇ ਰਜ਼ਾ ਵਿੱਚ ਹੀ ਹਰ ਇੱਕ ਨੂੰ ਮਿਲ ਰਹੀ, ਨਫ਼ਾ ਤੇ ਨੁਕਸਾਨ ਇਹ ਕੁਦਰਤ ਦਾ ਹਿੱਸਾ। ਪਰ ਹਾਂ, ਤੂੰ ਜਿੱਥੇ ਜੁੜੇ, ਜਿਹੜਾ ਮਿੱਟੀ ਦੀ ਢੇਰੀ ਨੂੰ ਮੱਥਾ ਟੇਕਦਾ ਉਹਨੇ ਕਹਿਣਾ ਹੈ ਬਾਬੇ ਦੇ ਮੱਥਾ ਟੇਕਣ ਨਾਲ ਮਿਲਿਆ, ਜਿਹੜਾ ਕਬਰ ਤੇ ਜਾਂਦਾ ਉਹਨੇ ਤਾਂ ਮਿਲਿਆ, ਜਿਹੜਾ ਕਿਸੇ ਡੇਰੇ ਨਾਲ ਉਹਨੇ ਕਹਿਣਾ, ਇੱਥੋਂ ਹੀ ਸਭ ਕੁਝ ਮਿਲਿਆ। ਮਿਲਿਆ ਤਾਂ ਰੱਬ ਦੀ ਮਰਜ਼ੀ ਨਾਲ ਹੀ ਹੈ, ਪਰ ਅਸੀਂ ਫੋਕੀ ਵਡਿਆਈ ਕਿਸੇ ਦੀ ਨਾ ਕਿਸੇ ਦਾ ਚਮਕਾ ਦਿੰਦੇ ਹਾਂ। ਫਰਕ ਕੇਵਲ ਇਹਨਾਂ, ਜਿਹਨਾਂ ਨੂੰ ਉੱਥੋਂ ਨਹੀਂ ਮਿਲਿਆ ਉਹ ਦੂਜੀ ਜਗ੍ਹਾ ਚਲੇ ਜਾਂਦੇ ਨੇ, ਤੀਜੀ ਜਗ੍ਹਾ ਚਲੇ ਜਾਂਦੇ ਨੇ, ਚੌਥੀ ਜਗ੍ਹਾ ਚਲੇ ਜਾਂਦੇ ਨੇ। ਇਸ ਜਗ੍ਹਾ ਤੋਂ ਕਿਸੇ ਨੂੰ ਕੁਝ, ਮੰਨ ਲਓ ਮਿੱਟੀ ਦੀ ਢੇਰੀ ਤੋਂ ਕਿਸੇ ਨੂੰ ਕੁਝ ਮਿਲਿਆ, ਉਹਨੇ ਗੁਣਗਾਨ ਕਰਨਾ। ਜਿਹਨੇ ਨਾ ਮਿਲਿਆ ਉਹਨੇ ਦੂਜੀ ਜਗ੍ਹਾ ਚਲੇ ਜਾਣਾ, ਜਿਹਨਾਂ ਨੂੰ ਉੱਥੋਂ ਕੁਝ ਨਾ ਮਿਲਿਆ ਉਹ ਤੀਜੀ ਜਗ੍ਹਾ ਚਲੇ ਜਾਣਗੇ, ਜਿਹਨਾਂ ਨੂੰ ਉੱਥੋਂ ਮਿਲ ਗਿਆ ਉਹ ਫਿਰ ਡੱਬੇ ਚੜਾ ਦੇਣਗੇ। ਇੰਨਾ ਫਰਕ। ਤੋ ਸੋਚਣ ਵਾਲੀ ਬਾਤ ਹੈ ਕਿ ਮਿਲ ਕਿਵੇਂ ਰਿਹਾ ਵੀ ਸਾਰਾ ਕੁਝ, ਇਹਨਾਂ ਚੀਜ਼ਾਂ ਦਾ ਕਰਕੇ ਮਿਲ ਰਿਹਾ ਨਹੀਂ, ਅਕਾਲ ਪੁਰਖ ਦੀ ਰਜ਼ਾ ਵਿੱਚ ਮਿਲ ਰਿਹਾ। ਦਾਤਾ ਕੋਈ ਹੋਰ ਨਹੀਂ, ਕੇਵਲ ਇੱਕ ਅਕਾਲ ਪੁਰਖ। ਇਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਅੱਛਾ, ਜੇ ਭਲਾ ਉਹਨਾਂ ਬੰਦਿਆਂ ਕੋਲ ਹੀ ਕੁਦਰਤ ਦਾ ਕੰਟਰੋਲ ਹੈ, ਤੁਸੀਂ ਮੰਨ ਲਓ ਜਿਹਨਾਂ ਦੀਆਂ ਕਬਰਾਂ ਤੇ ਆਪਾਂ ਜਾਂਦੇ ਹਾਂ, ਫਿਰ ਉਹ ਮਰ ਕਿਉਂ ਗਏ? ਉਹਨਾਂ ਕੁਦਰਤ ਜਿੱਤ ਕਿਉਂ ਨਾ ਲਈ? ਫਿਰ ਉਹ ਕਬਰ ਤਾਂ ਜੀ ਕਿਸੇ ਜਿਉਂਦੇ ਦੀ ਤਾਂ ਬਣਦੀ ਨਹੀਂ, ਮੁਰਦੇ ਦੀ ਬਣਦੀ ਹੈ। ਸਹੀ ਗੱਲ ਤਾਂ ਇਹ, ਆਪਾਂ ਕਿਸੇ ਮ੍ਰਿਤਕ ਪ੍ਰਾਣੀ ਦਾ ਸੰਸਕਾਰ ਕਰਦੇ ਹਾਂ, ਜਿਹੜੇ ਇਸਲਾਮ ਵਾਲੇ ਜਾਂ ਰੱਬ ਦੇ ਮੁਲਕਾਂ ਵਾਲੇ ਜਾਂ ਸਾਮੀ ਮਤ ਨੇ, ਉਹ ਕੀ ਕਰਦੇ ਨੇ ਜੀ? ਉਹ ਕਬਰ ਬਣਾਉਂਦੇ, ਉਸ ਜਲਾਉਂਦੇ ਨੇ। ਈਸਾਈ ਹੋਣ, ਪਰ ਈਸਾਈ ਹੋਣ, ਮੁਸਲਮਾਨ ਹੋਣ, ਧਿਆਨ ਦੇਣ, ਅਗਰ ਸਾਰੀ ਕੁਦਰਤ ਉਹਨਾਂ ਦੇ ਕੰਟਰੋਲ ਵਿੱਚ ਹੈ ਤਾਂ ਉਹ ਇਸ ਦੁਨੀਆਂ ਤੋਂ ਕਿਉਂ ਤੁਰ ਗਏ? ਉਹ ਕੁਦਰਤ ਦੇ ਇਸ ਅਸੂਲ ਨੂੰ ਜਿੱਤ ਉਹਨਾਂ ਨੇ ਕਿਉਂ ਨਾ ਲਿਆ? ਪਰ ਉਹਨਾਂ ਦੇ ਵੱਸ ਨਹੀਂ ਸੀ, ਉਹਨਾਂ ਦੇ ਵੱਸ ਨਹੀਂ ਸੀ। ਉਹ ਵੀ ਕੁਦਰਤ ਅੱਗੇ ਗੋਡੇ ਟੇਕਦੇ, ਕੁਦਰਤ ਨੂੰ ਕੋਈ ਨਹੀਂ ਜਿੱਤ ਸਕਦਾ। ਸਾਡੇ ਗੁਰੂ ਦੇਵ ਨੇ ਇਸੇ ਕਰਕੇ ਗੱਲ ਸਮਝਾਈ, ਬੰਦਿਆਂ ਰੱਬ ਨਾਲ ਜੁੜ, ਰੱਬ ਨਾਲ, ਅਕਾਲ ਪੁਰਖ ਨਾਲ ਜੁੜ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੇ ਜੋਤੀ ਜੋਤ ਸੁਣਾਉਣ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਇਹ ਆਗਿਆ ਕੀਤੀ, ਮੇਰੀ ਮੜੀ ਨਾ ਬਣਾਉਣਾ, ਮੇਰੀ ਕਬਰ ਨਾ ਬਣਾਉਣਾ। ਕਿਉਂ ਬਾਬਾ ਜੀ? ਹਜ਼ੂਰ ਨੇ ਆਖਿਆ, ਬਾਬਾ ਨਾ ਮੜੀ ਨਾ ਬੋਰ, ਗੁਰ ਅੰਗਦ ਕੇ ਹਿਰੇ ਮਾਹੇ ਔਰ ਸਤ ਸੰਗਤ ਮੋਂ ਬਸੋ ਕਰੋ। ਮੈਂ ਗੁਰੂ ਅੰਗਦ ਦੇ ਹਿਰਦੇ ਵਿੱਚ ਉਹਨਾਂ ਦਾ ਹਰ ਹੁਕਮ ਮੰਨਿਓ, ਭਲਾ ਹੋਇਆ। ਸਤ ਸੰਗਤ ਵਿੱਚ ਮੇਰਾ ਵਾਸ ਹੈ, ਮੇਰੇ ਬਚਨ ਪੜਿਓ, ਸੁਣਿਓ ਤੇ ਕਮਾਇਓ, ਉਹਨਾਂ ਦੇ ਨਾਲ ਤੁਹਾਡਾ ਭਲਾ ਹੋਣਾ। ਐਵੇਂ ਮਿੱਟੀ ਨੂੰ ਮੱਥੇ ਟੇਕਣ ਨਾਲ ਭਲਾ ਥੋੜੀ ਹੋਣਾ, ਮੰਨਿਓਗੇ ਉਹਦੇ ਨਾਲ ਭਲਾ ਹੋਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿੰਨੀਆਂ ਵੀ ਯਾਤਰਾਵਾਂ ਕਰਦੇ ਰਹੇ, ਉਹ ਭਾਰਤ ਵਿੱਚ, ਭਾਰਤ ਤੋਂ ਬਾਹਰ ਅੱਜ ਜਿਹੜੇ ਇਲਾਕੇ ਨੇ ਜਿਹਨਾਂ ਪਾਕਿਸਤਾਨ ਦੇ ਵਿੱਚ ਨੇ, ਬਗਦਾਦ ਹੈ, ਮੁਲਤਾਨ ਹੈ, ਉਹ ਪੀਰਾਂ ਦੇ ਗੜ੍ਹ ਹੁੰਦੇ ਸਨ। ਗੁਰੂ ਮਹਾਰਾਜ ਉੱਥੇ ਖਾਨਗਾਹਾਂ, ਤਕੀਆਂ ਦੇ ਉੱਤੇ ਜਾ ਕੇ, ਜਿਹਨਾਂ ਥਾਵਾਂ ਦੇ ਉੱਤੇ ਵੱਡੇ ਬਜ਼ੁਰਗਾਂ ਦੀਆਂ, ਸੂਫੀਆਂ ਦੀਆਂ, ਫਕੀਰਾਂ ਦੀਆਂ ਕਬਰਾਂ ਬਣੀਆਂ ਹੋਈਆਂ, ਲੋਕ ਉੱਥੇ ਮੇਲੇ ਲਾਉਂਦੇ ਸਨ, ਮਹਾਰਾਜ ਉੱਥੇ ਵੀ ਜਾ ਕੇ ਕਹਿੰਦੇ ਰਹੇ, ਇਹਨਾਂ ਦਾ ਜੇ ਕੋਈ ਉੱਤਮ ਬਚਨ ਤੁਹਾਡੇ ਕੋਲ ਹੈ ਤੇ ਉਹਨੂੰ ਮੰਨੋ। ਜੇ ਇਹਨਾਂ ਦੀ ਕੋਈ ਚੰਗੀ ਕਹੀ ਹੋਈ ਗੱਲ ਤੁਹਾਨੂੰ ਚੇਤੇ ਚ ਹੈ ਨਾ, ਤੇ ਉਹ ਮੰਨੋ, ਤੁਹਾਡਾ ਉਹਦੇ ਨਾਲ ਭਲਾ ਹੋਣਾ ਹੈ। ਜੋ ਉਹਨਾਂ ਨੇ ਆਖਿਆ ਹੈ, ਜੋ ਉਹਨਾਂ ਨੇ ਕਿਹਾ ਹੈ ਨਾ, ਉਹਦੇ ਨਾਲ ਤੁਹਾਡਾ ਭਲਾ ਹੋਣਾ ਹੈ। ਖਾਲੀ ਇਸ ਮਿੱਟੀ ਨੂੰ ਮੱਥੇ ਟੇਕਣ ਨਾਲ ਹੋਰ ਕੁਝ ਨਹੀਂ ਬਣਨਾ। ਜੇ ਤੁਸੀਂ ਉਹਨਾਂ ਦੀ ਗੱਲ ਕੋਈ ਨਾ ਮੰਨੀ ਤੇ ਮਿੱਟੀ ਨੂੰ ਮੱਥੇ ਟੇਕਦੇ ਰਹੇ, ਕੀ ਲੱਭੋਗੇ ਹੁਣ? ਕੁਝ ਨਹੀਂ। ਜੇ ਭਲਾ ਚਾਹੁੰਦੇ ਹੋ ਨਾ ਜ਼ਿੰਦਗੀ ਦਾ, ਤੇ ਉਹਨਾਂ ਦੀ ਕਹੀ ਹੋਈ ਗੱਲ ਨੂੰ ਕਮਾ ਲਓ, ਉਹਨਾਂ ਦੇ ਕਹੇ ਹੋਏ ਵਚਨ ਨੂੰ ਮੰਨ ਲਓ, ਜਿਹੜੀ ਉਹਨਾਂ ਤੁਹਾਨੂੰ ਸੇਧ ਦਿੱਤੀ, ਜਿਹੜੀਆਂ ਗੱਲਾਂ ਚੇਤੇ ਕਰਾਈ, ਉਹਨਾਂ ਨੂੰ ਚੇਤੇ ਚ ਲਿਆਓ।
ਉਹਦੇ ਨਾਲ ਭਲਾ ਹੋਏਗਾ ਤੁਹਾਡਾ, ਨਹੀਂ ਤੇ ਨਹੀਂ ਹੋਏਗਾ। ਇਹ ਤਾਂ ਬੜਾ ਸਿੱਧਾ ਜਿਹਾ ਬੋਲ ਹੈ ਵੀ ਸੰਸਾਰ ਜਿਹੜਾ ਹੈ ਉਹ ਵਹਿਮ ਭਰਮ ਤੇ ਅੰਧ ਵਿਸ਼ਵਾਸ ਦੇ ਵਿੱਚ ਸਦੀਆਂ ਤੋਂ ਗਲਤਾਨ ਚੱਲਿਆ ਆ ਰਿਹਾ, ਅੱਜ ਵੀ ਗਲਤਾਨ ਹੈ ਉਹ ਰਹੇਗਾ। ਜਿੰਨਾ ਜਿਸ ਮਨੁੱਖ ਨੂੰ ਸੋਝੀ ਆਏਗੀ ਉਹ ਉਭਰੇਗਾ, ਦੂਜੇ ਇਸੇ ਤਰ੍ਹਾਂ ਹੀ ਰਹੇਗਾ, ਸੰਸਾਰ ਇਸੇ ਤਰ੍ਹਾਂ ਹੀ ਚੱਲਦਾ। ਪਰ ਉਹਦੀ ਜ਼ਿੰਦਗੀ ਦਾ ਸਮਾਂ ਬਚ ਗਿਆ, ਉਹਦੀ ਐਨਰਜੀ ਬਚ ਗਈ, ਉਹਦੀ ਧਨ ਸੰਪਦਾ ਬਚ ਗਈ, ਉਹ ਬੰਦੇ ਨੂੰ ਸੋਝੀ ਆ ਗਏ ਵੀ ਆਹ ਕੰਮ ਕਰਨਾ ਚਾਹੀਦਾ ਚੰਗੇ ਜੀਵਨ ਵਾਸਤੇ, ਆਹ ਕੰਮ ਛੱਡ ਦੇਣੇ ਚਾਹੀਦੇ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ, ਪਾਣੀ ਰਿੜਕਣ ਵਾਲੀ ਖੇਡ ਹੈ। ਤੋ ਗਰੀਬ ਨਵਾਜ ਮਹਾਰਾਜ ਨੇ ਬਾਣੀ ਦੇ ਅੰਦਰ ਸਾਨੂੰ ਨਾ ਸਾਰੇ ਨੁਕਤਿਆਂ ਦੀ ਗੱਲ ਦ੍ਰਿੜ ਕਰਵਾਈ ਹੈ। ਅਸੀਂ ਇਹਨੂੰ ਇਵੇਂ ਨਾ ਸਮਝਿਆ ਕਰੀਏ ਵੀ ਅਸੀਂ ਕਿਸੇ ਦੀ ਨਿੰਦਾ ਕਰ, ਸਾਨੂੰ ਕੀ ਲੋੜ ਕਿਸੇ ਦੀ ਨਿੰਦਾ ਕਰਨ ਦੀ। ਪ੍ਰਸ਼ਨ ਇਹ ਹੈ ਵੀ ਗੁਰੂ ਮਹਾਰਾਜ ਨੇ ਸਾਨੂੰ ਜਿੰਨੇ ਵੀ ਆਪਾਂ ਸਤਸੰਗੀ ਜੁੜ ਬੈਠੇ ਹਾਂ, ਸਾਨੂੰ ਉਹਨਾਂ ਨੇ ਦ੍ਰਿੜ ਕਰਵਾ ਦਿੱਤੀ ਗੱਲ ਵੀ ਆਹ ਧਰਮ ਹੈ, ਇਹਨੂੰ ਮੰਨ, ਆਹ ਚੰਗੀ ਗੱਲ ਹੈ, ਇਸਨੂੰ ਕਮਾ, ਤੇ ਇਹਨਾਂ ਗੱਲਾਂ 'ਚ ਭਾਈ ਫਾਇਦਾ ਕੋਈ ਨਹੀਂ। ਜੇ ਤੂੰ ਫਿਰ ਵੀ ਨਹੀਂ ਮੰਨਣਾ ਤਾਂ ਮਰਜ਼ੀ ਤੇ ਤੇਰੀ ਹੈ, ਜੋ ਤਾਂ ਕਿਸੇ ਤੇ ਹੈ ਨਹੀਂ, ਧੱਕੇ ਨਾਲ ਤਾਂ ਕਿਸੇ ਨੂੰ ਮੋੜਿਆ ਨਹੀਂ ਜਾ ਸਕਦਾ, ਨਾ ਤੂੰ ਮੁੜਦਾ ਹੀ ਹੈ। ਪਰ ਗੱਲ ਸਮਝਾ ਦਿੱਤੀ, ਧਰਮ ਦਾ ਤੇ ਭਰਮ ਦਾ ਫਰਕ ਸਮਝਾ ਗਈ, ਆਹ ਭਰਮ ਹੈ ਭੁਲੇਖਾ ਹੈ, ਆਹ ਧਰਮ ਹੈ। ਐਵੇਂ ਭਰਮ ਵਾਸ ਹੋ ਕੇ ਭਰਮਾਂ ਨੂੰ ਹੀ ਧਰਮ ਨਾ ਮੰਨੀ ਜਾਈਦਾ, ਵਿਖਾਵੇ ਦੇ ਕੰਮ ਹੀ ਧਰਮ ਨਾ ਮੰਨੀ ਜਾਈਦਾ। ਧਰਮ ਵੱਖਰੀ ਚੀਜ਼ ਹੈ ਤੇ ਭਰਮ ਵੱਖਰੀ ਚੀਜ਼ ਹੈ। ਭੁਲੇਖਿਆਂ ਨੂੰ ਤਿਆਗ ਕੇ ਭੁਲੇਖਿਆਂ ਤੋਂ ਬਾਹਰ ਆ, ਇਹ ਅਸਲ ਜੀਵਨ ਹੈ, ਸੁਖੀ ਹੋ ਜਾਏਗਾ, ਚੰਗਾ ਜੀਵਨ ਬਣ ਜਾਏ। ਜਿਹੜੇ ਗੁਣ ਗੁਰੂ ਗ੍ਰੰਥ ਸਾਹਿਬ ਨੇ ਦ੍ਰਿੜ ਕਰਾਏ, ਜਿਹੜਾ ਵੀ ਮੰਨ ਲਏਗਾ, ਜਿਹੜਾ ਵੀ, ਉਹ ਖੁਦ ਨਿੱਜੀ ਤੌਰ ਉੱਤੇ ਸੁੱਖ ਅਨੁਭਵ ਕਰੇਗਾ, ਨਿੱਜੀ ਤੌਰ ਉੱਤੇ ਸੁੱਖ ਅਨੁਭਵ ਕਰੇਗਾ। ਉਹਨੂੰ ਸਮਝ ਆ ਜਾਏਗੀ ਇਸ ਜੀਵਨ ਨੂੰ ਕਿਵੇਂ ਜੀਵਿਆ ਜਾਂਦਾ ਹੈ। ਬਾਕੀ ਤਾਂ ਰੱਬ ਦੇ ਹੁਕਮ ਨੇ, ਉਹ ਤਾਂ ਵਾਪਰਨੇ ਨੇ, ਜਨਮ ਵੀ ਮੌਤ ਵੀ ਦੁੱਖ ਸੁੱਖ ਸਰੀਰ ਦੇ ਨਾਲ ਲੱਗੇ ਨੇ, ਇਹਦੇ ਤੋਂ ਤਾਂ ਕੋਈ ਵੀ ਭਗਤੀ ਕਰਨ ਵਾਲਾ ਵੀ ਮੁਕਤ ਨਹੀਂ ਹੋ ਸਕਿਆ। ਕਿਵਾਂ ਕਰੋ, ਸਰੀਰ ਉਹਨਾਂ ਦੇ ਵੀ ਉਸੇ ਤਰ੍ਹਾਂ ਹੀ ਨੇ ਜਿੱਦਾਂ ਸਾਡੇ। ਹਰਖਨ ਤਾਂ ਸੋਗਮ, ਭੋਗਨ ਤਾਂ ਰੋਗਨ, ਉਚਨ ਤਾਂ ਨੀਚਨ, ਨਾ ਨਾ ਸੁਮੋਚਨ। ਗੁਰੂ ਅਰਜਨ ਸਾਹਿਬ ਕਹਿੰਦੇ ਹਰਕ ਸੋਗ ਇਕੱਠੇ, ਦੁੱਖ ਸੁੱਖ ਦੋਏਦਾਰ ਕੱਪੜੇ ਨੇ। ਗੁਰੂ ਨਾਨਕ ਮਹਾਰਾਜ ਨੇ ਕਿਹਾ ਖਾਣਾ ਭੋਗਣਾ, ਭੋਗਨ ਤਾਂ ਰੋਗ, ਜਿਹੜਾ ਸਰੀਰ ਪਦਾਰਥ ਭੋਗ ਰਿਹਾ ਵੀ ਇਹਨੂੰ ਰੋਗ ਵੀ ਤਾਂ ਲੱਗਣਾ ਇਹਨਾਂ, ਉਹ ਵੀ ਇਹਦੇ ਨਾਲ ਗਰਮੀ ਸਰਦੀ ਇਹ ਸਰੀਰ ਭੋਗਦਾ ਹੰਡਾ ਹੁੰਦਾ, ਤਾਂ ਫਰਕ ਤਾਂ ਪੈ ਗਿਆ ਨਾ। ਖਾਂਦਾ ਹੈ, ਪਹਿਨਦਾ ਹੈ, ਤਰ੍ਹਾਂ ਤਰ੍ਹਾਂ ਦਾ ਭੋਜਨ ਛਕਦਾ, ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ, ਮਨ ਅੰਦਰ ਕਈ ਗੁਰਤਰਾ ਬਣਦਾ ਹੈ, ਉਹਦਾ ਪ੍ਰਭਾਵ ਤਾਂ ਪੈਣਾ ਹੀ ਪੈਣਾ ਹੈ ਜੀ ਇਹਦੇ ਉੱਤੇ। ਤੋ ਸਰੀਰ ਦੀ ਮਸ਼ੀਨਰੀ ਹੈ, ਜਿਵੇਂ ਵੀ ਪੈ ਸਕਦਾ ਹੈ, ਵਧੀਆ ਵੀ ਚੱਲ ਸਕਦੀ, ਇਹ ਇੱਕ ਵੱਖਰਾ ਵਿਸ਼ਾ ਹੈ। ਅਸੀਂ ਹਰ ਚੀਜ਼ ਨੂੰ ਇਹਦੇ ਨਾਲ ਜੋੜ ਕੇ ਵੇਖਦੇ ਹਾਂ। ਤੋ ਜਿਹੜੇ ਬਾਬਿਆਂ ਕੋਲੋਂ ਅਸੀਂ ਤੰਦਰੁਸਤੀ ਲੈਣ ਜਾਂਦੇ ਹਾਂ, ਉਹਨਾਂ ਦੇ ਇਲਾਜ ਬਹੁਤ ਵੱਡੇ ਸੀਨੀਅਰ ਡਾਕਟਰ ਕਰਦੇ ਨੇ, ਜਿਹਨਾਂ ਦਾ ਆਪਾਂ ਨਾਮ ਹੀ ਨਹੀਂ ਜਾਣਦੇ ਹੁੰਦੇ, ਕਿੰਨੀ ਕਿੰਨੀ ਪੜ੍ਹਾਈ ਉਹਨਾਂ ਦੀ, ਉਹ ਉਹਨਾਂ ਕੋਲ ਉਹ ਗਾਂ ਦਵਾਈ ਲੈਣ ਜਾਂਦੇ, ਸਾਨੂੰ ਭੁਲੇਖੇ ਤੁਰੇ ਦੇ ਪੈਰ ਧੋਣ ਨਾਲ ਸਾਡਾ ਰੋਗ ਕੱਟਿਆ ਜਾਣਾ। ਇੱਕ ਭਰਮ ਹੈ, ਬਸ ਹੋ ਸਕਦਾ ਰੋਗ ਆਟੋਮੈਟਿਕਲੀ ਕੱਟਿਆ ਗਿਆ ਹੋਵੇ, ਜਾਂ ਕਿਸੇ ਹੋਰ ਦਵਾਈ ਨਾਲ ਤੁਹਾਡਾ ਇਲਾਜ ਹੋ ਰਿਹਾ ਹੋਵੇ, ਜਾਂ ਉਹਦਾ ਕੋਈ ਪ੍ਰਭਾਵ ਪੈ ਕੇ ਤੁਹਾਡੇ ਅੰਦਰ ਦੀ ਬਿਮਾਰੀ ਠੀਕ ਹੋ, ਜਾਂ ਕਿਸੇ ਕੌਨਫੀਡੈਂਸ ਕਰਕੇ ਹੋ ਗਈ ਹੋਵੇ, ਆਤਮ ਵਿਸ਼ਵਾਸ, ਕਈ ਕਾਰਨ ਹੋ ਸਕਦੇ ਨੇ ਅਗਰ ਐਸਾ ਹੋਇਆ ਤਾਂ। ਪਰ ਇਹ ਤਾਂ ਪੱਕੀ ਨੇਚਰ ਗੱਲ ਹੈ ਕਿ ਕਿਸੇ ਦੇ ਪੈਰ ਧੋ ਕੇ ਪੀਣ ਨਾਲ ਬਿਮਾਰੀ ਨਹੀਂ ਹਟ ਸਕਦੀ, ਹੋਰ ਕੋਈ ਕਾਰਨ ਹੋਵੇ ਤੇ ਸੌ ਵਾਰ ਹੋਵੇ। ਕਿਉਂ, ਜੇ ਕੁਝ ਗੱਲ ਹੁੰਦੀ ਜਿਸ ਦੇ ਪੈਰ ਧੋ ਕੇ ਕੀਤੇ ਜਾ ਰਹੇ ਹਨ, ਬਿਮਾਰ ਸ਼ਮਾਰ ਹੁੰਦਿਆਂ ਫਿਰ ਉਹ ਦਵਾਈ ਕੋਈ ਖਾਂਦਾ, ਉਹ ਇਲਾਜ ਕਿਉਂ ਕਰਵਾਉਂਦਾ, ਉਹਨੂੰ ਸਰੀਰਕ ਸਹੂਲਤਾਂ ਦੀ ਫਿਰ ਕਿਉਂ ਲੋੜ ਹੈ। ਗੱਲਾਂ ਸੰਖੇਪ ਹਨ, ਸੂਖਮ ਹਨ, ਪਰ ਸਾਡੀ ਜ਼ਿੰਦਗੀ ਦੇ ਮਸਲੇ ਇਹਨਾਂ ਗੱਲਾਂ ਨਾਲ ਅਸੀਂ ਜੁੜ ਗਏ ਹੈ, ਜਿੱਥੇ ਜਿੱਥੇ ਅਸੀਂ ਭਟਕ ਰਹੇ ਜਾ ਰਹੇ, ਕਈ ਕੁਝ ਦੁਨੀਆਂ ਕਰ ਰਹੀ ਹੈ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪਵਿੱਤਰ ਸ਼ਬਦ, ਜਿਸ ਵਿੱਚ ਉਹਨਾਂ ਨੇ ਆਖਿਆ ਜੀਵਨ ਦੇ ਸਾਰੇ ਮਸਲੇ ਤਦ ਹੱਲ ਹੋਣਗੇ ਔਰ ਵੱਡੀਆਂ ਮਹਾਮਾਰੀਆਂ ਤੋਂ ਤੂੰ ਤਾਂ ਬਚ ਪਾਏਗਾ ਜੇਕਰ ਗੁਰ ਕਾ ਬਚਨ ਵਸੈ ਜੀ ਨਾਲ। ਹੁਣ ਧਿਆਨ ਦੇਣਾ, ਜੀ ਨਾਲ, ਜੀ ਦਾ ਮਤਲਬ ਵੀ ਤੇਰੇ ਅੰਦਰ ਵਸ ਜਾਏ ਗੁਰੂ ਦਾ ਕਿਹਾ ਹੋਇਆ ਬੋਲ, ਤਦੋਂ ਗੱਲ ਬਣੇਗੀ। ਨਾ ਤਾਂ ਕੱਲਾ ਜ਼ਬਾਨ ਰਾਹੀਂ ਤੇ ਨਾ ਕੰਨ ਤੱਕ ਸੀਮਤ ਰੱਖਣ ਨਾਲ ਗੱਲ ਬਣੇਗੀ, ਜ਼ਬਾਨ ਨਾਲ ਪੜ੍ਹਨਾ ਵੀ ਜ਼ਰੂਰੀ ਹੈ ਤੇ ਕੰਨਾਂ ਨਾਲ ਸੁਣਨਾ ਵੀ ਜ਼ਰੂਰੀ ਹੈ, ਪਰ ਉਹ ਸੁਣੀ ਤੇ ਪੜ੍ਹੀ ਹੋਈ ਗੱਲ ਨੂੰ ਆਪਣੇ ਮਨ ਵਿੱਚ ਵਸਾਉਣਾ ਸਭ ਤੋਂ ਵੱਧ ਜ਼ਰੂਰੀ ਹੈ, ਸਭ ਤੋਂ ਵੱਧ।
ਅਸੀਂ ਪੜ੍ਹਨਾ ਕਿਉਂ ਹੈ ਕਿਉਂਕਿ ਸਾਡੇ ਮਨ ਵਿੱਚ ਗੁਰੂ ਦਾ ਬਚਨ ਵਸ ਜਾਏ, ਸੁਣਨਾ ਕਿਉਂ ਹੈ ਕਿਉਂਕਿ ਸਾਡੇ ਮਨ ਵਿੱਚ ਗੁਰੂ ਦਾ ਬਚਨ ਵਸ ਜਾਏ। ਗਾਵਿਆ ਸੁਣਿਆ ਤਿਨਕਾ ਹਰ ਥਾਂ ਪਾਵੈ, ਜੇ ਸਤਿਗੁਰ ਕੀ ਆਗਿਆ ਸਤ ਸਤ ਕਰ ਮਨ। ਤਦੋਂ ਹੀ ਸਫਲ ਹੈ ਮਹਾਰਾਜ ਨੇ ਆਖਿਆ। ਜੇ ਮੇਰੇ ਵਰਗਾ ਇਨਸਾਨ ਕੇਵਲ ਇਸ ਕਰਕੇ ਪੜ੍ਹ ਰਿਹਾ ਵੀ ਮੈਂ ਲੋਕਾਂ ਨੂੰ ਸੁਣਾਉਣਾ, ਆਪ ਨਹੀਂ ਮੰਨਣਾ, ਮਹਾਰਾਜ ਆਖ ਰਿਹਾ ਵੀ ਇਹ ਤਾਂ ਤੂੰ ਕਪਟ ਕਰਨਾ। ਕਪਟ ਹੈ ਨਾ, ਕੋਈ ਗਾਵੈ ਰਾਗੀ ਰਾਗ ਰਾਗਾਂ ਦੇ ਰਾਹੀਂ ਰੱਬ ਰੱਬ ਕਰੇ। ਨਾਦੀ ਨਾਦ ਮਤਲਬ ਚੰਗੀ ਆਵਾਜ਼ ਨਾਲ ਸੁਰੀਲੇ ਗਲੇ ਨਾਲ ਸਾਜ਼ ਵਜਾ ਕੇ, ਬੇਦੀ ਬੇਦੀ ਨਾਲ ਮਤਲਬ ਗਿਆਨ ਨਾਲ, ਜਿਸ ਤਰ੍ਹਾਂ ਆਪਾਂ ਗਿਆਨ ਦੀਆਂ ਗੱਲਾਂ ਕਰ ਰਹੇ ਹਾਂ, ਇਹਨੂੰ ਵੀ ਵਿਚੇ ਰੱਖਿਆ ਮਹਾਰਾਜ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਹੋਰ ਵੀ ਕਈ ਤਰੀਕਿਆਂ ਨਾਲ, ਨਹੀਂ ਹਰ ਹਰ ਭੀਜੈ ਰਾਮ ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ। ਤਿੰਨਾਂ ਰੋਏ ਕਿਆ ਕੀ, ਜੇ ਤੇਰੇ ਅੰਦਰ ਕਪਟ ਰੂਪੀ ਵਿਕਾਰ ਹੈ, ਭਾਵ ਤੂੰ ਅੰਦਰੋਂ ਖੋਟਾ ਹੈ, ਬਾਹਰੋਂ ਤੂੰ ਚੰਗਾ ਬਣ ਕੇ ਵਿਖਾ, ਅੰਦਰ ਖੋਟ ਰੱਖਦਾ ਤੂੰ, ਤਾਂ ਸਤਿਗੁਰੂ ਆਖਦੇ ਨੇ ਤਿੰਨਾਂ ਰੋਏ ਕਿਆ ਕੀ। ਸ਼ਬਦ ਵੇਖੋ ਕਿੱਡਾ ਮਹਾਰਾਜ ਨੇ ਵਰਤਿਆ, ਰੋਏ ਕਹਿੰਦੇ ਤੇਰਾ ਗਾਉਣਾ ਗਾਉਣਾ ਥੋੜੀ ਰੋਣਾ ਹੈ, ਤੂੰ ਇਹ ਰੋਣ ਹੈ ਤੇਰਾ, ਤੂੰ ਗਿਆਨ ਦੀਆਂ ਗੱਲਾਂ ਕਰ ਕਰਕੇ ਸੁਣਾਉਣਾ ਹੈ, ਜਿਹੜਾ ਇਹ ਰੋਣਾ ਰੋ ਰਿਹਾ ਤੂੰ ਆਪਣਾ, ਹੋਰ ਕੱਖ ਨਹੀਂ ਰੋਣਾ। ਜੇ ਕੋਈ ਬੰਦਾ ਬਹੁਤਾ ਬੋਲਦਾ ਕੀ ਰੋਣਾ ਲਾਇਆ, ਚੁੱਪ ਨਹੀਂ ਕਰ ਸਕਦਾ, ਅਸੀਂ ਉਹਨੂੰ ਕਹਿੰਦੇ ਹਾਂ ਆਮ ਭਾਸ਼ਾ ਦੇ ਵਿੱਚ ਕੀ ਰੋਈ ਜਾਂਦੇ, ਬਾਰ ਬਾਰ ਇੱਕੋ ਹੀ ਗੱਲ ਕਰੇ ਅਸੀਂ ਕਹਿੰਦੇ ਕੀ ਰੋਈ ਜਾਂਦੇ, ਘੜੀ ਮਿੰਟ ਚੁੱਪ ਕਰ। ਤੋ ਜੇ ਮੈਂ ਕੇਵਲ ਵਿਖਾਵੇ ਮਾਤਰ ਰੱਬ ਰੱਬ ਕਰ ਰਿਹਾ ਤਾਂ ਮਹਾਰਾਜ ਕਹਿੰਦੇ ਕੀ ਰੋਈ ਜਾਣਾ, ਤੇਰਾ ਰੋਏ ਕਿਆ ਕੀ ਜੈ। ਜੇ ਮੈਂ ਗਾ ਰਿਹਾ ਹਾਂ ਰੱਬ ਰੱਬ ਤੇ ਅਮਲ ਨਹੀਂ ਕਰਦਾ, ਮਹਾਰਾਜ ਕਹਿੰਦੇ ਕੀ ਰੋਂਦਾ ਤੂੰ, ਕੀ ਰੋਈ ਜਾਣਾ। ਤਿੰਨਾਂ ਰੋਏ ਕਿਆ ਕੀ ਜੈ, ਹਰ ਕਰਤਾ ਸਭ ਕੁਛ ਜਾਣਦਾ, ਸਿਰ ਰੋਗ ਹੱਥ ਦੀ ਜੈ। ਗੁਰੂ ਕਹਿੰਦੇ ਨੇ ਉਹ ਕਰਤਾ ਜਾਣਦਾ ਹੈ ਜੀ, ਜਿਹਦੀਆਂ ਗੱਲਾਂ ਕਰ ਰਿਹਾ ਨਾ ਤੂੰ, ਜਿਹਨੂੰ ਗਾ ਰਿਹਾ ਉਹ ਸਭ ਜਾਣਦਾ। ਇਹ ਨਾ ਸੋਚ ਵੀ ਜਿਹੜੇ ਤੇਰੇ ਸਾਹਮਣੇ ਬੈਠੇ ਰੱਬ ਵੀ ਇਹਨਾਂ ਵਰਗਾ ਹੀ ਹੋਏਗਾ, ਵੀ ਇਹਨਾਂ ਨੂੰ ਕਿਹੜਾ ਪਤਾ ਲੱਗਾ। ਜੇ ਤੂੰ ਇਹ ਸਮਝ ਬੈਠਿਆ ਵੀ ਉਹਨੂੰ ਵੀ ਪਤਾ ਨਹੀਂ ਲੱਗਣਾ, ਫਿਰ ਤੇਰਾ ਭਰੋਸਾ ਕੀ ਹੋਇਆ, ਫਿਰ ਤੇਰਾ ਵਿਸ਼ਵਾਸ ਉਸ ਰੱਬ ਤੂੰ ਆਪ ਹੀ ਤੇ ਰੱਬ ਦੀ ਹੇਠੀ ਕਰਦਾ। ਇੱਕ ਪਾਸੇ ਉਹਨੂੰ ਅੰਤਰਜਾਮੀ ਕਹਿੰਦਾ, ਇੱਕ ਪਾਸੇ ਉਹਨੂੰ ਸਰਬ ਕਲਾ ਸਮਰੱਥ ਕਹਿੰਦਾ, ਤੇ ਨਾਲੇ ਮਨ ਚ ਇਹ ਭੁਲੇਖਾ ਪਾਲਦਾ ਵੀ ਉਹਨੂੰ ਕਿਹੜਾ ਪਤਾ। ਆਹ ਭਰੋਸਾ ਹੈ ਤੇਰਾ, ਆਹ ਵਿਸ਼ਵਾਸ ਹੈ ਤੇਰਾ ਰੱਬ ਉੱਤੇ। ਜੇ ਤੂੰ ਇਸ ਤਰ੍ਹਾਂ ਦਾ ਖੋਟਾ ਹੈ ਤੈਨੂੰ ਕੱਖ ਨਹੀਂ ਮਿਲਣ ਵਾਲਾ, ਤੂੰ ਨਹੀਂ ਸੁਧਰੇ। ਤੂੰ ਜੇ ਮੰਨਦਾ ਨਾ ਅੰਤਰ ਜਾਣੀ ਤਾਂ ਫਿਰ ਭਰੋਸਾ ਕਰ ਕਿ ਉਹ ਤੇਰੇ ਅੰਦਰ ਦਾ ਭੇਤ ਜਾਣਦਾ ਹੈ। ਵਿਖਾਵੇ ਨਾ ਕਰ, ਫਿਰ ਉਹਦੇ ਲਈ ਜੀ, ਜਿਸ ਰੱਬ ਦੇ ਗੁਣ ਜਪਦਾ ਹੈ, ਜਿਸ ਰੱਬ ਦਾ ਨਾਮ ਲੈ, ਫਿਰ ਉਹਦੇ ਵਾਸਤੇ ਜੀ, ਫਿਰ ਦੁਨੀਆਂ ਨੂੰ ਛੱਡਣ ਵਾਸਤੇ ਨਹੀਂ, ਦੁਨੀਆਂ ਨੂੰ ਵਿਖਾਵੇ ਕਰਨ ਵਾਸਤੇ ਨਹੀਂ। ਬਸ ਇਹਨਾਂ ਫਰਕ ਹੈ, ਜਿਹੜੇ ਰੱਬ ਦੇ ਬੰਦੇ ਹਨ ਉਹ ਰੱਬ ਨੂੰ ਸਾਹਮਣੇ ਰੱਖ ਕੇ ਜੀਵਨ ਜਿਉਂਦੇ ਨੇ, ਉਹ ਵਿਖਾਵੇ ਨਹੀਂ ਕਰਦੇ। ਅਸਲ ਵਿੱਚ ਨਾਸਤਕ ਉਹ ਵੀ ਨਾਸਤਕਾਂ 'ਚ ਹੀ ਆਉਂਦੇ ਨੇ ਜਿਹੜੇ ਬੰਦੇ ਰੱਬ ਦੇ ਨਾਮ 'ਤੇ ਲੁੱਟ ਸੁੱਟ ਕਰਦੇ ਨੇ, ਉਹ ਪੱਕੇ ਨਾਸਤਕ ਹਨ। ਵੈਸੇ ਤਾਂ ਹੁਣ ਜਿਹੜੇ ਰੱਬ ਤੋਂ ਸਿੱਧੇ ਸਾਧੇ ਮੁਨਕਰ ਨੇ ਉਹ ਕਹਿਣ ਲੱਗ ਪਏ ਨੇ, ਭਾਈ ਵੇਖੋ ਸਾਨੂੰ ਬਦਨਾਮ ਨਾ ਕਰੋ, ਅਸੀਂ ਤੁਹਾਡੇ ਰੱਬ ਨੂੰ ਨਹੀਂ ਮੰਨਦੇ, ਅਤੇ ਇਹਦਾ ਮਤਲਬ ਇਹ ਨਹੀਂ ਵੀ ਬੇਈਮਾਨ, ਅਸੀਂ ਬੇਈਮਾਨੀ ਨਹੀਂ ਕਰਦੇ, ਧੋਖਾ ਨਹੀਂ ਕਰਦੇ, ਘੱਟੋ ਘੱਟ ਕਿਸੇ ਦਾ ਸਿੱਧਮ ਸਿੱਧਾ ਕਹਿ ਦਿੱਤਾ ਨਾ ਅਸੀਂ ਰੱਬ ਨੂੰ ਨਹੀਂ ਮੰਨਿਆ, ਚਲੋ ਉਹਨਾਂ 'ਤੇ ਗਿਲਾ ਕੋਈ ਨਹੀਂ, ਘੱਟੋ ਘੱਟ ਚਲੋ ਨਹੀਂ ਮੰਨਦੇ, ਆਪਾਂ ਕੋਈ ਧੱਕਾ ਥੋੜੀ ਕਰ ਸਕਦੇ ਹਾਂ, ਵੱਖਰੀ ਗੱਲ ਉਹਨਾਂ ਦੀ ਮਰਜ਼ੀ ਹੈ। ਪਰ ਜਿਹੜੇ ਬੰਦੇ ਕਹਿਣ ਵੀ ਅਸੀਂ ਰੱਬ ਨੂੰ ਵੀ ਮੰਨਦੇ ਹਾਂ, ਤੇ ਇਹ ਵੀ ਅੰਦਰੋਂ ਜਾਲਸਾਜ਼ੀਆਂ ਕਰਨ, ਬੇਈਮਾਨੀਆਂ ਰੱਬ ਦੇ ਨਾਂ ਤੇ ਕਰਨ, ਉਹ ਤਾਂ ਬਹੁਤੇ ਹੀ ਗਏ ਗੁਜ਼ਰੇ ਹੋ ਗਏ। ਇਸ ਵਾਸਤੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਾਣੀ ਦੇ ਵਿੱਚ ਕੀ ਸ਼ਬਦ ਅੰਕਿਤ ਕਰਦੇ ਨੇ, ਗੁਰ ਕਾ ਬਚਨ। ਬਚਨ ਦਾ ਭਾਵ ਹੈ ਉਪਦੇਸ਼, ਗੁਰੂ ਦੀ ਮੱਤ, ਗੁਰੂ ਦੀ ਕਹੀ ਹੋਈ ਵਿਚਾਰ। ਕਿੱਥੇ ਵਸ ਜਾਏ ਜੀ, ਨਾਲੇ ਜੀ ਦੇ ਨਾਲ, ਆਤਮਾ ਦੇ ਨਾਲ, ਹਿਰਦੇ ਦੇ ਨਾਲ, ਸੁੱਤ ਵਿੱਚ ਵਸ ਜਾਏ। ਗੁਰ ਕਾ ਬਚਨ ਵਸੈ ਜੀ ਨਾਲੇ, ਤੇ ਕੀ ਬਖਸ਼ਿਸ਼ ਮਿਲੇਗੀ ਇਹਦੇ ਨਾਲ, ਜਲ ਨਹੀਂ ਹੁੰਦਾ। ਜਲ ਕਿਹੜਾ ਹੈ, ਜਿਹੜਾ ਸੰਸਾਰ ਹੈ ਇਹਨੂੰ ਮਹਾਰਾਜ ਨੇ ਸਮੁੰਦਰ ਆਖਿਆ। ਜਲ ਭਗਤ ਨਾਮਦੇਵ ਸਾਹਿਬ ਜੀ ਇੱਕ ਸ਼ਬਦ ਵਿੱਚ ਕਹਿੰਦੇ ਨੇ, ਕਹਿੰਦੇ ਨੇ ਵੀ ਬੰਦੇ ਨੂੰ ਤਰਨਾ ਨਾ ਆਉਂਦਾ ਹੋਵੇ, ਉਹ ਨਦੀ ਪਾਰ ਕਰਨਾ ਚਾਹੇ, ਖਿੱਲ ਪਵੇ ਵਿੱਚ ਤੇ ਲਹਿਰਾਂ ਇੱਧਰੋਂ ਵੀ ਉੱਠਦੀਆਂ, ਇੱਧਰੋਂ ਵੀ ਛੱਲਾਂ ਉੱਠਦੀਆਂ, ਬੰਦਾ ਫਸ ਜਾਂਦਾ, ਆਪਣਾ ਤਾਣ ਆਪਣੀ ਤਾਕਤ ਥੋੜ੍ਹੀ ਰਹਿ ਜਾਂਦੀ ਹੈ, ਪਾਣੀ ਦੇ ਵੇਗ ਨਾਲ ਬੰਦਾ ਰੁੜ ਰੁੜ ਕੇ ਉੱਥੇ ਫਸ ਕੇ ਡੁੱਬਣਾ ਸ਼ੁਰੂ ਹੋ ਜਾਂਦਾ। ਭਗਤ ਜੀ ਨੇ ਆਖਿਆ ਸੰਸਾਰ ਸਮੁੰਦਰ ਹੈ, ਮੈਂ ਇਹਦੇ ਵਿੱਚ
फसिया होया मैनू तरना नहीं आता। मैं इन्हें आखा भी मैं बड़ा तारू हाँ, मैं तरना नहीं आता। इस संसार रूपी समुद्र छलां उठ रही ने ना कादियां ने लोभ नहीं। बार बार किसी की चंगी चीज वेखी मन च लोभ आया जे मेरे को होवे ना कि फिर जे मेरे को आएगी जे मेरी इनी कमाई नहीं तो किवें आएगी बेईमानी करनी पाएगी धोखा झूठ फरेब दगा इना कुछ जिहड़ी चीज साडी मेहनत तो बाहर की होवे उहदे वास्ते फिर धोखा भी करना पैंदा है जालसाजी बेईमानी भी करनी पैंदी है विखावा पखंड कई कुछ करना पैंदा लोभ किसी को चंगी वस्तु वेखी मन च लोभ जागदा इस वास्ते उहदे लई जे मेरी मेहनत ओनी नहीं किरत ओनी नहीं फिर मैं कोई ना कोई गलत करना ही करना सुभाविक जी गल है। फरीद साहब ने वैसे एक जीवन का नुकता समझाया वह बड़े सादी जिंदगी जीण दे महान तत्वेता रबी प्यारे सन सादी जिंदगी नूं उहनां बड़ी तरजीह दित्ती आख्या जे बंदे ने सुखी रहना अपनी मेहनत की किरत विच जीना सिखे जिन्ना बंदा दूजिआं दे घर वल तकदा उन्नीआं उहदीआं परेशानियां वधदीआं इत्थों तक गुरबाणी ने सानूं आख्या है जे तूं अपनी मेहनत की किरत नाल छत्ती प्रकार के पकवान भी खा लै कोई हर्ज नहीं कोई हर्ज नहीं। जे तू अपनी मेहनत की किरत दे नाल धर्म की किरत दे नाल चंगा मकान महल माड़ियां भी बना ले कोई हर्ज नहीं पर जे तू बेईमानी नाल सारा कुछ इकट्ठा करदा फटकार योग है जिहदा मतलब तू नलायक है तेरे कोल होर कख नहीं सरिया तू झूठ बोलिया होर कख नहीं सरिया तू धोखा कर लिया इहदा मतलब तू नलायक नहीं है तू किरत करन दे लायक मेहनत ही नहीं करिया हट हरामी है। सो इहदा भाव यह है कि तेरे पल्ले अपने कख नहीं सी इस करके दूजे का चोरी ठगी बदकारी कर करके झूठ कठी की है संसार की इहदा भाव इहो निकलिया है। हुण सतगुरु सच्चे पातशाह ने जीवन युग दृढ़ कर रुखी सुखी खाए कह ठंडा पानी पीओ यह भाव है। भाव अर्थ इहदा की है साध मुरादी जेहो जी तेरी धर्म की किरत जे तेरी साध मुरादी रोटी है तेरे को बहुते चंगे पकवान नहीं तो शुक्र करना सिख सब तो वड्डी खुशी शुक्र विच है सब तो वड्डी खुशी। एक फकीर सी कोई उस्ताद वो अपने सेवकां नूं पढ़ाया करता धर्म का विषय वो फकीर दे नाल उहदे उस महात्मा दे नाल उहदे सेवक चेले संत वह जिस वेले एक जगह दे उत्ते जाके एक लंगर विच बैठे प्रशादा शकल लई उत्थे जिहड़ा कोई इकट्ठा होया सी वरताउण वाले ने दूजी कतार दे विच इधर एक पंगत लगी उधर पंगत लगी इधरों शुरू कर लिया उन्हां तक आउंदिआं मुक गया सादियां रोटियां बचियां उह जिन्ने क बचे सन अठ दस जाणे उहनां नूं सादी एक एक रोटी दे दिंदी चलो तो पंगत इतने मुक गया दूजे जो बचे हूँ जरा उस महात्मा का चाटड़ा सिख्यार्थी से वेखता है सारे रोटी खाण लग पाए प्रशादा छकन लग पाए जिन्होंने चंगा मिले वह भी खाण लग पाए जिन्होंने सादा मिले वह भी छकन लग पाए वह महात्मा भी बुराइयां तोड़ के मूँह च पा रहा है वह जो नाल ध्यान रख रहा अपने उस सिख्यार्थी वाल भी गुरकी इन्नी हौली तोड़ रहा है मसाई भी जमें चिथन की ताकत ना नहीं होगी गाड़ा करी जाता चिथदा नहीं चजना पूछा की हो खा नहीं कहीं जी नहीं मैं तो खा रहा उन्हें देखा भी सारे ने प्रशादा छक लिया जो भी दो मूर्तियां लेके बैठे खाता नहीं की गल कोई गल है नहीं तो इन्ना समा नहीं तो लगता खाने लगे की गल है मुश्किल है वह फुट पिया कह लगे जी मैं सोच रहा दरअसल मैं बड़ा परेशान हाँ बड़ा दुखी हाँ मैं इन्नी दूरों पर चल के आए चंगा भला प्रशादा मिले जो उस पंगे च बह जाते चंगे ना रहते मैं तुम्हें तो कहा बह जाइए तुम ठहरो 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 ठहरों के चक्कर के आ सुकी रोटी मेरे पल्ले पवाई है जो उधर बह जाते ना बड़ा वधिया पकवान आप पहली बार ही मिल जाना मुक गया की फायदा निकले वो महात्मा उस्ताद मुस्कुराया कह लगा दरअसल गल है
ਰੋਟੀ ਤੇ ਇਹ ਵੀ ਬੜੀ ਸਵਾਦ ਹੈ, ਪਰ ਉਹ ਸਾਹਮਣੇ ਵਾਲੇ ਦੀ ਥਾਲੀ ਚ ਪਈ ਰੋਟੀ ਨੇ ਇਹਨੂੰ ਬੇਸਵਾਦਾ ਕਰ ਦਿੱਤਾ। ਸਵਾਦ ਇਹ ਨਹੀਂ ਬੜੀ ਹੈ, ਤੂੰ ਖਾ ਕੇ ਤੇ ਵੇਖ। ਜੀ ਉਹਨਾਂ ਨੂੰ ਵੀ ਇਹੋ ਜਿਹੀ ਮਿਲਦੀ ਨਾ, ਫਿਰ ਇਹ ਰੋਟੀ ਪਹਿਲਾਂ ਵੀ ਖਾ ਜਾਣੀ ਸੀ ਤੇ ਸਵਾਦ ਨਾਲ ਵੀ ਖਾਣੀ ਸੀ। ਮੁਸ਼ਕਿਲ ਕੀ ਹੈ? ਦੂਸਰੇ ਦੀ ਇੱਧਰ ਉਹ ਜਿਹੜਾ ਮਗਰ ਜਿਹੜਾ ਜ਼ਹਿਰ ਤੁਹਾਡੇ ਕੰਨਾਂ 'ਚ ਤੁਹਾਡੇ ਬੱਚਿਆਂ ਦੇ ਕੰਨਾਂ 'ਚ ਹੌਲੀ ਹੌਲੀ ਪੈ ਰਿਹਾ, ਉਹਨੂੰ ਵੀ ਤਾਂ ਵੇਖੋ ਨਾ ਉਹ ਕੀ ਹੈ, ਕੀ ਕਹਿੰਦਾ ਭਲਾ। ਜਿੱਥੇ ਸਾਡੀ ਇੱਜ਼ਤ ਬੈਠੀ ਹੋਈ ਹੈ, ਮਾਂ ਦੇ ਰੂਪ ਵਿੱਚ, ਧੀ ਦੇ ਰੂਪ ਵਿੱਚ, ਪਤਨੀ ਦੇ ਰੂਪ ਵਿੱਚ, ਭੈਣ ਦੇ ਰੂਪ ਵਿੱਚ, ਨੂੰਹ ਦੇ ਰੂਪ ਵਿੱਚ, ਉੱਥੇ ਐਸਾ ਗੰਦ ਪੰਜਾਬ ਦੇ ਸਿੱਖ ਸਰਦਾਰਾਂ ਨੇ ਪ੍ਰਵਾਨ ਕਰ ਲਿਆ। ਹੁਣ ਤੁਸੀਂ ਦੱਸੋ, ਗੌਰ ਕਰਨਾ ਇਹ ਹੈ ਵੀ ਸਾਡੀ ਮਾਨਸਿਕਤਾ, ਸਾਡੀ ਸੋਚ ਹੈ ਵੀ ਅਸੀਂ ਪਤਨੀ ਦੇ ਰਿਸ਼ਤੇ ਦੇ ਨਾਲ ਧੀ ਦਾ ਰਿਸ਼ਤਾ ਵੀ ਰਲ ਗੱਡ ਕਰ ਲਿਆ, ਮਾਂ ਦਾ ਰਿਸ਼ਤਾ ਵੀ ਰਲ ਗੱਡ ਕਰ ਲਿਆ, ਯਾਨੀ ਕਿ ਉਹ ਪਰਦਾ ਕੋਈ ਨਹੀਂ ਰਹਿ ਗਿਆ ਕਿਸੇ ਪਾਸੇ। ਅਸੀਂ ਜਿਹਨੂੰ ਕਹਿ ਲਈਏ ਵੀ ਸਾਡਾ ਕਲਚਰ ਜਿਹੜਾ ਹੈ ਉਹ ਕਿਸ ਪਾਸੇ, ਇਹਨੂੰ ਅਸੀਂ ਕਲਚਰ ਬਣਾ ਰਹੇ ਹਾਂ। ਕਲਚਰ ਕਿਹਨੂੰ ਬਣਾ ਰਹੇ ਹਾਂ? ਨਸ਼ਾ ਬੰਦਾ ਕਰਦਾ ਹੋਵੇ, ਦੰਦ ਮੰਦ ਸੁਣਦਾ ਹੋਵੇ, ਖੋਰੂ ਪਾਉਂਦਾ, ਇਸ ਅਸੀਂ ਕਲਚਰ ਬਣਾ ਰਹੇ। ਧਿਆਨ ਦੇਣਾ, ਇਹਨੂੰ ਅਸੀਂ ਕਲਚਰ ਕਹਿ ਰਹੇ ਹਾਂ, ਇਹ ਕਲਚਰ ਨਹੀਂ ਹੈ। ਇਹ ਕਲਚਰ ਦੇ ਨਾਮ ਦੇ ਉੱਤੇ ਗੰਦਗੀ ਹੈ ਜਿਹੜੀ ਤੁਹਾਨੂੰ ਪਲੇਟ ਵਿੱਚ ਪਾ ਕੇ ਦਿੱਤੀ ਜਾ ਰਹੀ ਵੀ ਖਾਓ। ਇਹਦੇ ਨਾਲ ਸਾਡੀਆਂ ਕੁਸ਼ਤਾਂ ਤਬਾਹ ਹੋਣਗੀਆਂ, ਇਹਦੇ ਨਾਲ ਸਾਡਾ ਭਵਿੱਖ ਖਤਰੇ 'ਚ ਪੈ ਜਾਏਗਾ, ਇਸ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਦਿਮਾਗ ਵਿਗੜ ਜਾਣਗੇ ਜਿਹੜੇ ਕਿ ਵਿਗੜੇ ਹੀ ਹੋਏ ਨੇ। ਗੌਰ ਕਰਨਾ ਇਹਨਾਂ ਗੱਲਾਂ ਦਾ। ਜੇ ਨਹੀਂ ਤਾਂ ਗੁਰੂ ਕੇ ਸਿੱਖੋ, ਜ਼ਰਾ ਜਿਹੀ ਇਹ ਗੱਲ ਸੋਚ ਕੇ ਦੱਸੋ, ਥੋੜ੍ਹਾ ਜਿਹਾ ਹਨੇਰਾ ਪਸਰਿਆ ਹੋਵੇ, ਤੁਸੀਂ ਕਰਿਆਨੇ ਦੀ ਦੁਕਾਨ ਤੋਂ ਜਿਹੜੀ ਕਿ ਆਪਣੀ ਗਲੀ ਦੇ ਵਿੱਚ 10 ਘਰ ਛੱਡ ਕੇ, 5 ਘਰ ਛੱਡ ਕੇ ਹੈ, ਆਪਣੀ ਧੀ ਨੂੰ, ਆਪਣੀ ਭੈਣ ਨੂੰ ਕਦੇ ਖੰਡ, ਚਾਹ ਪੱਤੀ ਜਾਂ ਘਰ ਦਾ ਸਮਾਨ ਲੈਣ ਭੇਜੋਗੇ? ਕੀ ਖਤਰਾ ਹੈ? ਤੁਹਾਡਾ ਹੀ ਪਿੰਡ, ਤੁਹਾਡੀ ਗਲੀ, ਸਾਰੀ ਗਲੀ ਦੇ ਲੋਕ ਤੁਹਾਨੂੰ ਕਿਉਂ? ਕਿਉਂਕਿ ਮੋੜਾਂ ਤੇ ਸਾਡੇ ਹੀ ਪਿੰਡ ਦੇ ਬੱਚੇ ਖਲੋਤੇ ਨੇ। ਜੇ ਕਿਸੇ ਨੇ ਕੋਈ ਉਂਗਲ ਕਰ ਦਿੱਤੀ, ਅਸੀਂ ਕਿਹਦੇ ਨਾਲ ਕਿਹਦੇ ਨਾਲ ਲੜਾਂਗੇ? ਗੌਰ ਕਰਿਓ, ਸਮਝ ਲਓ, ਇਹ ਕਲਚਰ ਹੈ, ਇਹ ਪੈਦਾ ਕੀਤਾ ਹੈ। ਅਸੀਂ ਕੀ ਕਰੇਗਾ ਖਿਮਾ ਕਰਨਾ? ਅਸੀਂ ਗੋਰਸਥਾਨ ਬਣਾਉਂਦੇ ਹਾਂ, ਬਹੁਤ ਪੈਸਾ ਲਾਉਂਦੇ ਹਾਂ, ਨਿਸ਼ਾਨ ਸਾਹਿਬ ਬਹੁਤ ਉੱਚੇ ਕਰਦੇ ਹਾਂ, ਬੜੀ ਮਿਹਨਤ ਕਰਦੇ ਹਾਂ, ਇੰਨੇ ਖਤਰੇ ਵੀ ਸਾਨੂੰ ਵੀ ਸਿੱਖਾਂ ਦਾ ਪਿੰਡ ਹੈ, ਸਿੱਖਾਂ ਦੇ ਪਿੰਡ 'ਚ ਹੀ ਸਿੱਖਾਂ ਨੂੰ ਸਿੱਖਾਂ ਕੋਲੋਂ ਇੰਨੇ, ਕਿਉਂਕਿ ਸਿੱਖੀ ਰਹੀ ਨਹੀਂ ਨਾ ਜੀਵਨ 'ਚ ਖਿਮਾ ਕਰਨਾ, ਇੰਨਾ ਖਤਰਾ ਹੈ। ਕਿੱਥੇ ਆ ਕੇ ਵਿਕਾਸ ਅਸੀਂ, ਤੁਸੀਂ ਗੱਲਾਂ ਇਹਨਾਂ ਚੀਜ਼ਾਂ ਨੂੰ, ਮੈਂ ਅਕਸਰ ਬੇਨਤੀ ਕਰਿਆ ਕਰਦਾ, ਲੋਕ ਕੀ ਗੱਲ, ਸੜਕਾਂ ਬਣ ਗਈਆਂ, ਬੜਾ ਵਿਕਾਸ, ਚੋਰ ਕਿੰਨੇ ਪੈਦਾ ਹੋਏ ਨੇ ਪੰਜਾਬ 'ਚ, ਕਦੇ ਅੰਕੜੇ ਪੜ੍ਹੇ ਨੇ? ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਿੰਨੀਆਂ ਹੁੰਦੀਆਂ ਨੇ, ਕਦੇ ਪੜ੍ਹੇ ਨੇ ਅੰਕੜੇ? ਇਕੱਲਾ ਵਿਕਾਸ ਪੱਥਰ ਨੂੰ ਹੀ ਮੰਨੀ ਜਾਓਗੇ ਕਿ ਬੰਦੇ ਵੀ ਬਦਲ ਲੱਗੇ? ਵਿਕਾਸ ਹੋਣਾ ਸਾਡੇ ਬੰਦਿਆਂ ਦੇ ਬਦਲ ਨਾਲ, ਉਹਨੂੰ ਅਸੀਂ ਸਮਝ ਨਹੀਂ ਪਾ ਰਹੇ। ਉਹ ਤਾਂ ਚੋਰ ਵੀ ਆਉਂਦਾ, ਉਹ ਵੀ ਜੀ ਆਇਆ, ਠੱਗ ਆਇਆ, ਉਹ ਵੀ ਜੀ ਆਇਆ, ਕੋਈ ਨਸ਼ਾ ਵੀ ਚੀਜ਼ ਆਏ, ਸਭ ਜੀਆਂ, ਸਾਰਿਆਂ ਦੇ ਪੈਰੀਂ ਹੱਥ ਲਾ ਕੇ ਅਸੀਂ ਉਹਨਾਂ ਦੀਆਂ ਫੋਟੋਆਂ ਖਿਚਾ ਕੇ, ਮੈਂ ਹੈਰਾਨ ਹੁੰਦਾ। ਉਹ ਇੱਥੇ ਤਾਂ ਤੁਹਾਨੂੰ ਗੁਰੂ ਦਾ ਕੋਈ ਸ਼ਬਦ ਲਾਉਣਾ ਚਾਹੀਦਾ ਸੀ, ਇਹ ਜਿਹਦੇ ਨਾਲ ਫੋਟੋ ਖਿਚਾਈ ਜਿਹਨੇ ਕੱਲ੍ਹ ਨੂੰ ਮਰ ਜਾਣਾ। ਲੋਕਾਂ ਨੂੰ ਕੋਣ ਨਹੀਂ ਸਾਡੀ ਕਿਸੇ ਮੰਤਰੀ ਨਾਲ ਆਂਢੀ ਸਾਡੀ, ਕੋਈ ਸਾਰੇ ਤਾਂ ਨੰਗੇ ਨੇ, ਚੋਰ ਤਾਂ ਹੈ, ਚੋਰ ਨਾਲ ਫੋਟੋ ਖਿਚਾਉਣ 'ਚ ਕਾਹਦਾ ਮਾਣ ਭਲਾ? ਤੁਸੀਂ ਦੱਸੋ, ਕਿਹਨੂੰ ਨਹੀਂ ਪਤਾ ਵੀ ਇਹ ਇਹਨਾਂ ਨੇ ਚੋਰੀ ਕਰ ਕਰਕੇ ਘਰ ਬਣਾਏ? ਉਹ ਦੱਸੋ ਕਿੱਥੇ ਹੜਵਾਇਆ ਇਹਨਾਂ ਨੇ, ਕਿਹੜੀ ਫੈਕਟਰੀ ਇਹਨਾਂ ਨੇ ਜਿੱਥੇ ਕੰਮ ਕੀਤਾ? ਖਿਮਾ ਕਰਿਓ, ਅੱਜ ਹਰ ਇੱਕ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਵੀ ਪੰਜਾਬ ਨੂੰ ਲੁੱਟਿਆ ਗਿਆ, ਕਿੰਨਾ ਕਰਜ਼ਾ ਪੰਜਾਬ ਦੇ ਸਿਰ ਅਜੇ ਵੀ ਦੱਸ ਰਹੀ ਹੈ ਸੈਂਟਰਲ ਗੌਰਮੈਂਟ। ਤੁਸੀਂ ਹੜਵਾਉਣੇ ਛੱਡ ਦਿੱਤੇ ਨੇ ਤਾਂ ਤੁਸੀਂ ਦੁਕਾਨਾਂ ਚਲਾਉਣੀਆਂ ਛੱਡ ਦਿੱਤੀਆਂ, ਤੁਸੀਂ ਕੋਈ ਕਸਰ ਨਹੀਂ ਰਹਿਣ ਦਿੱਤੀ ਪੰਜਾਬ ਦੇ ਜਾਇਆਂ ਨੇ, ਪਰ ਤੁਹਾਡੀ ਪੂੰਜੀ ਨੂੰ ਲੁੱਟ ਲੁੱਟ ਕੇ ਲੋਕਾਂ ਨੇ ਆਪਣੇ ਫਾਰਮ ਹਾਊਸ ਬਣਾ ਲਏ, ਤੁਹਾਡਾ ਪੰਜਾਬ ਫਿਰ ਵੀ ਕਰਜ਼ਾਈ। ਪੰਜਾਬ ਦੇ ਨੌਜਵਾਨ ਅਰਬਾਂ ਦੇ ਮੁਲਕਾਂ 'ਚ ਜਾ ਜਾ ਕੇ ਪਸ਼ੂਆਂ ਵਾਂਗ ਉੱਥੇ ਕੰਮ ਕਰ ਕਰਕੇ ਅੱਗੇ ਥੱਕੇ ਪਏ ਨੇ ਆਪਣਾ ਘਰ ਭਰਨ ਵਾਸਤੇ, ਪੈਸਾ ਤਾਂ ਪੰਜਾਬ ਹੀ ਆਉਂਦਾ, ਪੰਜਾਬ ਫਿਰ ਵੀ ਕਰਜ਼ਾਈ ਕਿਵੇਂ ਹੋ ਗਿਆ ਜੀ? ਇਹ ਦੱਸੋ ਕੀ ਦਿੱਤਾ ਤੁਹਾਨੂੰ ਇਹੋ ਜਿਹਾ ਸਰਕਾਰ ਨੇ ਸੋਨਾ ਚਾਹੁੰਦੀ ਵੀ ਪੰਜਾਬ ਕਰਜ਼ਾਈ ਹੋ ਗਿਆ? ਸੋਚ ਕੇ ਵੇਖੀਏ ਗੱਲ, ਕੌਣ ਸੋਚਦਾ ਜੀ? ਸਾਨੂੰ ਫੁਰਸਤ ਨਹੀਂ ਹੈ, ਕੌਣ ਸੋਚਦਾ ਹੈ? ਤੁਸੀਂ ਕੀ ਐਸਾ ਖਾ ਲਿਆ ਜਿਹੜਾ ਪੰਜਾਬ ਕਰਜ਼ਾਈ ਹੋ ਗਿਆ? ਕੀ ਵਜ੍ਹਾ ਹੈ? ਪਰ ਸੋਚ ਕੇ ਵੇਖਣਾ, ਉੱਤੇ ਜਿਹੜੀਆਂ ਗਲਿੰਜਾਂ ਬੈਠੀਆਂ ਨੇ ਨਾ ਉੱਤੇ, ਜਿਹੜਾ ਮਾਸ ਮੋਚ ਮੋਚ ਕੇ ਖਾਣ ਵਾਲੀਆਂ, ਉਹਨਾਂ ਨੇ ਕਰਜ਼ਾਈ ਕੀਤਾ, ਤੁਸੀਂ ਨਹੀਂ ਕੀਤਾ।
ਤੁਸੀਂ ਤਾਂ ਦਿੱਤਾ ਹੀ ਹੋਏਗਾ ਕੁਝ ਲਿਆ ਕੁਝ ਨਹੀਂ ਤੁਸੀਂ ਦੱਸੋ ਕੀ ਲਿਆ ਤੁਸੀਂ ਕੁਝ ਨਹੀਂ ਲਿਆ ਤੁਸੀਂ ਤਾਂ ਚਾਰ ਇੱਟਾਂ ਵੀ ਲਵਾਉਣੀਆਂ ਹੁਣ ਤੁਹਾਨੂੰ ਸੌ ਜੂਨਾਂ ਚ ਪੈਣਾ ਪੈਂਦਾ ਤੁਸੀਂ ਤਾਂ ਇੱਕ ਫਾਈਲ ਤੇ ਸਾਈਨ ਕਰਾਉਣੇ ਉਹਨੂੰ ਉਲਟਾ ਜੇਬ ਚੋਂ ਦੇ ਕੇ ਆਉਂਦੇ ਹੋ ਤੁਸੀਂ ਉਹ ਜਿਹੜੇ ਉੱਤੇ ਮਾਸ ਖਾਣ ਵਾਲੀਆਂ ਗਿਰਜਾਂ ਬੈਠੀਆਂ ਨਾ ਉਹ ਖਾ ਗਈਆਂ ਜਿਸ ਦਿਨ ਸਾਨੂੰ ਇਹ ਸਮਝ ਆ ਜਾਏਗੀ ਉਸ ਦਿਨ ਸਾਨੂੰ ਪਤਾ ਲੱਗੇਗਾ ਕਿ ਕੋਈ ਮਾਣ ਵਾਲੀ ਗੱਲ ਨਹੀਂ ਇਹਦੇ ਨਾਲ ਫੋਟੋ ਖਿੱਚਣੀ ਕੋਈ ਬਹੁਤੀ ਮਾਣ ਵਾਲੀ ਗੱਲ ਲਾਉਣੀ ਤਾਂ ਬਿਲਕੁਲ ਹੀ ਮਾਣ ਵਾਲੀ ਗੱਲ ਨਹੀਂ ਐਵੇਂ ਕੰਧ ਖਰਾਬ ਕਰਨ ਵਾਲੀ ਗੱਲ ਹੈ ਤੁਸੀਂ ਦੱਸੋ ਕੋਈ ਐਸਾ ਸਾਡੇ ਸਾਡਾ ਸਮਾਜ ਹੁੰਦਾ ਸੀ ਮੈਂ ਨਹੀਂ ਵੇਖਿਆ ਵੀ ਆਪਣੇ ਪਿੰਡ ਆਪਣੇ ਘਰ ਦੇ ਬਜ਼ੁਰਗ ਨਾਲ ਫੋਟੋ ਖਿਚਾ ਕੇ ਕਿਸੇ ਨੇ ਲਾਈ ਹੋਵੇ ਮੈਂ ਕਈ ਵਾਰ ਜਿਹੜੇ ਜਾਣ ਪਛਾਣ ਵਾਲੇ ਉਹਨਾਂ ਨੂੰ ਕਹਿਣਾ ਵੀ ਤੁਹਾਡਾ ਵੀ ਬਾਪੂ ਘਰੇ ਜਿਹਨੇ ਤੁਹਾਨੂੰ ਜ਼ਮੀਨ ਦਿੱਤੀ ਜਾਇਦਾਦ ਦਿੱਤੀ ਜਨਮ ਦਿੱਤਾ ਪਾਲਿਆ ਉਹਦੇ ਨਾਲ ਫੋਟੋ ਖਿਚਾ ਕੇ ਲਾਓ ਸ਼ਰਮ ਆਉਂਦੀ ਹੈ ਜਿਹੜਾ ਤੁਹਾਨੂੰ ਦਸਵੀਂ ਕੇ ਦੇ ਕੇ ਗਿਆ ਉਹਦੇ ਨਾਲ ਫੋਟੋ ਲਾਉਣਾ ਤੁਹਾਨੂੰ ਸ਼ਰਮ ਆਉਂਦੀ ਉਹਦੇ ਨਾਲ ਲਾਓ ਖਾਓ ਪਰ ਨਾ ਉਹ ਗੱਲਾਂ ਖਤਮ ਹੋ ਗਈਆਂ ਅਸੀਂ ਹੁਣ ਵਿਖਾਵੇ ਉੱਤੇ ਉਤਰੇ ਹੋਏ ਉਹ ਮੈਂ ਜਿਹੜੀ ਬੇਨਤੀ ਕਰ ਰਿਹਾ ਹਾਂ ਜਿਸ ਸੱਭਿਆਚਾਰ ਨੂੰ ਅਸੀਂ ਤੂੜ ਦੇ ਰਹੇ ਹਾਂ ਇਹ ਸਾਡੀ ਬਰਬਾਦੀ ਹੈ ਆਉਣ ਵਾਲੇ ਵਕਤ ਵਿੱਚ ਗੁਰੂ ਨੇ ਆਖਿਆ ਨਿਮਕ ਕਾਮ ਸਵਾਦ ਕਰਨ ਇਹ ਕਾਮ ਨਰਕ ਵਿਸਰਾਮੋਂ ਬਹੁ ਜੋਨੀ ਪ੍ਰਮਾਵਣੈ ਚਿਤ ਹਰਣ ਅੰਤਰੈ ਲੋਕ ਗਮੈ ਨੂੰ ਜਬ ਤਫਸੀਲ ਵਿਦਾਰਨੈ ਅਲਪ ਸੁਖ ਵਿੱਚ ਚੰਚਲ ਰੂਜ ਨੀਚ ਮਾਵੋ ਤਬ ਕਹਿ ਉਚਿਤ ਸਾਧ ਸੰਗ ਪੋਟ ਨਾਨਕ ਨਾਰਾਇਣ ਗਰੀਬ ਨਵਾਜ ਕਹਿੰਦੇ ਨੇ ਤਸਕਰ ਨਹੀਂ ਦੇ ਰਹੇ ਵਿਕਾਰ ਚੋਰ ਜਿਹੜੇ ਨੇ ਉਹ ਤੇਰਾ ਅੰਮ੍ਰਿਤ ਨਹੀਂ ਲੁੱਟਣਗੇ ਨਾ ਕਾਮ ਤੇਰਾ ਕਿਰਦਾਰ ਲੁੱਟੇਗਾ ਨਾ ਲੋਭ ਤੇਰਾ ਸੰਤੋਖ ਲੁੱਟੇਗਾ ਨਾ ਹੰਕਾਰ ਤੇਰੀ ਨਿਮਰਤਾ ਚੁਰਾ ਕੇ ਲਿਜਾਏਗਾ ਇਹ ਅੰਮ੍ਰਿਤ ਤਸਕਰ ਹੀ ਹੈ ਭਾਹ ਨਾ ਸਾਕਿਆ ਜਾਲੇ ਜਾਲੇ ਦਾ ਅਰਥ ਹੁੰਦਾ ਹੈ ਅਗਨੀ ਭਾਹ ਦਾ ਮਤਲਬ ਸਾੜਨਾ ਅੱਗ ਤੈਨੂੰ ਸਾੜ ਨਹੀਂ ਸਕਦੀ ਕਿਹੜੀ ਅੱਗ ਤ੍ਰਿਸ਼ਨਾ ਦੀ ਅੱਗ ਜਿਹਨੂੰ ਮਹਾਰਾਜ ਨੇ ਕਹਿੰਦਾ ਹਰ ਬਿਨ ਜੀਉ ਜਲ ਵੱਲ ਜਾਉ ਮੈਂ ਆਪਣਾ ਗੁਰਪੁਰਸ਼ ਦੇਖਿਆ ਅਬਰ ਨਾਹੀ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ ਅੰਤ ਜੋਰੇ ਲਾਖ ਜੋਰੇ ਮਨ ਨਾ ਬੁਰੇ ਪਰੇ ਪਰੇ ਹੀ ਪੁੱਜੀ ਤ੍ਰਿਸ਼ਨਾ ਦੀ ਅੱਗ ਵੱਧ ਰਹੀ ਹੈ ਉਹ ਰੱਜਣ ਵਿੱਚ ਨਹੀਂ ਆ ਰਿਹਾ ਕਿਸੇ ਵੀ ਚੀਜ਼ ਨਾਲ ਰੱਜ ਨਹੀਂ ਰਿਹਾ ਸੰਤੁਸ਼ਟੀ ਨਹੀਂ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਜੇ ਗੁਰੂ ਦਾ ਬਚਨ ਮਨ ਨਾਲ ਵਸ ਜਾਏ ਜੀ ਨਾਲ ਵਸ ਜਾਏ ਆਹ ਬਖਸ਼ਿਸ਼ਾਂ ਤੇਰੇ ਉੱਤੇ ਹੋਣਗੀਆਂ ਆਰੰਭ ਦੇ ਬਚਨ ਵਿੱਚ ਆਖਿਆ ਸਿਮਰੋ ਮੈਂ ਯਾਦ ਕਰਦਾ ਸਿਮਰ ਸਿਮਰ ਯਾਦ ਕਰ ਕਰਕੇ ਚੇਤੇ ਚ ਲਿਆ ਕੇ ਚਿੰਤਨ ਕਰਕੇ ਸੁੱਖ ਪਾਵਾਂ ਆਤਮਕ ਸੁੱਖ ਹਾਸਲ ਕਰ ਰਿਹਾ ਅਕਾਲ ਪੁਰਖ ਨੂੰ ਯਾਦ ਵਿੱਚ ਲਿਆ ਚੇਤੇ ਵਿੱਚ ਵਸਾ ਕੇ ਸਾਸ ਸਾਸ ਸੰਭਾਲੇ ਸਾਸ ਕਹਿੰਦੇ ਨੇ ਸਵਾਸ ਨੂੰ ਸਾਹ ਲੈਣਾ ਸੰਭਾਲੇ ਦਾ ਅਰਥ ਹੈ ਸੰਭਾਲਣਾ ਯਾਦ ਰੱਖਣਾ ਚੇਤੇ ਚ ਰੱਖਣਾ ਸੰਭਾਲ ਕਰਨਾ ਵਿਸਾਰਨਾ ਨਾ ਚੇਤਾ ਨਾ ਭੁਲਾਉਣਾ ਅਣਗਹਿਲੀ ਨਾ ਕਰਨਾ ਉਹਨੂੰ ਕਹਿੰਦੇ ਨੇ ਸੰਭਾਲੇ ਹਰ ਸਾਹ ਦੇ ਨਾਲ ਮੈਂ ਉਸਨੂੰ ਸੰਭਾਲਦਾ ਹਰ ਸਾਹ ਦੇ ਨਾਲ ਉਸਨੂੰ ਚੇਤੇ ਕਰਦਾ ਹਾਂ ਇਹ ਲੋਕ ਪ੍ਰਲੋਕ ਸੰਗ ਸਫਾਈ ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਪਰ ਦਾ ਮਤਲਬ ਹੈ ਪਰਾਇਆ ਜਿਹੜਾ ਲੋਕ ਮੇਰੇ ਤੋਂ ਦੂਰ ਹੈ ਜਿਹੜਾ ਵਕਤ ਮੈਂ ਅਜੇ ਨਹੀਂ ਹੰਡਾਇਆ ਉਸ ਵਕਤ ਵਿੱਚ ਵੀ ਉਹ ਮੇਰਾ ਸਾਥੀ ਹੋਏ ਇਹ ਲੋਕ ਪ੍ਰਲੋਕ ਸੰਗ ਸਹਾਈ ਮੇਰੇ ਨਾਲ ਹੈ ਤੇ ਸਹਾਈ ਦਾ ਅਰਥ ਹੈ ਸਹਾਇਤਾ ਕਰਨ ਵਾਲਾ ਹੈ ਜਤ ਪਤ ਜਿੱਥੇ ਕਿੱਥੇ ਮੋਹੇ ਰਖਵਾਲੇ ਮੇਰਾ ਉਹ ਰਾਖਾ ਜਿੱਥੇ ਕਿੱਥੇ ਵੀ ਮੈਂ ਹੋਵਾਂ ਉੱਥੇ ਉਹ ਮੇਰਾ ਰਾਖਾ ਹੈ ਬਾਣੀ ਜਿਵੇਂ ਮਹਾਰਾਜ ਨੇ ਆਖਿਆ ਘਰ ਬਾਹਰ ਤੇਰਾ ਪਰਵਾਸਾ ਤੂੰ ਜਨ ਕਹਿ ਹੈ ਸੰਗ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ ਜਨ ਕਹੋ ਪ੍ਰਭ ਆਪਣੇ ਕਾ ਤਾਣ ਜੋ ਤੂੰ ਕਰੈ ਕਰਾਂ ਮੈਂ ਸਵਾਮੀ ਸਾਹ ਮਸਲਤ ਪ੍ਰਵਾਨ ਮਸਲਾ ਦਾ ਅਰਥ ਤੇਰੀ ਉਹ ਸਲਾਹ ਤੇਰਾ ਉਹ ਫੈਸਲਾ ਮੈਨੂੰ ਕਬੂਲ ਹੈ ਮੈਂ ਤੇਰੀ ਰਜ਼ਾ ਵਿੱਚ ਹਾਂ ਗਰੀਬ ਨਵਾਜ ਪਾਤਸ਼ਾਹ ਜੀ ਆਖਦੇ ਨੇ ਨਿਰ ਧਨ ਕਹੋ ਧਨ ਨਿਰ ਧਨ ਉਸਨੂੰ ਕਹਿੰਦੇ ਨੇ ਜਿਹਦੇ ਕੋਲ ਕੁਝ ਨਹੀਂ ਧਨ ਹੀ ਪਦਾਰਥ ਤੋਂ ਹੀ ਜਿਵੇਂ ਨਿਰ ਧਨ ਕੰਗਾਲ ਗਰੀਬ ਨੂੰ ਧਨ ਮਿਲ ਜਾਏ ਉਹ ਖੁਸ਼ ਹੋ ਜਾਏਗਾ ਉਹਦੀ ਕੰਗਾਲੀ ਗਰੀਬੀ ਕੱਟੀ ਜਾਏਗੀ ਅੰਧਲੇ ਕੋਟੇ ਜਿਵੇਂ ਅੰਨੇ ਨੂੰ ਜਿਹਨੂੰ ਨਜ਼ਰ ਨਹੀਂ ਆਉਂਦਾ ਉਹਨੂੰ ਸਹਾਰਾ ਮਿਲ ਜਾਏ ਉਹਨੂੰ ਸਹਾਰਾ ਮਿਲ ਜਾਏ ਚੱਲਣ ਵਾਸਤੇ ਮੰਜ਼ਿਲ ਤੇ ਪਹੁੰਚਣ ਵਾਸਤੇ ਟਿਕਾਣੇ ਤੇ ਪਹੁੰਚਣ ਵਾਸਤੇ ਜਿਵੇਂ ਉਹਨੂੰ ਸਹੂਲਤ ਮਿਲ ਜਾਏ ਉਹਦਾ ਮਨ ਕਿੰਨਾ ਖੁਸ਼ ਹੁੰਦਾ ਭਟਕਣਾ ਤੋਂ ਬਚ ਜਾਂਦਾ
मां दूध जैसे बले जिवें रोंदे हुए बच्चे नूं भुखे बच्चे नूं मां दा दूध मिल जाए। मात दूध जैसे बले सागर लै बोहित पायो हर नानक करी कृपा कृपाले। जिवें समुंदर पार करन वास्ते जहाज पा देवे कोई समुंदर विच जहाज दा आसरा मिल जाए करी कृपा कृपाले। कृपावान दयावान अकाल पुरख ने की कृपा मेरे उत्ते कर दिती है उसनू याद विच वसा के मैं आत्मक सुख लभ लिया है। पर यह सुख ते ओदी याद मैनू कित्थों प्राप्त होई? गुरु दे बचन विचों। ओ गुरु दा बचन जिहड़ा मैं अपने कन्नी सुनिया रसनी गाया ते मैं अपने जी नाल वसा लिया उत्थों मैनू यह आसरा उत्थों मैनू यह धीरज उत्थों मैनू आधार त्योहार अकाल पुरख के नाम की प्राप्त हो गई जिसनू सह धन गुरु अमरदास महाराज बख्शिश करते हैं। साचा नाम मेरा आधारो साच नाम आधार मेरा जिन भुखा सब कर शां सुख मन आए वसिया जिन इच्छा सब पूरी। पर यह नाम कितों मिले? सदा प्रमाण किया गुरु बेटा जिस दियाँ यह बढ़िया। सो सतगुरु सचे पातशाह ने स्पष्ट किया है सारे शब्द अंदर नाम का दाता सतगुरु है। सतगुरु के उपदेश विचों ही सानू नाम की प्राप्ति होंदी है उहदे नाल ही आत्मक सुख साडे जीवन अंदर पैदा होंदा है। और यह महान बख्शिशां जीवन दियां सानू गुरु के शब्द की कमाई विचों प्राप्त होंदियां ने। गुरु महाराज कृपा रहमत बख्शिश करन असी सारे ही बड़ी भावना सहित सतगुरु के उपदेश ते सतगुरु की माध्यम अपने जीवन का हिस्सा ते अंग बना सकीए इहदी कमाई कर सकीए। गाउणा सुनना कथना ते सुनाउणा यह सारा कुछ साडा सफला हो जाए जे असी अगली मंग अगली अरदास महाराज के चरणा च रखिए सतगुरु साडे जीव विच तुहाडा उपदेश तुहाडी मत टिक जाए वो टिकी हुए मत ही जिहड़ा है साडे जीवन अंदर कुछ प्रभाव पैदा करेगी तां ही वह कमाई का हिस्सा बनेगा। एक संखेप उदाहरण दिंदा हां डॉक्टर आखते ने तुहानू रोटी पचदी है खांदे असी हां भावें बहुत चंगा पकवान खाइए पर जो पचे ना इहदा मतलब जे पचया ना तो की होएगा खून नहीं बनेगा जे खून ना बनया तो शरीर कमजोर हो जाएगा। सुका प्रशादा भी असी छकते हैं ना जे वो पचदा है पचन के नाल वो साडे शरीर के अंदर खून बनता है एनर्जी बनता है उहदे नाल साडा शरीर ताकतवर ते रिष्ट पुष्ट इहो ही गल है उपदेश बड़ा महंगा उपदेश हो पर जे वह पचदा नहीं यानी कि बंदे दे अंदर रचदा नहीं उन बंदा मनदा ही नहीं फिर मनुख दे जीवन अंदर धर्म पैदा नहीं हो सकता। जे गुरु का उपदेश असी अपने जीवन विच मन लेंदे हां फिर वह साडे जीवन नूं चलाउण वास्ते ताकत दिंदा है सहायता करता है मददगार साबित हुंदा है। गुरु पातशाह रहमत कर ये बख्शिश सानू गुरु दे दर तों प्राप्त होवे ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਐਸੀ ਬੇਨਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੇ ਅਦਬ ਸਤਿਕਾਰ ਸਹਿਤ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।